Radio South Asian Pulse. Hi, I'm Amitabh Bachchan and you're listening to South Asian Pulse. Hi, this is Aamir Khan and you're listening to South Asian Pulse. अब हर दिन सुने GTA का नंबर वन रेडियो स्टेशन FM 91.9 दोपहर 12 से शाम 6 बजे तक. Television. You are watching Channel Y. Channel Y. Prime Minister, welcome. It's a pleasure to be back. Online, SouthAsianDaily.com. The biggest South Asian media group. Why Media? This part of the program is brought to you by Midweek Newspaper, published every Tuesday. चैनल वाई देख रहे सारे दर्शकों का हार्दिक ते निघा स्वागत है. साउथ एशियन 360 लाइव प्रोग्राम लैके तुहाडी खिदमत दे विच हाजिर हो गए हैं. सब तो पहला तो असी अपने उस ही स्लोगन दे नाल शुरू करते हैं कि असी उस परमात्मा परवदगार अल्लाह ताला भगवान अगे अरदास करते हैं कि साडे सारे दर्शक आपो अपने परिवारों के सही सलामत होणगे ते गौरमेंट दीआं दित्तीआं होईआं हदायतां दा इंस्ट्रक्शनस दा पालन कर रहे होणगे. पैंडेमिक दे विचों ऑलमोस्ट असी बाहर आने वाले हाँ. काफ़ी गौरमेंट साड़ी ने जिहड़ा इहदे विच प्रकोशनरी मेजर्स जिहड़े स्ट्रिक्ट कीते सी उन्हां दे रिजल्ट भी सामने आए. एक बार तुहानूं पता ही है सारिआं नूं कि अंकड़ा जिहड़ा साडा तकरीबन डेली ओंटेरियो दे विच असी 4000 नूं पार कर गए सी, पर इस वेले असी 1000 दे प्लस माइनस ईवन 1000 तो थले भी दो तीन तीन दिन कई बार असी रह जाने हाँ. उम्मीद करते हैं कि साड़ी थोड़ी जी जिहड़ी सप्लाई आ वो डिले चल रही आ. सरकार नूं काफ़ी इस चीज़ के उत्ते जिहड़ा किंतु परंतु का सामना भी करना पिया साड़ी फैडरल सरकार नूं कि साड़े जिहड़े वैक्सीनेशन है वो बहुत ही पछड़ के लग रही आ. अमेरिका दे विच गल करिए तां काफ़ी ज़्यादा जिहड़े लोग 65 साल तो उपर है 70 साल के करीब है उन्होंने वैक्सीनेशन काफ़ी वड्डी मात्रा दे विच लग चुकी आ. इंग्लैंड दे विच इहदे बारे ऑलमोस्ट कंप्लीट हो चुकी आ. सो काफ़ी पिछे जिहड़ा कनेडा आ वो चल रहा है, पर आने वाले दिनों के जिहड़ी यह सप्लाई आ यह फास्ट हो जानी आ. उम्मीद करते हैं कि जिहड़ियां साडियां मोस्ट वल्नरेबल पापूलेशनस हैगियां, चाहे साडे सीनियर होम्स दे विच सीनियर हैगे आ, चाहे साडे घरां च मां पे बजुर्ग हैगे आ. मेरा ख्याल भी मार्च दे विच जिहड़ा इन्हां ने टाइम दित्ता कि जिहड़े 75 साल तो उपरले आ वो इन्हीं कवर कर लैणे आ. सो आने वाले समय दे विच उम्मीद करते हैं कि अप्रैल मई तक जिहड़ी आ सारिआं नूं वैक्सीनेशन जिहड़ी मिल जाए तां जो असीं मुड़ के खुशहाल जिंदगी जिहड़ी आ वह बसर करिए. पर फिर भी आने वाले समय दे विच विज्ञानियों नूं जदों वख-वख विज्ञानियों नूं पढ़दे आ तो यह भी पता लगता कि वायरस हुण अगे नालों छेती अपने कपड़े बदल के अपनी ड्रैस चेंज करके अपना कोड चेंज करके मतलब नवें जिवें हुणे तुसीं देख रहे हैं कि किन्ने वेरियंट्स. वेरियंट का की मतलब है, वेरिएशन तो उन्होंने वर्ड दे दिता वेरियंट कि यह अपना रूप बदल के जिहड़ा वायरस आ यह आउण लग पिया. सो इहदे लई सानू मेरा ख्याल वी शुड अडोप्ट न्यू लाइफ स्टाइल. यह सानू एक लाइफ स्टाइल का हिस्सा बना लेना चाहिए. हाथ धोण की जिहड़ी गल है, सोशल डिस्टेंसिंग की गल है और जिहड़ा मास्क पहनण दीआं गल्लां आ इह मेरा ख्याल हौली हौली किते इह ना होवे कि साडा इह ड्रैस कोड दा हिस्सा बन जाण. सो आउण वाले समें दे विच रिसर्च साडी मैडिकल रिसर्च तुसीं देख रहे आ कि बहुत ज़्यादा तरक्की कीती आ. चाहे तुसीं मैडरोना दी गल कर लो, चाहे तुसीं जॉनसन दी एंड फाइजर दी गल कर लो. सो सीरम इंस्टीट्यूशन ने तुहानूं पता इंडिया दे विच वी प्रोडक्शन इहदी शुरू कर दित्ती आ. सो काफ़ी जिहड़ी एस्ट्राजेनिका उहदे नाल रल के ऑक्सफोर्ड दे नाल रल के उन्होंने जिहड़ी प्रोडक्शन शुरू की आ. सो काफ़ी विज्ञान ने तरक्की की आ, पर कुदरत जिहड़ी मदर नेचर है जिवें डॉक्टर साहब हुणी इत्थे साडे नाल पहलां डॉक्टर सुखदेव सिंह उन्हां दी कोटेशन हैगी आ. मैं एक वारी उन्हां नूं एयर दे उत्ते पुछिआ सी कि जिहड़ा साइंटिस्ट आ इह नास्तक क्यों आ, रब तों क्यों इह दूर रहिंदा. उह कहिंदे जी फिर उह साइंटिस्ट ही नहीं. उह कहिंदे साइंटिस्ट दी तां डेफिनेशन इह आ कि कुदरत नूं खोजणा आ. और आ चीज़ वाकई उन्हें जिहड़ी आ कुदरत ने प्रूव कर दिती आ कि साइंटिस्ट ने तो एंटीवायरस लभिया, वायरस जिहड़ा वो नेचर मदर नेचर ने पैदा किया. सो काफ़ी कुछ मदर नेचर दे कहिंदे जी साइंटिस्ट तो रब नूं खोजदा आ, रब दे नाल रह के चलदा आ. वो कहिंदे उहनूं असीं साइंटिस्ट ही नहीं मन्नांगे. वो कहिंदे दुनिया दे उन्होंने एग्जाम्पल्स दित्तियां सी, चाहे स्मॉल चिकन पॉक्स पॉक्स की उन्होंने एग्जाम्पल दित्ती सी, चाहे ऑर्गन जिहड़ी ट्रांसप्लांटेशन है उहदी एग्जाम्पल दित्ती सी कि किवें मदर नेचर तो उन्होंने जिहड़ा उहदे विचों क्योर उहदी लभी सी, बकायदा उन्होंने साइंटिस्टां दे नाल उन्होंने काम किया. सो साइंस का तो वह कहिंदे कुदरत का तो इन्ना क रिलेशन आ जिदा इंसान का तो सहां का रिलेशनशिप है. सो इहदे बारे भी उन्होंने काफ़ी डिटेल दे विच आउण वाले प्रोग्रामां दे विच फिर असीं मुड़ के टॉपिक दे उत्ते आवांगे. पर अज्ज पहला तां जी सब तो पहला प्रोग्राम दे विच असीं बधाई देने चाहुंदे आ साडे वड्डे वीर और साडे चैनल वाई दे
वाई मीडिया ग्रुप के सीईओ जुद्धवीर जसवाल साहब न, क्योंकि अज उन्हां दा बर्थडे आ। काफ़ी तुसी दिने भी देखिया साडे सारे चैनल वाई की टीम और साढ़े जिन्हें भी साढ़े सुहिरद लिसनर्स व्यूअर है सारिया ने उन्होंने जड़िया ऑन द एयर या ऑफ द एयर या उन्होंने टैक्सट करके या उन्होंने फोन करके वधाइया दित्तियां। असी भी अपने वालों अज साढ़े पैनल वालों मैं अपने परिवार वालों असी पहला भी तो अज भी असी यही फिर मुड़ के दोहराने कि परमात्मा जुद्धवीर दिन दुगनी रात चौगनी तरक्की बख्शे, लंबी उम्र बख्शे, तंदुरुस्ती बख्शे। परमात्मा करे जो ये टीचा लैके साडा वड्डा वीर जो ये टीचा लैके अगे वध रहा निशाने के प्रति इदां ही सुहिरद तुरिया रहे, अपने रास्ते तो भटके ना। मैनू बहुत उम्मीद है क्योंकि असी तो बचपन तो जी मेरा ख्याल 73-74 का साडा बर्थ है तो असी तकरीबन 76 तो साडियां मदरस इकट्ठियां कलीग सीगे टीचरस सीगे। मेरा ख्याल उन्निया सकियां भैणां का भी आपस में ही प्यार नहीं जिन्ना साडे परिवारां दे विच आपसी, और इन्ना क मासी जी होनी जां इन्हां दे फादर साहब। एक मैं तो यह कहना हुंदा वी जे धरती दे उत्ते देवतियां दा रूप देखिया तो मैं उन्हां नूं देखिया कि जिन्हां ने साडे घर जी पखे कूलर तो लैके मेरा ख्याल कोई चीज़ इहो जिही नहीं होनी वी जिहड़ी कंटीन चों आ के नहीं लगी हुई। सो बहुत कुछ देण नूं इन्हां कोल हुंदा सी, भावें परिवार असी सारे ही एक मिडियोकर फैमिलियां हुंदियां सी पर एक दूसरे लई दिलां दे विच इन्नी थां हुंदी सी कि मेरा ख्याल साडियां मदरस ने कुछ क साल मेरा ख्याल 5-6 साल इकट्ठे टीच किया, पर अज तक असी 1900 मेरा ख्याल 75-76 तो लैके अज तक देख लो तकरीबन 35-36 साल द जे ओह ला लो भी तकरीबन मेरा ख्याल 45-50 साल का जोड़ा अरसा आडिया जो साझा आ वह परमात्मा इदा ही बधा रहे। जुद्धवीर इदा ही कौम की देश की नेशन की सेवा करता रहे और परमात्मा इनू तंदुरुस्ती बख्शे, दिन दुगनी रात चौगनी तरक्की बख्शे, यही साड़ी वो अगे अरदास है। अज के प्रोग्राम की रूपरेखा जी अज असी थोड़ा जहा किसान मुद्दे के नाल नाल असी भारत की पोलीटिक्स में भी जरूर घोखना शुरू कर देंगे क्योंकि किसानी के नाल तां पोलीटिक्स का कोई मेल नहीं, पर क्योंकि पंजाब की गिणती जिहड़ी आ उह रिवर्स काउंटिंग शुरू हो गई आ और नाल दी नाल तुहाडे सामने मूहरे पंज राज्यां दे विच इलैक्शनस जिहड़ियां उह डिकलेयर कर दित्तियां गईआं। सो आउण वाले समें दे विच पछमी बंगाल की गल कर लो तुसी, चाहे होर जिहड़ियां स्टेटां आ कर्नाटका की गल कर लो, पांडेचुरी की गल कर लो, इलैक्शनस जिहड़ियां उहदे विच बीजेपी की संजीदगी बूटी जिहड़ी आ किन्नी क कम करदी आ, किसान अंदोलन के की इफैक्ट पै सकदे आ, की जिहड़ियां गल्लां असी इत्थे पैनल दे विच बैठ के मैं करदा हुंदा सी कि हाँ भाई किसानां नूं जिहड़ा अपना अंदोलन आ इह बाकी स्टेटां वल चाहे बंगाल दे विच होवे, टकैत साहब ने तां कह दित्ता कि जिहड़ी असी बंगाल दे विच आ उह ट्रैक्टर परेड जिहड़ी आ उत्थे करांगे। सो की इन्हां चीज़ां दा इंपैक्ट आउण वालियां इलैक्शनस दे उत्ते पवेगा, पंजाब दी रूपरेखा बलराम अपने सॉरी अपने जाखड़ साहब सुनील जाखड़ साहब उन्होंने बलराम जाखड़ उन्होंने फादर साहब से सुनील जाखड़ उन्होंने ऐलान कर दिया कि कैप्टन 2000 जिहड़े 22 की इलैक्शन है 2022 के कैप्टन साहब पंजाब की कांग्रेस की अगवाई करनगे। उस तो बाद नवजोत सिंह सिद्धू उन्होंने टिप्पणी की, उस तो बाद प्रगट सिंह उन्होंने टिप्पणी की, तो जो मैंने साडे वड्डे वीर विरक साहब उन्होंने गल्लां कि काटो कलेश कांग्रेस का जिहड़ा खुल के सामने आने लगा। सो बड़ी तिखी नज़र है इन्हां दी पॉलिटिक्स दे उत्ते। सो अज असी किसान अंदोलन की जिहड़ी डिवेलपमेंट आ उह भी तुहाडे नाल जरूर सांझी करांगे और उस तो अलावा थोड़ी जिही पॉलिटिक्स की भी गल जरूर करांगे कि जे वाकई लोगों नूं तकलीफां हैगियां तां की लोगों नूं वोटां दे जरिए उन्हां नूं दसना चाहीदा। जे कांग्रेस फिर सारिया स्टेटां दे उत्ते मुड़ के सॉरी बीजेपी पार्टी जिहड़ी आ उस सत्ता दे उत्ते काबज हो जाती है तो की ये बिलों के उत्ते इंपैक्ट पवेगा, ये बारे जरूर गलबात करांगे। और अज साडे एक वीर मेरे पुराने दोस्त साडे हाँ जी उन्हां दा फोन आया सी कि कई बार साडे बई जुद्धवीर हुणी बिलों के बारे कहिंदे जी उह कहिंदे फेवर की गल करदे आ, मैं उन्हां नाल गल कर रहा सी कि बिल जिहड़े आ मैं भी बिलों नूं पूरी तनदेही दे नाल पढ़िया, जे बिलों की वर्डिंग दे उत्ते यकीन करना होवे, जे इंडिया दे विच कहणी तां कथनी दे उत्ते फर्क ना होवे तो मैं बिलों से कुछ गलत नहीं लगता, मैं भी इस चीज़ को अडोप्ट एक्सैप्ट कर सकता, पर साढ़े उत्थे प्रैक्टिकल कुछ होर है, थरैटिकल कुछ होर है। मेरा ख्याल इंडिया के कॉन्स्टिट्यूशन वर्गा कॉन्स्टिट्यूशन किसी डेमोक्रेटिक कंट्री का मेरा ख्याल उस तो वधिया नहीं हो सकता, जे मैं यही कहूँगा भी हाँ भी साडा वधिया तो उस तो वधिया भी नहीं हो सकता, जिहदे विच मिनोरिटीज़ दे जिहदे विच जेंडर इक्वैलिटी की गल जिहदे विच इंसान के फंडामेंटल राइट्स की गल जिन्हों असी चार्टर ऑफ राइट्स के रूप के कैनेडा के इंप्लीमेंट करते हैं। डॉक्टर भीम राव अंबेदकर होना ने मेरा ख्याल किहो जी
जे उस बंदे को वाकई 35-36 डिग्रियां दी उन्हां कोल मोर दैन मैं देख रहा सी कि उन्हां कोल 20-25 डिग्रियां तों उपर डिग्रियां सी ते उह विजन उन्हां दा जिहड़ा भारतीय कॉन्स्टिट्यूशन दे विचों वी दीदा पर की उहदी इंप्लीमेंटेशन बिल्कुल 100% इंप्लीमेंट हो रही आ उहदे उत्ते क्वेश्चन कीते जा सकदे की साडियां सरकारां बिल्कुल चाहे वह फ्रीडम ऑफ स्पीच की गल कर लो तुहाडे सामने बीते दिन ही की कुछ अदालतों ने दसिया कि सरकार दे विरुद्ध बोलना है किसी तरीके दे नाल भी देश द्रोही है दे इनू जड़ा नहीं किया जा सकता सो काफ़ी कुछ साड़ी इंप्लीमेंटेशन दे उत्ते मेरा ख्याल जड़ा पुलिस भी साढ़े उत्ते एक्ट है मेरा ख्याल सजावां साड़ियां कनेडा नालों सख्त होणगियां पर हुंदा की आ मेरी जमीर भी यह कहती है कि 50 रुपये जां 5-6 वारी तां 100 रुपया हुंदा सी अज 500-1000 रुपया भी सानू पता पुलिस वाले नू देना ते सानू जड़ा तित्तर बित्तर कर दिता जाना डिपेंड्स ऑन नेचर ऑफ क्राइम जिहड़ा क्योंकि उत्थे जिहड़ी करप्शन आ दैट्स द मेजर की जे असीं बिल्लां दी गल करनी मैं उस वीर नूं समझा रहा सी कि क्यों नहीं किसान को अल्टरनेट होना चाहिए मंडी तों बाहर जे उहदे घरों चक हुंदी आ बिल्कुल होना चाहिए पर की चक हुंदा बिहार दे विच किन्नियां मंडियां बंद हो गई यूपी का की हाल है बाकी स्टेटा का उड़ीसा का की हाल है की होया मंडियां बंद हो गई जिहड़ा झोना 1800 वाला 800 तों 900 च बेचण लई मजबूर है कॉन्ट्रैक्ट फार्मिंग की गल की कि कॉन्ट्रैक्ट किसान दिल नहीं होना चाहिए बिल्कुल होना चाहिए तो गन्ना भी तुहाडा कॉन्ट्रैक्ट फार्मिंग के तहत ही बीजा जाता दो साल दियां मिलां जिहड़ियां कॉन्ट्रैक्ट करके गौरमेंट दियां हदायतां कि तुसीं जिहड़े एक साल तो उत्ते जिहड़े ज़्यादा पैसे नहीं रखने दो साल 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 जिमीदार नूं तां हर दे पैसा चाहिए हुंदा जी हुण तां अज यूरिया लिआउणा कल डाया लिआउणा परसों नूं अपने घर ग्रोसरी भी लैके आउणी आ जिमीदार को तो इन्ना सरमाया कित्थे आ उत्थे जिहड़ा 5 एकड़ तो एवरेज तुहाडे सामने जे मैं भी जे बिल्लां दी गल करनी होवे तो बिल्कुल 100% बिल शायद ना होण तां 90% बिल जिहड़े आ उह सही होणगे पर उत्थे करप्शन ते उत्थे जिहड़ी जो सरकार दीआं पास्ट नीतियां दी इंप्लीमेंटेशन है चाहे उहदे विच तुसीं नोटबंदी दी गल कर लो GST दी गल कर लो जिहड़ी मर्जी गल कर लो उहदे उत्ते जिहड़ा अनप्रैपरेशन कोई इंप्लीमेंटेशन की जी प्रैपरेशन नहीं हैगी उत्ते किंतु परंतु करके जिहड़ियां बिल्लां दीआं नीतियां आ ते नीत आ वह किसानों नूं बिल्कुल साफ नज़र नहीं आउंदी ऑलवेज मैन लिव्स बाय द एग्जाम्पल्स असी ऑलवेज उहदे कोलों एग्जाम्पल्स नूं असी तां मैथ भी इदां ही पढ़िया सारी उम्र मान लो मूल धन 100 ही पढ़ते रहे सानूं कहिंदा उह 100 रुपया दिता जांदा सी पर उह एग्जाम्पल हुंदी सी उहदे नाल की आ अगली जिहड़ी सारी उदों असी नंबरी कहिंदे हुंदे सी मतलब जिहड़ा अगला एक चैप्टर हुंदा सी उह सारा उस एग्जाम्पल दे नाल ही रिलेट करके असी सॉल्व करदे हुंदे सी सो अज जिहड़ियां एग्जाम्पल्स ने सामने जे मंडियां की गल करिए यूपी बिहार जिहड़ी उड़ीसा दीआं मंडियां बंद होईआं उह एग्जाम्पल सामने ने प्राइवेट मंडी ने सरकारी मंडी के उत्ते की इंपैक्ट पाया वह सामने ने जो पंजाब दे विच हरियाणे दे विच जिहड़ियां मंडीकरण बोर्ड दीआं सड़कां दा जाल बिछिया होया उहदी इंप्लीमेंटेशन की जे उहदा रिपेयर किद्दां होणी आ ਉਹ ਤੁਹਾਡੇ ਸਾਹਮਣੇ ਉਹ ਕਹਿੰਦੇ ਜੀ ਜਿਹੜੇ ਸਾਡੇ ਕਾਲਰਾਂ ਨੇ ਹੀ ਦੱਸਿਆ ਜਿਹੜੇ ਯੂਪੀ ਦੇ ਰਹਿਣ ਵਾਲੇ ਆ ਜਾਂ ਉਸ ਏਰੀਏ ਦੇ ਵਿੱਚ ਜਾਣ ਆਉਣ ਵਾਲੇ ਆ ਕਿ ਉੱਥੇ ਜਾ ਕੇ ਤੁਸੀਂ ਸੜਕਾਂ ਦਾ ਹਾਲ ਦੇਖੋ ਬਿਹਾਰ ਦਾ ਵੀ ਪੰਜਾਬ ਦੀਆਂ ਸੜਕਾਂ 'ਤੇ ਉਹਨਾਂ ਦਾ ਕਿੰਨਾ ਬੁਰਾ ਹਾਲ ਹੈ ਕੰਟਰੈਕਟ ਫਾਰਮਿੰਗ ਦੀ ਕਿਸਾਨ ਅਜੇ ਤਾਂ ਹੀ ਗੰਨੇ ਦੀ ਅਦਾਇਗੀ ਲਈ ਦੋ ਸਾਲ ਧੱਕੇ ਖਾਂਦੇ ਆ ਜੇ ਸਾਰੀਆਂ ਫਸਲਾਂ ਕੰਟਰੈਕਟ ਦੇ ਉੱਤੇ ਹੋਣ ਲੱਗ ਪਈਆਂ ਤਾਂ ਫਿਰ ਕੀ ਹੋਊਗਾ ਸੋ ਚੀਜ਼ਾਂ ਇਹ ਆ ਜੇ SDM ਨੂੰ ਅਧਿਕਾਰ ਦਿੱਤੇ ਆ SDM ਤਾਂ ਜਦੋਂ ਸਰਕਾਰਾਂ ਬਦਲਦੀਆਂ ਨਾਲ ਹੀ ਇਹ ਸਾਰੇ ਜਿੰਨੇ PCS IAS ਆਫੀਸਰ ਆ ਉਹ ਬਦਲ ਜਾਂਦੇ ਆ ਮਤਲਬ ਕੀ ਆ ਸਰਕਾਰਾਂ ਦੇ ਹੱਥ ਠੋਕੇ ਬਣੇ ਹੋਏ ਆ ਜਾਂ ਤਾਂ ਜੇ ਅਸੀਂ ਵੈਸਟਰਨ ਜਿਹੜਾ ਸਾਡਾ ਸਿਸਟਮ ਹੈ ਉਹਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਘੱਟੋ ਘੱਟ ਅਸੀਂ ਆਪਣਾ ਮੋਰਲ ਅਤੇ ਇਨਫਰਾਸਟ੍ਰਕਚਰ ਵੀ ਪਹਿਲਾਂ ਉਸ ਕੱਦ ਦਾ ਕਰੀਏ ਫਿਰ ਅਸੀਂ ਉਹਦੇ ਵਿੱਚ ਕਾਮਯਾਬ ਹੋਵਾਂਗੇ ਅਦਰਵਾਈਜ਼ ਜੇ ਅਸੀਂ ਉਹੀ ਆਪਣੀ ਮੋਰੈਲਿਟੀ ਉਹਦੇ ਵਿੱਚ ਇਕੱਲੀ ਪੋਲੀਟੀਸ਼ੀਅਨਸ ਦੀ ਮੋਰੈਲਿਟੀ ਨਹੀਂ ਸਾਡੇ ਸਿਟੀਜ਼ਨਸ ਦੀ ਮੋਰੈਲਿਟੀ ਦੀ ਮੈਂ ਗੱਲ ਕਰਦਾ ਜਿਹੜੀ ਉਹਨਾਂ ਦੀ ਮੋਰਲ ਡਿਊਟੀ ਆ ਵੋਟ ਕਿਹਨੂੰ ਪਾਉਣੀ ਆ ਜੇ ਅੱਜ ਵੀ ਅਸੀਂ ਉਹੀ ਜਥੇਦਾਰੀ ਸਿਸਟਮ ਅੱਜ ਵੀ ਅਸੀਂ ਉਹੀ ਵੀ ਸੰਦੀਪ ਦੇ ਕਹੇ 'ਤੇ 40 ਵੋਟਾਂ 50 ਵੋਟਾਂ ਪੋਲ ਹੋ ਜਾਣੀਆਂ ਜੇ ਅੱਜ ਵੀ ਅਸੀਂ ਇਹੀ ਕੁਛ ਕਰੀ ਜਾਵਾਂਗੇ ਤਾਂ ਉਹਦੇ ਵਿੱਚ ਪੋਲੀਟੀਸ਼ੀਅਨਾਂ ਦਾ ਕੋਈ ਕਸੂਰ ਨਹੀਂ ਕਿਉਂਕਿ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਅੱਗੇ ਭੇਜਦੇ ਆ ਸੋ ਅੱਜ ਇਹਦੇ ਬਾਰੇ ਵੀ ਥੋੜੀਆਂ ਬਹੁਤੀਆਂ ਗੱਲਾਂ ਜ਼ਰੂਰ ਕਰਾਂਗੇ ਕਿਉਂਕਿ ਸਿਸਟਮ ਨੂੰ ਓਵਰਹਾਲ ਕਰਨ ਦੀ ਇਸ ਵੇਲੇ ਲੋੜ ਹੈ ਜਿਹੜੀ ਕਰਪਟ ਸਿਸਟਮ ਹੈ ਉੱਥੇ ਸਿਸਟਮੈਟਿਕ ਕਰਪਸ਼ਨ ਹੈ ਉਹਦੇ ਵਿੱਚ ਸਿਟੀਜ਼ਨ ਦਾ ਕੀ ਰੋਲ ਹੈ ਕਿਉਂਕਿ ਸਿਟੀਜ਼ਨ ਨੂੰ ਵੀ ਪਤਾ ਵੀ ਮੈਂ 100 ਰੁਪਈਆ ਦੇਣਾ 500 ਰੁਪਈਆ ਦੇਣਾ 5000 ਦੇਣਾ ਮੈਂ ਕਿਤੇ ਥਾਣੇ ਨਹੀਂ ਜਾਣਾ ਜਾਂ ਮੈਂ ਕਿਤੇ ਕੋਰਟ ਕਚਹਿਰੀ ਨਹੀਂ ਜਾਣਾ ਮੈਂ ਜਿਹੜਾ ਜਸਟਿਸ ਆ ਉਹ ਖਰੀਦ ਲੈਣਾ ਆ ਜਿੰਨਾ ਰਿਸ਼ਵਤ ਲੈਣ ਵਾਲਾ ਗੁਨਾਹਗਾਰ ਹੈ ਰਿਸ਼ਵਤ ਦੇਣ ਵਾਲਾ ਵੀ ਉਨਾ ਹੀ ਗੁਨਾਹਗਾਰ ਹੈ ਸੋ ਅੱਜ ਅਸੀਂ ਗੱਲਾਂ ਬਾਤਾਂ ਥੋੜੀਆਂ ਜਿਹੀਆਂ ਇਹ ਵੀ ਕਰਾਂਗੇ ਉੱਥੇ ਇਸ ਵੇਲੇ ਪੋਲੀਟਿਕਸ ਕਿਸ ਮੋੜ ਦੇ ਉੱਤੇ ਖੜੀ ਆ ਇੰਡੀਆ ਦੇ ਵਿੱਚ ਕੀ ਪੋਲੀਟੀਕਲ ਵਿਊ ਆ
जिहड़ियां इलैक्शनज होईयां नगर निगमां दीआं उहदी गल्लबात जिहड़ी आ बाहर गुजरात दे विच आम आदमी पार्टी ने बड़े तकड़े पैर पसारे आ उहदी गल्लबात करांगे, केजरीवाल उहनां दा फ्यूचर उहदी गल्लबात करांगे, कांग्रेस दा फ्यूचर उहदी गल्लबात करांगे। सो अज्ज असीं थोड़ी जिही वाइडर स्केल दे उत्ते डिस्कशन करांगे, पर सब तों पहलां किसानी मुद्दे तों जिहड़ा उह शुरू करांगे, क्योंकि साडे उह दिलां दे लागे आ और किसान की जिंदगी असी आप सारे किसान या मजोरिटी असी किसान जां किसान दे नाल रिलेटड परिवारां दे विचों हैगे आ, सो सानू वह डायरैक्टली इंपैक्ट करता। सो अज इहदे उत्ते गल्लबात जिहड़ी आ करांगे। पैनल दे विच मेरे नाल इस वेले साढ़े चार मेहमान ने, सो आओ पैनल नू तुहाडे रूबरू करदे आ। पहला हाँ जी, साढ़े नाल वीडियो कॉन्फ्रेंसिंग के जरिए मेरे छोटा वीर दलजीत लाली साढ़े नाल ने। दलजीत, वेलकम टू द शो। थैंक यू संदीप भाजी, ते स्टूडियो च बैठे सारे साडे पैनलिस्ट उन्हां दा वी बहुत बहुत वेलकम। ते वीर जसवाल होणा नूं उन्हां दे जन्मदिन ते अज बहुत बहुत मुबारकां। परमात्मा करे उन्हां दी सेहत तंदरुस्त रहे। ते इहदे नाल जिद्दां असीं गल सीगे संदीप भाजी ओपनिंग रिमार्क्स दे विच, मैं इही कहूंगा कि इहदी जिहड़ा किसान अंदोलन है जां जिहड़ियां उस बिल दे विच गल्लां लिखियां आ, वह शायद तुहानूं जां सानूं उह कोई बहुतियां माड़ियां नहीं लगदियां, पर लोकां दा भरोसा जिहड़ा सरकार ते आ, गवर्नमेंट ते आ, क्रेडिबिलिटी आ, वह एक करप्ट पोलीटिकल सिस्टम करके लोकां दा यकीन नहीं है वह सरकार ते, ते इस करके ही यह जिहड़ा इहदे हो रहा। तो परमात्मा तों अरदास करदे हां कि यह छेती तों छेती सॉल्व होवे, ते उहदे नाल ही यह भी उम्मीद करदे हां कि एजुकेशन दे विच ਜੋ ਸਾਡੇ ਪੋਲੀਟੀਕਲ ਨੂੰ ਬਦਲਣ ਦੀਆਂ ਜਿਹੜੀਆਂ ਤੁਸੀਂ ਹੁਣ ਗੱਲਾਂ ਕੀਤੀਆਂ, ਤੇ ਉਹਦੇ ਤੇ ਵੀ ਜ਼ਰੂਰ ਲੋਕੀ ਵਿਚਾਰ ਕਰਨ, ਤਾਂ ਕਿ ਜਿਹੜਾ ਇਹ ਪੂਰੇ ਦਾ ਪੂਰਾ ਸਿਸਟਮ ਆ ਉਹ ਬਦਲਿਆ ਜਾ ਸਕੇ, ਕਿ ਇੱਦਾਂ ਦੇ ਅੰਦੋਲਨ ਕਰਨ ਦੀ ਕਿਸਾਨਾਂ ਨੂੰ ਲੋੜ ਹੀ ਨਾ ਪਵੇ। ਥੈਂਕ ਯੂ ਜੀ। ਨਾਲ ਹੀ ਮੈਂ ਵੈਲਕਮ ਕਰਨਾ ਚਾਹੂੰਗਾ ਡਾਕਟਰ ਪਸ਼ਰੂਪ ਬਰਾੜ ਹੋਣਾ ਦਾ। ਬਰਾੜ ਸਾਹਿਬ, ਵੈਲਕਮ ਟੂ ਦਾ ਸ਼ੋਅ। ਹਾਂਜੀ, ਥੈਂਕ ਯੂ ਵੈਰੀ ਮੱਚ ਸੰਗਾ ਸਾਹਿਬ, ਬੜਾ ਅੱਛਾ ਲੱਗਦਾ ਤੁਹਾਡੇ ਨਾਲ ਹਮੇਸ਼ਾ ਪ੍ਰੋਗਰਾਮ ਦੇ ਉੱਤੇ ਗੱਲਬਾਤ ਕਰਕੇ। ਬੜਾ ਹੀ ਫਰੈਂਕ ਅਤੇ ਫੇਅਰ ਥੋੜ੍ਹੀ ਡਿਸਕਸ਼ਨ ਹੁੰਦੀ ਹੈ, ਅਤੇ ਆਈ ਵੁੱਡ ਮੈਂ ਯੁੱਧਵੀਰ ਜੀ ਨੂੰ ਆਪਣਾ ਜਨਮਦਿਨ ਦੀ ਬਹੁਤ ਸ਼ੁਭਕਾਮਨਾ ਦਿੰਦਾ, ਅਤੇ ਉਮੀਦ ਕਰਦਾ ਕਿ ਉਹਨਾਂ ਨੇ ਜਿੰਨਾ ਵਧੀਆ ਇੱਕ ਇਨਫਰਾਸਟਰਕਚਰ ਬਣਾਇਆ, ਇਹੋ ਜਿਹਾ ਇਨਫਰਾਸਟਰਕਚਰ ਉਹ ਕੰਟੀਨਿਊ ਕਰਨ, ਅਤੇ ਹੋਰ ਲੋਕਾਂ ਨੂੰ ਇੱਕ ਬੇਸ ਬਣਾਉਣ ਜਿੱਥੇ ਕਿ ਲੋਕ ਆਪਣੀ ਵਿਊ ਐਕਸਪ੍ਰੈਸ ਕਰ ਸਕਦੇ ਆ। ਬੜਾ ਹੀ ਮੈਂ ਸਮਝਦਾ ਕਿ ਪਿੱਠ ਸੁਣਦੀ ਹੈ, ਲੇਕਿਨ ਬੜਾ ਹੀ ਉਮਦਾ, ਅਤੇ ਇੱਕ ਆਪਣੀ ਕਮਿਊਨਿਟੀ ਦੇ ਵਿੱਚ ਇੱਕ ਬਹੁਤ ਹੀ ਨਾਮ, ਇੱਕ ਰਿਸਪੈਕਟਿਡ ਉਹਨਾਂ ਨੇ ਇੱਕ ਮੀਡੀਆ ਚੈਨਲ ਚਲਾਇਆ, ਜਿਹੜਾ ਕਿ ਜਿਹਦੇ ਲਈ ਉਹ ਬਹੁਤ ਸ਼ਲਾਘਾਯੋਗ ਕਦਮ ਨੇ ਕਦਮ ਕੀਤਾ, ਅਤੇ ਕੰਗਰੈਚੁਲੇਟ ਕਰਦਾ ਮੈਂ ਉਹਨਾਂ ਨੂੰ। ਅਤੇ ਬਾਕੀ ਇਹ ਹੈ ਕਿ ਦਲਜੀਤ ਭਾਅ ਜੀ ਦੀ ਗੱਲ ਸੁਣ ਕੇ ਮੈਨੂੰ ਵੀ, ਮੈਂ ਤੁਹਾਡੇ ਨਾਲ ਇਹ ਗੱਲ ਤਾਂ ਜ਼ਰੂਰ ਐਗਰੀ ਕਰਦਾ ਕਿ ਜਿਹੜਾ ਬਿੱਲ ਤੁਸੀਂ ਦੇਖੋ ਅਤੇ ਉਹ 'ਚ ਕੁਝ ਚੀਜ਼ਾਂ ਐਸੀਆਂ ਵੀ ਹੈਗੀਆਂ ਜਿਹੜੀਆਂ ਠੀਕ ਹੈ, ਲੇਕਿਨ ਕੁਸ਼ਚਨ ਇਹਦਾ, ਕੁਸ਼ਚਨ ਇਜ਼ ਆਫ ਫੇਥ, ਗਵਰਨਮੈਂਟ ਦੇ ਉੱਤੇ ਫੇਥ ਨਹੀਂ ਹੈ ਲੋਕਾਂ ਨੂੰ। ਐਂਡ ਜਿਹੜੀ ਪੁਰਾਣੀ ਗੱਲਾਂ ਜਿਹੜੀਆਂ ਹੋਈਆਂ ਉਹਦੇ ਨਾਲ ਕੁਛ ਦੇ ਵਿੱਚ ਉਹ ਚੀਜ਼ਾਂ ਬੰਦੇ ਡਰ ਲੱਗਦਾ ਕਿ ਜੋ ਕਹਿ ਰਹੇ ਆ ਅਤੇ ਕਰਨੀ ਦੇ ਵਿੱਚ ਫਰਕ ਹੈ। ਠੀਕ ਹੈ, ਬਾਕੀ ਆਪਾਂ ਡਿਟੇਲ 'ਚ ਅੱਗੇ ਹੋਰ ਡਿਸਕਸ ਕਰ ਲਾਂਗੇ। ਅਤੇ ਯੈਸ ਵੀ ਸਪੋਰਟ, ਡੈਫੀਨੇਟਲੀ ਜੀ, ਯੈਸ ਵੀ ਸਪੋਰਟ ਇਹ ਜੀ ਨਾਰਾ ਸਾਡੇ ਵਾਈ ਮੀਡੀਆ ਦਾ ਜਦੋਂ ਪੈਂਡੈਮਿਕ ਦੇ ਵਿੱਚ, ਔਰ ਯੈਸ ਵੀ ਸਪੋਰਟ ਦਾ ਪਹਿਰਾ ਦੇਣ ਵਾਲੇ ਸਾਡੇ ਨੈਕਸਟ ਗੈਸਟ ਅਮਨਜੀਤ ਸਿੰਘ ਬਿਰਕ ਸਾਹਿਬ। ਬਿਰਕ ਸਾਹਿਬ, ਵੈਲਕਮ ਟੂ ਦ ਸ਼ੋ। ਥੈਂਕ ਯੂ ਸੰਗਤ ਸਾਹਿਬ, ਦਾਸ ਨੂੰ ਮੇਰੇ ਵੱਲੋਂ ਐਜ਼ ਯੂਜੂਅਲ ਵਾਈ ਮੀਡੀਆ ਫੈਮਿਲੀ, ਕਿਸਾਨ ਅੰਦੋਲਨ ਅਤੇ ਕਿਸਾਨ ਅੰਦੋਲਨ ਦੇ ਨਾਲ ਜੂਝ ਰਹੀਆਂ ਨਾਰੀ ਸ਼ਕਤੀ, ਉਹਨਾਂ ਨੂੰ ਪ੍ਰਣਾਮ ਅਤੇ ਯੈਸ ਵੀ ਸਪੋਰਟ। ਅਤੇ ਯੁੱਧਵੀਰ ਜੀ ਨੂੰ ਅੱਜ ਦੇ ਦਿਨ 'ਤੇ ਲੱਖ ਲੱਖ ਵਧਾਈਆਂ, ਅਤੇ ਮੈਂ ਉਮੀਦ ਕਰਦਾ ਕਿ ਉਹ ਯੈਸ ਵੀ ਸਪੋਰਟ ਦੇ ਨਾਅਰੇ ਨੂੰ ਨਾਲ ਲੈ ਕੇ ਸਮਾਜ ਦੀ ਸੇਵਾ ਵਿੱਚ ਹਮੇਸ਼ਾ ਜੁਟੇ ਰਹਿਣਗੇ, ਅਤੇ ਸਮਾਜ ਦੀਆਂ ਜਿਹੜੀਆਂ ਵੀ ਮਨੋਕਾਮਨਾਵਾਂ ਨੇ, ਇੱਛਾਵਾਂ ਨੇ, ਉਹਨਾਂ ਨੂੰ ਪੂਰੀਆਂ ਕਰਨ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ, ਔਰ ਇਸ ਨੂੰ ਆਪਣੀ ਜ਼ਿੰਦਗੀ ਦਾ ਹਮੇਸ਼ਾ ਲਈ ਇੱਕ ਮਾਰਗਦਰਸ਼ਨ ਬਣਾ ਕੇ ਰੱਖਣਗੇ। ਬਹੁਤ ਬਹੁਤ ਧੰਨਵਾਦ ਬਿਰਕ ਸਾਹਿਬ। ਡੈਫੀਨੇਟਲੀ ਜੀ, ਪਰਮਾਤਮਾ ਅੱਗੇ ਜਿੱਥੇ ਅਸੀਂ ਉਹਨਾਂ ਦੀ ਲੰਬੀ ਉਮਰ, ਚੜ੍ਹਦੀ ਕਲਾ ਔਰ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ, ਨਾਲ ਦੀ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਜਿਹੜਾ ਵਾਈ ਮੀਡੀਆ ਸਾਡਾ ਇਹਦੀ ਵੀ ਰਹਿਨੁਮਾਈ ਇੱਦਾਂ ਹੀ ਕਰਦੇ ਰਹਿਣ, ਔਰ ਜਿਹੜੇ ਸਾਨੂੰ ਇੰਨੀ ਪਲੈਟਫਾਰਮ, ਮੈਂ ਤਾਂ ਕਹਿੰਦਾ ਉਹਨਾਂ ਜੀ ਇਹ ਪਲੈਟਫਾਰਮ ਜਿਹੜੇ ਆ ਕਮਿਊਨਿਟੀ ਲਈ ਉਹਨਾਂ ਨੇ ਪ੍ਰੋਵਾਈਡ ਕੀਤੇ ਹੋਏ ਆ, ਔਰ ਕਮਿਊਨਿਟੀ ਦੇ ਵਿੱਚੋਂ ਹੀ ਸਾਰੇ, ਚਾਹੇ ਬਿਰਕ ਸਾਹਿਬ ਸਾਡੇ, ਚਾਹੇ ਬਰਾੜ ਸਾਹਿਬ, ਚਾਹੇ ਅੱਜ ਸਾਡੇ ਚੌਥੇ ਗੈਸਟ ਜਿਹੜੇ ਆ ਨਰਿੰਦਰ ਸੈਣੀ ਜੀ, ਇਹ ਵੀ ਸਾਡੇ ਇਸੇ ਹੀ ਇੱਕ ਵਾਈ ਮੀਡੀਆ ਦੇ, ਚਾਹੇ ਆਵਾਜ਼ ਦੇ ਜ਼ਰੀਏ, ਚਾਹੇ ਟੀਵੀ ਦੇ ਜ਼ਰੀਏ ਇਹਨਾਂ ਦੇ ਨਾਲ ਸਾਂਝ ਪਈ, ਔਰ ਅੱਜ ਸਾਡੇ ਪੈਨਲ ਦੇ ਮਹਿਮਾਨ ਹੁੰਦੇ ਨੇ, ਔਰ ਬਹੁਤ ਹੀ ਤਿੱਖੀ ਨਜ਼ਰ ਰੱਖਦੇ ਨੇ, ਵੈਲ ਐਜੂਕੇਟਡ
और मैं तो यह कहना हूं जी इन्हों सारे एक मैं ही अनपढ़ बंदा फिट किया हो और सारे ही साढ़े पैनलिस्ट जिहड़े आ जी फुली फुली चाहे टॉपिक के उत्ते चाहे अकैडमिक एजुकेशन की गल कर लीए और बहुत ज़्यादा सुलझे हुए इंसान ने सो आओ वेलकम करते हैं नरेंद्र सैनी जी का सैनी साहब वेलकम टू द शो धन्यवाद जी संघा साहब धन्यवाद तुहाडा बहुत बहुत धन्यवाद तुसी स्टूडियो च बुला के अपने दर्शकों के नाल अपने पैनल लर्नड पैनल के नाल उन्हां दे विचार सुन दा और अपने आप नूं एजुकेट करन दा और अपने विचार देने का मौका दें हो बहुत ही खुशी होंगी है जदों असी तुहाडे स्टूडियो च आने हैं और इस तो पहला मैं अगे वधा युद्धवीर होना नूं मैं एक बार फिर जन्म अपने जन्मदिन दियां बहुत बहुत मुबारक दिना और असी बहुत प्राउड फील करते हैं एज ए परसन एंड एज ए कम्यूनिटी के साड़ी कम्यूनिटी जो यहो जहा जर्नलिज्म दे विच एक चानण मुनारा है जिहड़े कि बहुत यानू लाइट देंगे और बहुत इतों इट विल बी लाइक स्कूल ऑफ जर्नलिज्म फॉर द पीपल हू एक्चुअली वॉन्ट टू डू ऑनेस्ट जर्नलिज्म तो असी बहुत प्राउड फील करते उन्हां वास्ते और दूजी गल जिहड़ी तुसीं फार्मर एजुटेशन की गल की आ जां बिलां की गल की आ मैं थोड़ा जिहा डिसएग्री करदा तुहाडे नाल जिहड़े भी तिन्नों बिल आ उन्हां दे विच सारा कुछ अगर ठीक हुंदा तां इन्नियां मीटिंगां करके इन्नियां अमेंडमेंट्स वास्ते वह गवर्नमेंट ना मंदी वो कहिंदे कि असीं इन्नियां अमेंडमेंट कर दिंदे आ जी हरेक चीज़ अमेंडमेंट तां ही कीती जांदी आ अगर कोई चीज़ ते गवर्नमेंट कन्विंस नहीं हुंदी उन्हां नूं पता लगदा कि इह तां गलती हो गई चाहे वह MSP की गल है चाहे वह प्राइस फिक्सिंग की गल है चाहे ओपन मार्केट की गल है चाहे वह भंडारण की गल है तो वो सारे ही डिफेक्ट सी और इट वॉज रियली डिजास्टर फॉर द फार्मिंग नॉट ओनली द फॉर द फार्मिंग कम्यूनिटी जिहड़ी जनरल पब्लिक है वो वास्ते भी डिजास्टर ये सिद्ध होना सी और ये तो एक समय सिर कुदरत वालों जगाता गया और फार्मिंग कम्यूनिटी जाग पई और वो अगे पंजाब लग गया और जिस करके मूवमेंट नूं इन्ना इन्ना टैंपो मिल गया कि अज की डेट के एक सिर्फ हिंदुस्तान का अंदोलन नहीं रहा खाली फार्मर का अंदोलन नहीं रहा एक वर्ल्ड दे विच इस चीज़ की अवेयरनैस आ गई है कि फार्मर्स तो बिना जे फार्मर्स दे इंटरेस्ट नूं नहीं देखा जाएगा तो बहुत बुरा हो जाएगा महंगाई बढ़ जाएगी और बहुत ज़्यादा केओस हो जाएगा और खास करके इंडिया वर्गे कंट्री जिथे 130-135 करोड़ की पापूलेशन है लेबर वेस्ट सारी एग्रीकल्चर भी लेबर वेस्ड है उत्थे बहुत नुकसान हो जाएगा सो फार्मर्स एजुटेशन जिहड़ी ਵਿੱਚ ਜੇ ਲੱਗਦਾ ਸੀਗਾ ਗਵਰਨਮੈਂਟ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਹ ਆਪਣੀਆਂ ਚਾਲਾਂ ਵਿੱਚ ਕਾਮਯਾਬ ਹੋ ਗਿਆ ਚਾਹੇ ਉਹ ਲਾਲ ਕਿਲ੍ਹੇ 'ਤੇ ਜੋ ਡਰਾਮਾ ਕਰਵਾਇਆ ਔਰ ਹੋਰ ਜਿਹੜੇ ਕਰਦੇ ਰਹੇ ਪਰ ਅੱਜ ਦੀ ਡੇਟ ਦੇ ਵਿੱਚ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਕਿ ਨਾਓ ਦੇ ਆਰ ਔਨ ਬੈਕਫੁੱਟ ਅੱਜ ਦੀ ਡੇਟ ਦੇ ਵਿੱਚ ਈਵਨ ਜਿਹੜੇ ਬਿਜ਼ਨਸ ਕਮਿਊਨਿਟੀ ਹੈ ਉਹ ਵੀ ਅੱਜ ਉਹਨਾਂ ਨੇ ਆਲ ਇੰਡੀਆ ਦੇ ਲੈਵਲ 'ਤੇ ਸਟ੍ਰਾਈਕ ਕੀਤੀ ਆ ਮੋਰ ਦੈਨ 800 ਕਰੋੜ ਦੀ ਗੱਲ ਕਰਦੇ 800 ਸੋਰੀ ਮੋਰ ਦੈਨ 8 ਕਰੋੜ ਦੇ ਉੱਤੇ ਜਿਹੜੇ ਸਮਾਲ ਬਿਜ਼ਨਸ ਹੈਗੇ ਆ ਉਹਨਾਂ ਦੇ ਉਹ ਇਫੈਕਟ ਹੋ ਰਿਹਾ ਉਹਨਾਂ ਨੇ ਕਿਹਾ GST ਦੇ ਪ੍ਰੋਬਲਮਸ ਕਰਕੇ ਸੋ ਇਹ ਐਜੂਟੇਸ਼ਨ ਹੋਰ ਵੱਧਦੀ ਜਾ ਰਹੀ ਹੈ ਔਰ ਉਹ ਦਿਨ ਦੂਰ ਨਹੀਂ ਔਰ ਜਿਸ ਤਰੀਕੇ ਨਾਲ ਫਾਰਮਰਸ ਵੀ ਹੁਣ ਦੂਜੀਆਂ ਸਟੇਟਾਂ ਵਿੱਚ ਵਧਾ ਰਹੇ ਆ ਉਹ ਦਿਨ ਦੂਰ ਨਹੀਂ ਕਿ ਗਵਰਨਮੈਂਟ ਨੂੰ ਆਪਣੇ ਗੋਡੇ ਟੇਕਣੇ ਪੈਣਗੇ ਔਰ ਫਾਰਮਰਸ ਦੀ ਜਿਹੜੀ ਡਿਮਾਂਡ ਹੈ ਉਹ ਮੰਨਣੀ ਪੈਗੀ ਔਰ ਇਹ ਬਿੱਲ ਵਾਪਸ ਲੈਣ ਪੈਣਗੇ ਸੈਣੀ ਸਾਹਿਬ ਮੈਂ ਤੁਹਾਡੀਆਂ ਗੱਲਾਂ ਦੇ ਵਿੱਚੋਂ ਇੱਕ ਚੀਜ਼ ਇਹ ਆ ਜੀ ਦੇਖੋ ਕਿਸਾਨ ਅੱਜ ਤੱਕ ਬਾਹਰ ਆ ਕੇ ਕਹੀ ਗਿਆ ਕਿ ਸਾਡੇ ਕੋਲ ਅੰਦਰ ਸਰਕਾਰ ਆ ਮੰਨਦੀ ਆ ਅੰਦਰ ਆ ਸਰਕਾਰ ਮੰਨਦੀ ਆ ਪਰ ਸਰਕਾਰ ਦੇ ਮਿਨਿਸਟਰ ਨਰਿੰਦਰ ਸਿੰਘ ਤੋਮਰ ਹੋਣੀ ਅੱਜ ਤੱਕ ਇਹੀ ਕਹੀ ਜਾਂਦੇ ਆ ਅੱਜ ਵੀ ਉਹਨਾਂ ਦਾ ਬਿਆਨ ਪੜ੍ਹ ਲਓ ਕਹਿੰਦੇ ਬਿੱਲਾਂ ਦੇ ਵਿੱਚ ਕੁਛ ਗਲਤ ਹੀ ਨਹੀਂ ਹੈਗਾ ਮੈਂ ਆਪ ਕਹਿੰਦਾ ਬਿੱਲਾਂ ਦੀ ਵਰਡਿੰਗ ਦੇ ਵਿੱਚ ਗਲਤ ਨਹੀਂ ਹੈਗਾ ਪਰ ਗੱਲ ਕੀ ਆ ਇੰਪਲੀਮੈਂਟੇਸ਼ਨ ਸਾਰੀ ਗਲਤ ਹੈ ਤੁਸੀਂ ਸਟਾਕ ਜਿਹੜੀ ਗੱਲ ਅਸੀਂ ਆਹ ਮੰਡੀ ਦੀ ਜਿਹੜੀ ਸਭ ਤੋਂ ਪਹਿਲਾਂ ਮੰਡੀਕਰਨ ਵਾਲਾ ਬਿੱਲ ਲੈ ਲਓ ਓਪਨ ਮੰਡੀ ਦੀ ਗੱਲ ਕੀਤੀ ਆ ਕਿਸਾਨ ਕੋਲ ਬਿਲਕੁਲ ਮੈਂ ਤਾਂ ਕਹਿੰਦਾ ਚੋਇਸਾਂ ਭਾਵੇਂ 5 ਦੀ ਬਜਾਏ 10 ਹੋਣ ਪਰ ਹੁੰਦਾ ਕੀ ਆ ਜੀਓ ਨੂੰ ਇਹਨਾਂ ਨੇ ਵੀ ਫ੍ਰੀ ਆਫਰ ਦਿੱਤੀ ਸੀ ਬਚ ਕੀ ਹੋਇਆ ਅੱਜ ਜਾਂ ਤਾਂ ਉਹਦੇ ਉੱਤੇ ਸਰਕਾਰ ਕੰਟਰੋਲ ਰੱਖੇ ਨਾ ਵੀ ਭਾਈ ਤੁਸੀਂ ਜੇ ਚੱਕਣੀ ਆ ਤਾਂ MSP ਦੇ ਉੱਤੇ ਚੱਕਣੀ ਆ MSP ਦੀ ਗੱਲ ਤਾਂ ਇਹੀ ਆ ਨਾ ਮੈਂ ਤਾਂ ਕਹਿੰਦਾ ਵੀ ਲੋਕਾਂ ਨੂੰ ਕਿਉਂਕਿ ਜਿਹੜੀਆਂ ਐਗਜ਼ਾਮਪਲਸ ਨੇ ਜਿਹੜੀ ਮੈਂ ਪਹਿਲਾਂ ਹੀ ਗੱਲ ਕੀਤੀ ਆ ਉਹ ਐਗਜ਼ਾਮਪਲਸ ਕੋਈ ਸਹੀ ਨਹੀਂ ਹੈਗੀਆਂ ਜੇ ਤਾਂ ਇਹ ਚੀਜ਼ ਹੋਵੇ ਵੀ ਪਹਿਲਾਂ ਜਿੰਨਾ ਰਾਜਾਂ ਦੇ ਵਿੱਚ ਆਲਰੇਡੀ ਇੰਪਲੀਮੈਂਟੇਸ਼ਨ ਹੈਗੀ ਆ ਜਿੱਥੇ ਆਲਰੇਡੀ ਮੰਡੀਆਂ ਖਤਮ ਹੋ ਚੁੱਕੀਆਂ ਉਹਨਾਂ ਲਈ 1800 ਵਾਲੀ ਕਣਕ 2200 ਨੂੰ ਵਿਕਦੀ ਹੋਵੇ ਲੋੜ ਹੀ ਨਹੀਂ ਫਿਰ ਤਾਂ ਬਿੱਲ 100% ਸਹੀ ਆ ਪਰ ਇੰਪਲੀਮੈਂਟੇਸ਼ਨ ਸਹੀ ਨਹੀਂ ਇਹੀ ਚੀਜ਼ ਜਿਹੜੀ ਸਾਡੀ ਆ ਮੰਡੀਕਰਨ ਵਾਲੀ ਆ ਠੀਕ ਹੈ ਇਹੀ ਚੀਜ਼ ਸਾਡੀ MSP ਦੀ ਆ MSP ਸਾਡੇ ਕੋਲ 23 ਫਸਲਾਂ ਦਾ ਜੇ ਤਾਂ ਸਾਡੀਆਂ 23 ਦੀਆਂ 23 ਫਸਲਾਂ MSP ਤੋਂ ਉੱਤੇ ਖਰੀਦ ਹੁੰਦੀਆਂ ਹੋਣ MSP ਨੂੰ ਕਾਨੂੰਨ ਬਣਾਉਣ ਦੀ ਲੋੜ ਹੀ ਕੋਈ ਨਹੀਂ
गल तो इंप्लीमेंटेशन की आ। जे तुसी ड्राफ्ट पढ़ना, ड्राफ्ट तो बिल्कुल सही आ, जिमें अगेन कॉन्स्टिट्यूशन साडा, कॉन्स्टिट्यूशन तो साडा मैं कहना ब्यूटीफुल, वन ऑफ द बेस्ट कॉन्स्टिट्यूशन इन द वर्ल्ड, पर इंप्लीमेंटेशन उहदी बिल्कुल सही नहीं हैगी ग्राउंड दे उत्ते। जिहड़ियां इंप्लीमेंटेशन एनफोर्समेंट एजेंसीज आ उहनां दे विच सिस्टमैटिक करप्शन है। तुहाडे सामने डीएसपी एसपी एसएसपी तक दीआं पोजीशनां जिहड़ियां पोलिटिकल पोजीशनां आ, और चाहे असीं ऑन दी एयर मन्नीए ना मन्नीए, सारिआं दे उत्ते प्रति महीने तों लैके प्रति साल तक चढ़ावे चढ़दे आ, फिर उहदे हिसाब नाल पोजीशनां मिलदीआं आ। सो जिहड़ी सिस्टम दे विच करप्शन है उहदे ते सारिआं नूं शक है। भंडारण की गल की आ, भंडारण जे तो वह वाकई उस चीज़ के नाल, जे तो उन्होंने कहा भी थोड़े को एक्सपोर्ट के ऑर्डर हैगी, जिन्ना मर्जी स्टॉक कर लो क्योंकि तुम बाहर भेजना, पर जे थोड़ी प्राइस जी सर्टन चीज़ों की प्राइस जी इन्ने परसेंट बधी तो रोक देना, इन्ने परसेंट बधी तो रोक देना, इन्ने रोक देना, इनफ्लेशन कंट्रोल की जा सकती है। पर उत्थे हुंदा की है, उत्थे कोई जाली ऑर्डर भी आ सकते हैं इंपोर्ट एक्सपोर्ट के, जाली कंपनियां भी उत्थे रातों रात पैदा हो सकदियां। क्यों? क्योंकि उत्थे जिहड़े लॉ एंड एनफोर्समेंट एजेंसीज आ उन्हां दे विच सिस्टमैटिक करप्शन है। सो ये चीज़ां जिहड़ियां कानून की वर्डिंग, क्योंकि अज जिमीदारां नूं जिवें तुहानूं दस्सिया कॉन्ट्रैक्ट फार्मिंग वाले ते आ जाओ, बहुत वधिया गल है, मैं तां कहिंदा होना चाहीदा, भिन्नता होनी चाहीदी आ, प्राइवेट कंपनियां आ के जे बिल्कुल, पर दसूए लागे मेरा ख्याल जहूरेक कित्थे इह लगी सी कैचअप की मिल, उन्हें टमाटर बजाने मुड़ के वह किसानों के टमाटर की दुर्दशा होनी कि वह मुड़ के मिल भी बंद हो गए तो उत्थे किसान भी जिहड़ा बेचारा वह एक तरह का भी आप करजाई हो गया। गन्ने वाला जिमीदार अज साडे नानके सारे जी वह बॉन्डिंग वाली मिलों के अंडर आउंदे आ, फिर परचियां लैण लई सिफारशां तक जाना पैंदा, दो दो साल पेमेंट नहीं हुंदी। मतलब तो जिहड़ी सिस्टमैटिक करप्शन है उहदी गल हैगी आ, उहदे करके किसानां दे जिहड़े खदशे ने विद एग्जाम्पल्स, फिर उत्थे सरकार स्पीचलैस हो जाती है, जिसलिए वह कहते जी दसो तुसी दिओ फिर किसानों नूं जिहड़ा गन्ने का बकाया राशि आ दिओ, वह कहिंदे नहीं आ। सो फिर किसान उन्हां कोल जवाब नहीं, वह कहिंदे जी यूपी दे विच, दूए दे विच, उड़ीसा दे विच, बिहार दे विच 400 रुपए नूं झोना विकदा, क्यों विकदा जे तुहाडा इंप्लीमेंटेशन। एग्जाम्पल्स जिहड़ियां वह सही नहीं हैगियां, मतलब इंप्लीमेंटेशन सही नहीं हैगी, तां असीं जिहड़े जिमीदार हैं, सानू गोभी 1 रुपए किलो अज तुहाडे सामने 87 पैसे किलो गोभी इस सीजन च बिक गई। 21वीं सदी दे विच एक फार्मर 3.5-4 महीने की फसल है गोभी की, ठीक है जी, उहदे विच उहदी गोडी, उहदे विच उहदी सारी तैयारी, उहदे विच उहदा सारा कुछ, ते मुड़ के 1 रुपए किले नूं जिहड़ा कि उहदा मेरा ख्याल उहदा सवेर नूं कट्टण तों लै के मंडी लिजाण तक दा खर्चा भी कवर नहीं करदी, ते जिमीदार की करूगा। सो अज जो ग्राउंड दे उत्ते रियलिटी आ इन्हां कंट्रियां दे विच, मैनूं एक भी एग्जाम्पल दिओ कनेडा दे विच किहड़ी चीज़ जिहड़ी सरकार रन करदी आ, तुहाडा होस्पिटल भी कारपोरेशन रन करदियां, डॉक्टर साहब इत्थे मैडिकल सिस्टम दे विच हैगे आ, वैटनरी डॉक्टर ने ज्यादा बैटर दस सकदे आ, तुहाडा सर्विस इंटेरियो दा, सर्विस कैनेडा दा ऑफिस थर्ड पार्टी प्राइवेट कंपनियां रन करदियां, तुहाडा पासपोर्ट भी थर्ड पार्टी बन के आउंदा, पर सिस्टम दे विच उस लैवल दी करप्शन नहीं हैगी। हाँ ठीक है, मैं इत्थे भी कहूंगा भी जे तुसी कहो भी 100% करप्शन फ्री आ, उहदे उत्ते भी असीं डिबेट कर सकदे आ, पर आम जिहड़ी आ लोग तुसीं असीं हैगे आ जिहड़ा 95% तक सिस्टम सारा करप्शन फ्री हैगा, आम लोगों नूं करप्शन दे नाल कोई लेना देना नहीं हैगा। सो अज जिहड़ा उत्थे दा जिहड़ा जिहड़ियां तां सरकार जिम्मेवारियां आ उह तां वैस्टर्न वर्ल्ड दीआं चाहुंदी आ, जिहड़ियां लोकां दे कोलों जिहड़े इंप्लीमेंटेशन आ, जिहड़ियां अपणियां जिम्मेवारियां आ कि लोकां नूं आ देखो तां ट्रूडो साहब ने 2,000 रुपया देता, तुसीं अपने प्रवासी मजदूरां नूं एक स्टेट तों दूजी स्टेट तक, मैं तां कई वारी इस चीज़ दे उत्ते आउंदा हुंदा, उह कहिंदे जी जिस तरीके दे नाल भारत ने पैंडेमिक हैंडल किया, वह यार वह किया की मैनू यह तो दस दियो किया की। सो यह असी गल्लां कहनी ते करनी जिहड़ा साडा फर्क है वह साडी जिहड़ी यही चीज करके जिहड़ी बराड़ साहब ने गल की, इट्स मैटर ऑफ ट्रस्ट नॉट मैटर ऑफ द लॉ। लॉ दे विच हो सकदा जिन्ने माहरां ने, क्योंकि लॉ तो साढ़े इहो जिहा जी, मैं एक पुरानी वीडियो देख रहा सी, साढ़े मिनिस्टर साहब स्पीच पढ़ते हैं किसी बाहरले कंट्री दे विच जाके, वह पता लगता उस स्पीच किसी यूरोपियन कंट्री की, वो चाह पीण लग्या दी एक्सचेंज हो गई, वह चार लाइन उहदियां ही पढ़ गया, मुड़ के पिछों सिंह साहब आउंदे आ उहनां दी स्पीच बदलदे आ, तो फिर उहनां नूं पता लगता, यह तो साडा हाल है। सो असी गल भाजी चक्कर यह आ साडी इंप्लीमेंटेशन दे उत्ते बहुत सारे क्वेश्चन ने। आओ पैनल पैनल्स दे भी सारे पैनलिस्ट दे इस दे बारे विचार लैने आ, बई जिहड़ी उत्थे जिहड़ी आह असी अज गल करदे आ साडे
किसान कह रहे हैं कि सारे साढ़े को मन चुके हैं कि साढ़े कवर रहन दियो साड़िया सारिया जिहड़ियां मद्दां आ उहदे विच जिन्नियां मर्जी अमेंडमेंट करा लो पर अज ना तो नरेंद्र मोदी साहब साढ़े ऑनरेबल प्राइम मिनिस्टर होनी ना तो वह कह रहे हैं कि असी कोई भी अमेंडमेंट करने लई तैयार हाँ जां असी जिहड़ियां बई कोई भी इहदे विच गलतियां हैगियां ऊणताइयां हैगियां तो साढ़े एग्रीकल्चर मिनिस्टर साहब भी अज यही कह रहे हैं कि यह कानून सरासर सही ने ਇਹਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਕਿਸਾਨਾਂ ਨੂੰ ਐਕਸਪਲੇਨੇਸ਼ਨ ਦਿੱਤੀ ਜਾ ਸਕਦੀ ਆ ਪਰ ਅਜੇ ਤੱਕ ਉਹ ਕਿਸੇ ਵੀ ਅਮੈਂਡਮੈਂਟ ਦੀ ਗੱਲ ਨਹੀਂ ਕਰਦੇ ਮੈਂ ਪੈਨਲਿਸਟ ਦੇ ਇਹਦੇ ਬਾਰੇ ਵਿਚਾਰ ਲੈਣੇ ਚਾਹੁੰਦਾ ਵੀ ਵਟ ਡੂ ਦੇ ਥਿੰਕ ਕਿਸਾਨ ਝੂਠ ਬੋਲ ਰਹੇ ਆ ਸਰਕਾਰ ਝੂਠ ਬੋਲ ਰਹੀ ਆ ਅਤੇ ਜਿਹੜਾ ਇਸ ਵੇਲੇ ਐਡਾ ਇੱਕ ਵੈਕਿਊਮ ਬਣਿਆ ਹੋਇਆ ਉਹ ਕਿਵੇਂ ਦੁਬਾਰਾ ਜਿਹੜਾ ਉਹ ਵੈਕਿਊਮ ਜਿਹੜਾ ਉਹ ਡਿਸਮੈਂਟਲ ਕੀਤਾ ਜਾਵੇ ਕਿਵੇਂ ਜਿਹੜੀ ਮੁੜ ਕੇ ਟੇਬਲ ਟਾਕ ਸ਼ੁਰੂ ਕੀਤੀ ਜਾਵੇ ਆਓ ਵਿਚਾਰ ਲੈਂਦੇ ਹਾਂ ਦਲਜੀਤ ਮੈਂ ਤੁਹਾਡੇ ਕੋਲੋਂ ਸ਼ੁਰੂ ਕਰਦਾ ਜੀ ਹਾਂਜੀ ਸੰਦੀਪ ਭਾਅ ਜੀ ਜਿਹੜੀਆਂ ਤੁਸੀਂ ਬਹੁਤ ਸਾਰੀਆਂ ਗੱਲਾਂ ਕਹੀਆਂ ਮੇਰੇ ਖਿਆਲ ਨਾਲ ਸਾਰੇ ਪੈਨਲਿਸਟ ਉਹਨਾਂ ਗੱਲਾਂ ਦੇ ਨਾਲ 100% ਐਗਰੀ ਹੋਣਗੇ ਕਿਉਂਕਿ ਇਹ ਬਿੱਲਾਂ ਦੇ ਵਿੱਚ ਜੇ ਕੋਈ ਖਰਾਬੀ ਕਿਸਾਨਾਂ ਨੂੰ ਲੱਗ ਜਾਂ ਸਾਨੂੰ ਇਹ ਨਹੀਂ ਲੱਗ ਰਿਹਾ ਕਿ ਇਹਨਾਂ ਬਿੱਲਾਂ ਦੇ ਵਿੱਚ ਕੋਈ ਖਰਾਬੀ ਹੈ ਜਾਂ ਨਹੀਂ ਹੈ ਉਹਦਾ ਇੱਕੋ ਇੱਕ ਰੀਜ਼ਨ ਇਹ ਆ ਕਿ ਹਿਸਟੋਰੀਕਲ ਜਿੰਨੇ ਵੀ ਇੱਦਾਂ ਦੇ ਕੋਈ ਬਣੇ ਆ ਉਹਨਾਂ ਦੀ ਕ੍ਰੈਡੀਬਿਲਟੀ ਤੇ ਹਰੇਕ ਜੋ ਵੀ ਸਰਕਾਰ ਉਹਨਾਂ ਦੀ ਰਹੀ ਹੋਵੇ ਤੇ ਮੋਸਟਲੀ ਉਹਨਾਂ ਤੇ ਕੁਐਸਚਨ ਮਾਰਕ ਲੱਗਦੇ ਰਹੇ ਨੇ ਉਹਨਾਂ ਦੀ ਇੰਪਲੀਮੈਂਟੇਸ਼ਨ ਜਿਹੜੀ ਹੈਗੀ ਆ ਉਹ ਸਾਡਾ ਜਿਹੜਾ ਸਿਸਟਮ ਆ ਉਹਦੇ ਤੋਂ ਲੋਕਾਂ ਨੂੰ ਇਹ ਉਮੀਦ ਨਹੀਂ ਹੈ ਕਿ ਇਹ ਜਿਹੜੇ ਵੀ ਬਿੱਲ ਬਣਾਏ ਆ ਵੀ ਇਹ ਪ੍ਰੋਪਰ ਤਰੀਕੇ ਦੇ ਨਾਲ ਗੌਰਮੈਂਟ ਦੀ ਬੈਕਅਪ ਦੇ ਨਾਲ ਇਹ ਇੰਪਲੀਮੈਂਟ ਵੀ ਹੋਣਗੇ ਜਿਹੜੀ ਸੈਕਿੰਡ ਗੱਲ ਇਹ ਮੈਂ ਕਹਿਣਾ ਚਾਹੁੰਦਾ ਕਿ ਖੇਤੀਬਾੜੀ ਦੇ ਵਿੱਚ ਰੈਵੋਲੂਸ਼ਨ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਆਉਣਾ ਉਹ ਬਹੁਤ ਜ਼ਰੂਰੀ ਆ ਮੇਰੇ ਖਿਆਲ ਨਾਲ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਫਿਕਰ ਵੀ ਹੈ ਕਿ ਜੇ ਅਸੀਂ ਰਵਾਇਤੀ ਫਸਲਾਂ ਅੱਡ ਕੇ ਹੋਰ ਜਿਹੜੀਆਂ ਫਸਲਾਂ ਹੈਗੀਆਂ ਨੇ ਉਹਨਾਂ ਨੂੰ ਨਾ ਬੀਜਣਾ ਸ਼ੁਰੂ ਕੀਤਾ ਤਾਂ ਸਾਡੀ ਉਪਜਾਊ ਜਿਹੜੀ ਸ਼ਕਤੀ ਹੈ ਜ਼ਮੀਨ ਦੀ ਉਹ ਵੀ ਖਤਮ ਹੋਵੇਗੀ ਉਹਦੇ ਨਾਲ ਇੱਕ ਵਾਈਡਰ ਜਿਹੜੀ ਮਾਰਕੀਟ ਆ ਉਹ ਕਿਸਾਨਾਂ ਨੂੰ ਨਹੀਂ ਮਿਲੇਗੀ ਉਹਦੇ ਨਾਲ ਕਿਸਾਨਾਂ ਨੂੰ ਹੋਰ ਸਪੋਰਟ ਹੋਵੇਗੀ ਪਰ ਉਹ ਗੱਲ ਉੱਥੇ ਆ ਜਾਂਦੀ ਹੈ ਕਿ ਜਿਹੜੀ ਕ੍ਰੈਡੀਬਿਲਿਟੀ ਜਾਂ ਟਰੱਸਟ ਜਿਹੜਾ ਹੋਣਾ ਚਾਹੀਦਾ ਆ ਉਹ ਕਿਸਾਨਾਂ ਨੂੰ ਸਰਕਾਰ ਤੋਂ ਉਹ ਹਜੇ ਤੱਕ ਨਹੀਂ ਬਣ ਸਕਿਆ ਔਰ ਕਿਸਾਨ ਇਹਦੇ ਵਿੱਚ 100% ਸਹੀ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਆਹ ਬਿੱਲਾਂ ਦੇ ਉੱਪਰ ਕਿਸਾਨ ਜਿਹੜੀ ਸਰਕਾਰ ਆ ਸਾਡੀ ਨਹੀਂ ਗੱਲ ਸੁਣ ਰਹੀ ਜੇ ਇਹ ਬਿੱਲ ਅਸੀਂ ਆਪਣੀ ਮਰਜ਼ੀ ਦੇ ਨਾਲ ਨਾ ਮਨਵਾਏ ਤਾਂ ਹੋ ਸਕਦਾ ਕਿ ਫਿਊਚਰ ਵਿੱਚ ਆਉਣ ਵਾਲੇ ਦਿਨਾਂ ਵਿੱਚ ਰੈਵੋਲੂਸ਼ਨ ਨੂੰ ਲੈ ਕੇ ਕਈ ਹੋਰ ਇੱਦਾਂ ਦੇ ਬਿੱਲ ਜਿਹੜੇ ਆ ਉਹ ਪੇਸ਼ ਕੀਤੇ ਜਾਣਗੇ ਜਿਹੜੇ ਕਿ ਹੋ ਸਕਦਾ ਕਿ ਕਿਸਾਨਾਂ ਦੇ ਅਗੇਂਸਟ ਹੋਣਗੇ ਹੁਣ ਇਹ ਐਗਜ਼ਾਮਪਲ ਦਿੱਤੀ ਹੈ ਤੁਸੀਂ ਕਿ ਗੋਭੀ ਜਿਹੜਾ ਹੈ ਮੈਂ ਖੁਦ ਜਦੋਂ ਇੰਡੀਆ ਹੁੰਦਾ ਸੀ ਤਾਂ ਕਈ ਵਾਰੀ ਉਦੋਂ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ ਸੀਗੀ ਕਿ ਫਸਲਾਂ ਦਾ ਭਾਅ ਇੰਨਾ ਹੋ ਜਾਂਦਾ ਸੀ ਕਿ ਤੁਹਾਡੀ ਕੋਸਟ ਵੀ ਨਹੀਂ ਪੂਰੀ ਉਹ ਇੰਨੀ ਅਕਲ ਨਹੀਂ ਸੀ ਪਰ ਹੁਣ ਸਮਝ ਲੱਗ ਗਈ ਹੈ ਕਿ ਕਿਸਾਨਾਂ ਦੀ ਕੀ ਦੁਰਦਸ਼ਾ ਹੁੰਦੀ ਹੋਊਗੀ ਕਿ ਜਦੋਂ ਉਹਨਾਂ ਦੀ ਕੋਸਟ ਵੀ ਨਹੀਂ ਪੂਰੀ ਹੋ ਰਹੀ ਤੇ ਸੈਕਿੰਡ ਗੱਲ ਇਹ ਹੈ ਕਿ ਇਹਦਾ ਫਰਕ ਸਰਕਾਰ ਪਏਗਾ ਜਾਂ ਸਰਕਾਰ ਟਾਸੀਆਂ ਮਸ ਨਹੀਂ ਹੋਗੀ ਮੈਨੂੰ ਲੱਗਦਾ ਕਿ ਐਜੀਟੇਸ਼ਨ ਨੇ ਪਹਿਲਾਂ ਦੇ ਨਾਲੋਂ ਹੁਣ ਇਹ ਹੋਰ ਜ਼ਿਆਦਾ ਸਟਰੋਂਗ ਹੋਇਆ ਮੈਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਐਜ਼ ਏ ਸੁਜੈਸ਼ਨ ਦਿੱਤਾ ਸੀ ਕਿ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਉਹਨਾਂ ਥਾਵਾਂ ਦੇ ਉੱਪਰ ਪ੍ਰੋਟੈਸਟ ਜ਼ਰੂਰ ਕਰਨਾ ਚਾਹੀਦਾ ਸਪੈਸ਼ਲੀ ਹੁਣ ਵੋਟਾਂ ਹੋ ਰਹੀਆਂ ਨੇ ਕਿਉਂਕਿ ਜਦੋਂ ਤੱਕ ਚਾਹੇ ਮੋਦੀ ਸਰਕਾਰ ਹੈ ਜਾਂ ਕੋਈ ਸਰਕਾਰ ਹੈ ਜਿਹੜੀ ਇਹਨਾਂ ਬਿੱਲਾਂ ਦੇ ਖਿਲਾਫ ਜਾਂ MSP ਨੂੰ ਐਗਰੀ ਨਹੀਂ ਹੋ ਰਹੀ ਉਹਨਾਂ ਤੇ ਜਦ ਤੱਕ ਪੋਲੀਟੀਕਲ ਪ੍ਰੈਸ਼ਰ ਨਹੀਂ ਪਏਗਾ ਇਹਨਾਂ ਸਰਕਾਰਾਂ ਨੇ ਆਪਣਾ ਮੂੰਹ ਜਿਹੜਾ ਹੈਗਾ ਉਹ ਨਹੀਂ ਮੋੜਨਾ ਸੋ ਮੇਰੇ ਖਿਆਲ ਨਾਲ ਜਿਹੜਾ ਇਹ ਕਿਸਾਨ ਅੰਦੋਲਨ ਹੈ ਇਹ ਹੁਣ ਹੋਰ ਜ਼ਿਆਦਾ ਸਟਰੋਂਗ ਹੋਇਆ ਕਿਉਂਕਿ ਜਿਹੜਾ ਜਥੇਬੰਦੀਆਂ ਨੇ ਆਪਣਾ ਧਿਆਨ ਜਿਹੜਾ ਡਾਇਵਰਟ ਕੀਤਾ ਆ ਉਹਨਾਂ ਸਟੇਟਾਂ ਦੇ ਵਿੱਚ ਜਿੱਥੇ ਹੋਈ ਹੋ ਰਹੀ ਆ ਤੇ ਉਹਦਾ ਅਸਰ ਵੀ ਥੋੜ੍ਹਾ ਬਹੁਤਾ ਰਿਜ਼ਲਟਸ ਦੇ ਉੱਪਰੋਂ ਪਤਾ ਚੱਲ ਰਿਹਾ ਤੋ ਬਿਲਕੁਲ ਇਹ ਸਹੀ ਦਿਸ਼ਾ ਵੱਲ ਜਾ ਰਿਹਾ ਤੇ ਇਕੋ ਸਿਸਟਮ ਨੂੰ ਜਾਂ ਸਿਸਟਮੈਟਿਕ ਜਿਹੜਾ ਕੰਪਲੀਟ ਸਿਸਟਮ ਹੈ ਜਿਹੜਾ ਕਰਪਸ਼ਨ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਬਿਨਾਂ ਕਰਪਸ਼ਨ ਤੋਂ ਉੱਥੇ ਕੋਈ ਕੰਮ ਨਹੀਂ ਹੁੰਦਾ ਇਹ ਜਿਹੜਾ ਐਜੀਟੇਸ਼ਨ ਇਹਦੇ ਵਿੱਚ ਵੀ ਇੱਕ ਬਦਲਾਅ ਜ਼ਰੂਰ ਲਿਆਵੇਗਾ ਥੈਂਕ ਯੂ ਜੀ ਮੈਂ ਬਾਕੀ ਪੈਨਲਿਸਟ ਦੇ ਵੀ ਵਿਚਾਰ ਜ਼ਰੂਰ ਲੈਣਾ ਜੀ ਕਾਲਾਂ ਕਾਫੀ ਦੇਰ ਤੋਂ ਹੋਲਡ ਤੇ ਹੈਗੀਆਂ ਦੋ ਤਿੰਨ ਉਹਨਾਂ ਨੂੰ ਜ਼ਰੂਰ ਤੁਹਾਡੇ ਰੂਬਰੂ ਕਰ ਦਈਏ ਹਾਂਜੀ ਫਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਹਾਂਜੀ ਨੈਕਸਟ ਕਾਲ ਜੀ ਕੌਣ ਸਾਹਿਬ ਬੋਲਦੇ ਜੀ ਚੈਨਲ ਵਾਈ ਤੇ ਤੁਹਾਡਾ ਸਵਾਗਤ ਹੈ ਜੀ ਹਾਂਜੀ ਸਰਗਤ ਸਾਹਿਬ ਹਾਂਜੀ ਕੌਣ ਸਾਹਿਬ ਬੋਲਦੇ ਜੀ ਹਾਂਜੀ ਮੈਂ ਕੁਲਦੀਪ ਗਰੇਵਾਲ ਬੋਲਦਾ ਹਾਂਜੀ ਗਰੇਵਾਲ ਸਾਹਿਬ ਤੁਸੀਂ ਏਅਰ ਤੇ ਪਹਿਲਾਂ ਤਾਂ ਜੁਗਵੀਰ ਨੂੰ ਜਨਮ ਦਿਨ ਦੀ ਮੁਬਾਰਕਾਂ ਥੈਂਕ ਯੂ ਜੀ ਉਹਨਾਂ ਦੀ ਤਰੱਕੀ ਬਖਸ਼ੇ ਤੇ ਬਾਕੀ ਤੁਹਾਡੀ ਗੱਲ
ਤੁਸੀਂ ਜੀ ਅਨਪੜ੍ਹ ਨਾ ਕਿਹਾ ਕਰੋ, ਤੁਸੀਂ ਪੜ੍ਹੇ ਲਿਖੇ ਹੋ ਤੇ ਤੁਹਾਡੀ ਫੈਮਿਲੀ ਵੀ ਪੜ੍ਹੀ ਲਿਖੀ ਆ, ਪੜ੍ਹੀ ਲਿਖੀ ਫੈਮਿਲੀ ਨੂੰ ਬਿਲੋਂਗ ਕਰਦੇ ਹੋ ਤੁਸੀਂ, ਇੰਨਾ ਕੁ ਤੁਹਾਨੂੰ ਪਤਾ। ਥੈਂਕ ਯੂ ਜੀ, ਥੈਂਕ ਯੂ ਜੀ। ਹਾਂਜੀ ਹਾਂਜੀ, ਬਹੁਤ ਨੌਲੇਜ ਹੈ ਤੁਹਾਨੂੰ। ਤੇ ਬਾਕੀ ਕਿਸਾਨੀ ਮੁੱਦੇ ਤੇ ਤਾਂ ਜੀ ਗੱਲ ਇਹ ਸੰਕਾ ਸਾਹਿਬ, ਇਹ ਤਾਂ ਹਜੇ ਬਿੱਲ ਉਹਦੇ ਕੋਲ ਬਹੁਤ ਝੋਲੇ ਚ ਆ ਜੀ। ਯੂਨੀਅਨ ਦਾ ਵੀ ਹੈ ਬਿੱਲ, ਉਹ ਵੀ ਉਹਨੇ ਪਾਸ ਕਰ ਦਿੱਤਾ, ਉਹ ਤਾਂ ਪਤਾ ਹੀ ਨਹੀਂ ਵੀ ਬੰਦਾ ਸਟ੍ਰਾਈਕ ਹੀ ਨਹੀਂ ਕਰ ਸਕਦਾ, 12 ਘੰਟੇ ਕੰਮ ਵੀ ਲੈ ਸਕਦੀਆਂ ਕੰਪਨੀਆਂ ਉਹ ਤੋਂ। ਉਹ ਤਾਂ ਕਹਿੰਦਾ ਵੀ 4 ਸੈਕਟਰ ਰੱਖਣੇ ਆ ਮੈਂ ਸਿਰਫ, ਉਹਦੇ ਚ ਬਸ ਭਾਈਵਾਲ ਰੱਖਣੀ ਆ, ਬਾਕੀ ਸਾਰੇ ਸੈਕਟਰ ਪ੍ਰਾਈਵੇਟ ਕਰ ਦੇਣੇ ਜੀ। ਹਾਂ ਇੰਨੇ ਆ ਝੋਲੇ ਚ ਉਹਦੇ। ਬਿਲਕੁਲ ਜੀ, ਬਿਲਕੁਲ, ਡੈਫੀਨੇਟਲੀ ਜੀ। ਕਿਉਂਕਿ ਉਹਨਾਂ ਦੀ ਤਾਂ ਇਹਨਾਂ ਨੇ ਸਾਫ਼ ਵੀ ਕਹਿ ਦਿੱਤਾ ਜੀ, ਉਹ ਕਹਿੰਦੇ ਗਵਰਨਮੈਂਟ ਇਜ਼ ਨਾਟ ਦਾ ਇਨ ਦਾ ਬਿਜ਼ਨਸ ਟੂ ਡੂ ਬਿਜ਼ਨਸ। ਹਾਂਜੀ ਹਾਂਜੀ, ਸਮਾਲ ਬੈਂਕ ਹਾਂਜੀ ਵੱਡੀਆਂ ਬੈਂਕਾਂ ਚ ਮਰਜ ਹੋ ਜਾਣਗੀਆਂ, ਕਹਿੰਦਾ ਚਿੰਤਾ ਖਤਮ ਹੁੰਦੀ ਹੈ, ਸਭ ਉਹਨਾਂ ਨੇ ਕਰ ਲੈਕਚਰ ਦਿੱਤਾ। ਹਾਂਜੀ ਹਾਂਜੀ ਹਾਂ, ਓਕੇ ਸੰਗਤ ਸਾਹਿਬ, ਥੈਂਕ ਯੂ ਜੀ, ਥੈਂਕ ਯੂ ਜੀ, ਥੈਂਕ ਯੂ ਜੀ, ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ, ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ। ਹੈਲੋ ਜੀ, ਹੈਲੋ, ਹਾਂਜੀ ਚੈਨਲ ਵਾਈਜ਼ ਤੇ ਤੁਹਾਡਾ ਸਵਾਗਤ ਹੈ ਜੀ, ਕੌਣ ਸਾਹਿਬ ਬੋਲਦੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਸ਼ਰਮਾ ਬੋਲ ਰਿਹਾ ਜੀ। ਹਾਂਜੀ ਸ਼ਰਮਾ ਜੀ, ਹਾਂਜੀ ਤੁਸੀਂ ਏਅਰ ਤੇ ਆ। ਹਾਂਜੀ ਸਰ ਜੀ, ਮੈਂ ਤੁਹਾਨੂੰ ਇੱਕ ਚੀਜ਼ਾਂ ਕਹਿਣਾ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਜੈਸਪੀ ਸਪੋਰਟ, ਆਪਾਂ ਤੁਸੀਂ ਸਪੋਰਟ ਕਿਸਾਨਾਂ ਦੀ ਕਰ ਰਹੇ ਹੋ ਜਾਂ ਤੁਸੀਂ ਫਾਰਮਰ ਬਿੱਲ ਦੀ ਸਪੋਰਟ ਦੀ ਗੱਲ ਕਰ ਰਹੇ ਹੋ? ਅਸੀਂ ਤਾਂ ਜੀ ਹਰੇਕ ਬੰਦੇ ਦੀ ਸਪੋਰਟ ਕਰ ਰਹੇ ਹਾਂ ਜੀ ਇਸ ਵੇਲੇ ਜਿਹੜੇ, ਹਾਂਜੀ ਇਸ ਵੇਲੇ ਜਿਹੜੇ ਫਾਰਮਰਸ ਪ੍ਰੋਟੈਸਟ ਕਰ ਰਹੇ ਆ ਜੀ, ਮੈਂ ਉਹਨਾਂ ਦੀ ਸਪੋਰਟ ਕਰ ਰਿਹਾ। ਜੇ ਤੁਸੀਂ ਕਹੋ ਵੀ ਮੈਂ ਬਿੱਲਾਂ ਦੀ ਸਪੋਰਟ ਕਰ ਰਿਹਾ ਜੀ, ਮੈਂ ਉਹਨਾਂ ਦੀ ਬਿੱਲਾਂ ਦੀ ਸਪੋਰਟ ਨਹੀਂ ਕਰ ਰਿਹਾ, ਮੈਂ ਤੁਹਾਨੂੰ ਇਹ ਦੱਸ ਦਿੰਦਾ ਜੀ, ਬਿੱਲਾਂ ਨੂੰ ਮੈਂ ਐਨਾਲਾਈਜ਼ ਕਰ ਰਿਹਾ ਮੈਂ ਉਹਦੇ ਵਿੱਚ। ਸਰ ਮੈਂ ਤੁਹਾਨੂੰ ਪਲੀਜ਼ ਇਹੀ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਮਤਲਬ ਕਿ ਪ੍ਰੋਗਰਾਮ ਸ਼ੁਰੂ ਹੋਇਆ ਜੋ ਤੁਸੀਂ ਕਿਹਾ ਵੀ 100% ਬਿੱਲ ਠੀਕ ਨੇ ਜਾਂ 100% 90% ਬਿੱਲ ਠੀਕ ਨੇ, ਤਾਂ ਮਤਲਬ ਫਿਰ ਤੁਸੀਂ ਯੈਸ ਵੀ ਸਪੋਰਟ ਫਾਰਮਰ ਦੀ ਕਿਸ ਤਰ੍ਹਾਂ ਸਪੋਰਟ ਕਰ ਰਹੇ ਹੋ? ਜੇ ਤੁਸੀਂ ਇਹੀ ਕਹਿਤਾ ਪਹਿਲਾਂ ਸ਼ੁਰੂ ਦੇ ਵਿੱਚ ਵੀ ਅਸੀਂ 90% ਜਾਂ 100% ਬਿੱਲ ਠੀਕ ਨੇ, ਮੇਰੇ ਖਿਆਲ ਨਾਲ ਸ਼ੁਰੂ ਚ ਤੁਹਾਨੂੰ ਇਹ ਕਹਿਣਾ ਆਪਣਾ, ਮੇਰੇ ਖਿਆਲ ਨਾਲ ਤੁਸੀਂ ਇਹ ਨਾ ਉਹ ਠੀਕ ਰਹੂਗਾ। ਠੀਕ ਹੈ ਜੀ, ਕਿਉਂਕਿ ਹੁਣ ਜੇ ਮੰਡੀਆਂ ਦੀ ਗੱਲ ਕਰਦੇ ਹਾਂ, ਮੰਡੀਆਂ ਤੁਸੀਂ ਦੇਖੋ ਇਹ ਖੁੱਲੀ ਮੰਡੀ ਚੋਂ ਗੱਲ ਕਰ ਰਿਹਾ ਤਾਂ 1976 ਦਾ ਬਿੱਲ ਆਲਰੇਡੀ। ਸੈਕਿੰਡਲੀ ਪ੍ਰਾਈਵੇਟ ਮੰਡੀ ਦੀ ਗੱਲ ਕਰ ਰਹੇ ਹਾਂ, ਜੇ ਇਹ ਪ੍ਰਾਈਵੇਟ ਮੰਡੀ ਦੇ ਵਿੱਚ ਇਹ ਘੱਟ ਟੈਕਸ ਲਗਾ ਕੇ ਕਿਸਾਨਾਂ ਨੂੰ ਥੋੜੇ ਦੋ ਸਾਲਾਂ ਵਾਸਤੇ ਜ਼ਿਆਦਾ ਆਪਣੀ ਪੇ ਕਰਨਗੇ, ਉਦੋਂ ਬਾਅਦ ਇਹਨਾਂ ਸਰਕਾਰੀ ਮੰਡੀ ਖਤਮ ਕਰ ਦੇਣੀ, ਸਾਰਾ ਕੁਛ ਪ੍ਰਾਈਵੇਟ ਸੈਕਟਰ ਦੇ ਹੱਥ 'ਚ ਆ ਜਾਣਾ। ਉਹੀ ਜਿਵੇਂ ਆਪਣੇ ਪੰਜਾਬ 'ਚ ਰੋਡਵੇਜ਼ ਦਾ ਹਾਲ ਹੋਇਆ ਜਾਂ BSNL ਦਾ ਹਾਲ ਹੋਇਆ, ਸਾਰਾ ਕੁਛ ਇਹ ਮੰਡੀਆਂ ਦਾ ਵੀ ਹਾਲ ਹੋਊਗਾ। ਬਿਲਕੁਲ ਜੀ, ਕਿੰਨੇ ਲੋਕ ਲੱਗੇ ਰਹੇ ਨੇ ਜੀ, ਆਪਾਂ ਮੰਡੀਆਂ ਨੇੜੇ ਚਾਹੀਦੀਆਂ ਨੇ, ਜਿਵੇਂ ਆਪਣੇ ਇਹ ਕਹਿੰਦੇ ਨੇ ਆਪਣੇ ਖੇਤੀ ਮੰਤਰੀ ਨੇ ਕਿਹਾ, ਆਪਣਾ ਮੋਦੀ ਸਾਹਿਬ ਨੇ ਕਿਹਾ ਵੀ 86% ਜਿਹੜੇ ਲੋਕ ਨੇ 5 ਹੈਕਟਰ ਤੋਂ ਘੱਟ ਉਹਨਾਂ ਕੋਲੇ, 5 ਕਿੱਲਿਆਂ ਤੋਂ ਘੱਟ ਉਹਨਾਂ ਕੋਲੇ ਜ਼ਮੀਨ ਹੈ ਜੀ, ਉਹ ਬੰਦੇ ਤੁਸੀਂ ਦੇਖੋ ਆਪਣੀ ਜ਼ਮੀਨ ਆਪਣੇ ਫਸਲ ਲੈ ਕੇ ਕਿੱਥੋਂ ਤੱਕ ਵੇਚਣ ਜਾਣਗੇ? ਉਹਨੂੰ ਤਾਂ ਚਾਹੀਦੇ ਵੀ ਮੰਡੀਆਂ ਨੇੜੇ ਹੋਣੇ ਚਾਹੀਦੀਆਂ। ਬਿਲਕੁਲ, ਪਹਿਲਾਂ ਲੋਕ ਇਹ ਕਹਿੰਦੇ ਰਹੇ ਜੀ ਮੰਡੀਆਂ ਸਾਡੇ ਨੇੜੇ ਚਾਹੀਦੀਆਂ ਨੇ, ਹੁਣ ਉਹ ਮੰਡੀ ਚੀਜ਼ਾਂ ਨੂੰ ਕਹਿੰਦੇ ਨੇ ਮੰਡੀ ਤੁਸੀਂ ਮਰਜ਼ੀ ਵੇਚ ਲਓ, ਉਹ ਕਿਵੇਂ ਪੋਸੀਬਲ ਉਹਨਾਂ ਲੋਕਾਂ ਵਾਸਤੇ? ਫਿਰ ਆਪਾਂ ਗੱਲ ਕਰਦੇ ਜੀ ਆਪਾਂ ਅਸੈਂਸ਼ੀਅਲ ਕਮੋਡਿਟੀਜ਼ ਜਿਹੜੀਆਂ ਹੈਗੀਆਂ, ਉਹਦੇ ਆਪਾਂ ਕਹਿੰਦੇ ਜੀ ਤੁਸੀਂ ਸਟੋਰੇਜ ਵਾਸਤੇ ਕਿੰਨਾ ਮਰਜ਼ੀ ਸਟੋਰ ਕਰ ਸਕਦੇ ਹੋ, ਤੇ ਤੁਸੀਂ ਉਨੀ ਦੇਰ ਸਟੋਰ ਕਰ ਸਕਦੇ ਹੋ ਜਿੰਨੀ ਦੇਰ ਉਹਦੀ ਦੋ ਗੁਣਾ ਕੀਮਤ ਨਾ ਹੋ ਜਾਏ। ਇਹ ਆਪਣੀ ਜਨਰਲ ਪਬਲਿਕ ਦੇ ਵੀ ਕਿੱਥੇ ਆਪਣੇ ਦੱਸੋ ਵੀ ਉਹਨਾਂ ਦੇ ਕਿਸ ਤਰ੍ਹਾਂ ਉਹਨਾਂ ਦੇ ਫੇਵਰ 'ਚ ਆਏ, ਇਹ ਤਾਂ ਹਰ ਕਿਸੇ ਦੀ ਫੇਵਰ 'ਚ ਨਹੀਂ ਹੈ। ਫਿਰ ਕੰਟਰੈਕਟ ਫਾਰਮਿੰਗ ਦੀ ਗੱਲ ਕਰਦੇ ਹਾਂ, ਕੰਟਰੈਕਟ ਫਾਰਮਿੰਗ ਦੇ ਵਿੱਚ ਬੰਦੇ ਕੋਲ ਜਿਹੜੇ ਕਿਸਾਨ ਹੈ ਉਹਦੇ ਕੋਲ ਇਹ ਫੈਸਿਲਿਟੀ ਵੀ ਹੈ ਨਹੀਂ ਵੀ ਤੁਸੀਂ ਜਾ ਕੇ ਕੋਰਟ ਦੇ ਵਿੱਚ ਉਹਨਾਂ ਕਿਸੇ ਜਿਹੜੇ ਤੁਹਾਡੇ ਕੰਟਰੈਕਟ ਫਾਰਮਿੰਗ ਕਰਵਾਉਣਗੇ ਉਹਨਾਂ ਦੇ ਅਗੇਂਸਟ ਜਾ ਕੇ ਤੁਸੀਂ ਕੋਰਟ 'ਚ ਵੀ ਜਾ ਸਕੋ। ਤੁਸੀਂ ਮੈਨੂੰ ਇਹ ਪੁੱਛਣਾ ਵੀ ਉਹਨਾਂ ਦੇ ਕਿਵੇਂ, ਤੁਸੀਂ ਸੋਚ ਰਹੇ ਹੋ ਵੀ ਕਿਸੇ ਕਿਸਾਨਾਂ ਦੇ ਕਿਵੇਂ ਫੇਵਰ 'ਚ ਹੋ ਸਕਦਾ? ਮੈਂ ਦੱਸ ਦਿੰਦਾ ਜੀ, ਜੇ ਹੁਣ ਤੁਸੀਂ ਮੈਨੂੰ ਉਸ ਪਾਸੇ ਬਿਠਾਉਣਾ ਨਾ, ਦੂਜੇ ਪਾਸੇ ਹੈ ਤਾਂ ਮੈਂ ਆਲਵੇਜ਼ ਕਿਸਾਨਾਂ ਵਾਲੇ, ਕਿਉਂਕਿ ਮੈਂ ਆਪ ਕਿਸਾਨ ਹੈ ਜੀ, ਮੈਂ ਕਿਸਾਨ ਦਾ ਪੁੱਤਰ ਨਹੀਂ ਜੀ, ਮੈਂ ਆਪ ਕਿਸਾਨ ਹੈ। ਕਿਉਂਕਿ ਸਾਡੇ ਤਾਂ ਮੇਰਾ ਖਿਆਲ 4-5 ਪੁਸ਼ਤਾਂ ਤੋਂ ਬਾਅਦ ਖੇਤੀ ਮੇਰਾ ਖਿਆਲ ਮੈਂ ਕੀਤੀ ਹੈ ਜੀ, ਮੇਰੇ ਫਾਦਰ ਸਾਹਿਬ ਨੇ ਵੀ ਨਹੀਂ ਕੀਤੀ, ਮੇਰੇ ਗ੍ਰੈਂਡਫਾਦਰ ਸਾਹਿਬ ਨੇ ਵੀ ਨਹੀਂ ਕੀਤੀ, ਗ੍ਰੇਟ ਗ੍ਰੈਂਡਫਾਦਰ ਸਾਹਿਬ ਨੇ ਵੀ ਖੇਤੀ ਨਹੀਂ ਕੀਤੀ। ਸੋ ਮੈਂ ਕਿਸਾਨ ਦਾ ਪੁੱਤਰ ਨਹੀਂ ਜੀ, ਮੈਂ ਕਿਸਾਨ ਹੈ। ਪਰ ਜੇ ਹੁਣ ਤੁਸੀਂ ਮੈਨੂੰ ਦੂਸਰੇ ਪਾਸੇ ਬਿਠਾਲਦੇ ਆ, ਤਾਂ ਉਹਦੇ ਵਿੱਚ ਜਿਹੜੀ ਤੁਸੀਂ ਆਹ ਗੱਲ ਕੀਤੀ ਆ ਵੀ ਹਾਂ ਬਈ ਜਿਹੜੀ ਆਪਣੇ ਜਿਹੜੀਆਂ ਅਜੈਂਸ਼ੀਅਲ ਕਮੋਡਿਟੀਜ਼ ਦੀ, ਅਜੈਂਸ਼ੀਅਲ ਕਮੋਡਿਟੀਜ਼ ਕੈਨੇਡਾ ਦੇ ਵਿੱਚ ਵੀ ਹੈਗੀਆਂ, ਪਰ ਇੱਥੇ ਜਿਹੜਾ ਪ੍ਰੋਟੈਕਸ਼ਨ ਆ, ਜਿਹੜਾ ਅਮੀਰ ਅਤੇ ਗਰੀਬ ਨੂੰ ਜਿਹੜਾ ਖਾਣਾ ਆ ਉਹ ਜ਼ਰੂਰ ਮੁਹੱਈਆ ਕਰਵਾਇਆ ਜਾਂਦਾ। ਜਿਹੜਾ ਗਰੀਬ ਦੀ ਹੈਲਪ ਆ ਉਹ ਸੋਸ਼ਲ ਵੈਲਫੇਅਰ ਆ ਇੱਥੇ ਜੀ ਸਿਸਟਮ, ਉਹਦੇ ਤਹਿਤ ਦਿੱਤੀ ਜਾਂਦੀ ਆ। ਕੀ ਗਵਰਨਮੈਂਟ ਕੋਲ ਉਹਦਾ ਬਦਲ ਹੈਗਾ? ਤੁਸੀਂ ਕਾਪੀ ਤਾਂ ਕੈਨੇਡਾ ਵਾਲੇ ਦੀ ਕਰਦੇ ਆ, ਪਰ ਤੁਸੀਂ ਜਿਹੜਾ ਉਹਦਾ ਇੰਪਲੀਮੈਂਟੇਸ਼ਨ ਹੈ ਉਹ ਤੁਹਾਡੇ ਕੋਲ ਕਿੱਥੇ ਆ? ਤੁਸੀਂ ਜਿਹੜਾ ਉੱਥੇ ਤੁਹਾਡੇ ਕੋਲ 80 ਕਰੋੜ 130 ਕਰੋੜ 'ਚੋਂ ਤਕਰੀਬਨ 80 ਕਰੋੜ ਦੀ ਆਬਾਦੀ ਆ ਜਿਹੜੀ ਤੁਹਾਡੀ ਪਾਵਰਟੀ ਲਾਈਨ ਤੋਂ ਥੱਲੇ ਰਹਿ ਰਹੀ ਆ, ਜਿਹਨੂੰ ਤੁਸੀਂ ਰਾਸ਼ਨ ਕਾਰਡਾਂ ਦੇ ਉੱਤੇ ਰਾਸ਼ਨ ਵੰਡ ਰਹੇ ਆ, ਤੁਸੀਂ ਉਹ ਕੀ ਮੁੜ ਕੇ ਕਾਰਪੋਰੇਟ ਤੋਂ ਬਾਏ ਕਰਕੇ ਵੰਡੋਗੇ?
इंप्लीमेंटेशन उहदी कित्थे गई हुण तुसीं मंडियां दी गल कीती आ मंडियां किसान को मैं तो आप कहना जी मैं अगे इसे चीज़ की वकालत पर मैं गल करदा वर्डिंग की वर्डिंग कैन बी ब्यूटीफुल मैं वर्डिंग की उसले गल कीती सी वर्डिंग शुड माइट बी 100% ट्रू पर इंप्लीमेंटेशन जिहड़ी आ ਤੁਹਾਡੀਆਂ ਤਾਂ ਆਪਣੀਆਂ ਬਣਾਈਆਂ ਹੋਈਆਂ ਜਿਹੜੀਆਂ ਹੁਣੇ ਨੋਟਬੰਦੀ ਤੇ GST ਤੇ ਤੁਹਾਡਾ ਤਾਂ ਉਹੀ ਅਜੇ ਤੱਕ ਸੂਤ ਨਹੀਂ ਆ ਰਿਹਾ ਅੱਜ ਤੱਕ ਸੂਤ ਨਹੀਂ ਆ ਰਿਹਾ ਅਜੇ ਤਾਂ GST ਦੇ ਉੱਤੇ ਅਮੈਂਡਮੈਂਟ ਹੋ ਰਹੀਆਂ ਸੋ ਮੈਂ ਗੱਲ ਇਹ ਕਰਦਾ ਜੀ ਮੈਂ ਵਰਡਿੰਗ ਤੇ ਇੰਪਲੀਮੈਂਟੇਸ਼ਨ ਸੋ ਉਹਦੇ ਵਿੱਚ ਬਹੁਤ ਵੱਡਾ ਫਰਕ ਹੈਗਾ ਜੇ ਜ਼ਿਮੀਦਾਰ ਕੋ ਅਲਟਰਨੇਟ ਹੋਣ ਪਰ ਤੁਹਾਡੇ ਸਾਹਮਣੇ BSNL ਤੁਸੀਂ ਬਹੁਤ ਵਧੀਆ ਐਗਜ਼ਾਮਪਲ ਦਿੱਤੀ ਮੈਂ ਤੁਹਾਨੂੰ Jio ਦੀ ਐਗਜ਼ਾਮਪਲ ਦੇ ਕੇ ਪਹਿਲਾਂ ਸ਼ੁਰੂ ਕੀਤੀ ਐਗਜ਼ਾਮਪਲਾਂ ਜੇ ਵਧੀਆ ਹੋਣ ਫਿਰ ਤਾਂ ਰੂਲ ਉਹਨਾਂ ਕਾਨੂੰਨਾਂ ਦੇ ਵਿੱਚ ਗਲਤ ਕੋਈ ਨਹੀਂ ਸੋ ਸਭ ਤੋਂ ਵੱਡਾ ਪੰਗਾ ਜੀ ਇੰਪਲੀਮੈਂਟੇਸ਼ਨ ਦਾ ਹੈਗਾ ਬਾਕੀ ਵੀ ਪੈਨਲਿਸਟ ਦੇ ਵਿਚਾਰ ਲੈ ਲੈਣੇ ਇਸੇ ਮੁੱਦੇ ਦੇ ਉੱਤੇ ਵੀ ਕੀ ਉਹਦੀ ਇੰਪਲੀਮੈਂਟੇਸ਼ਨ ਦੇ ਉੱਤੇ ਗਲਤ ਹੈਗਾ ਜਾਂ ਉਹਨਾਂ ਦੀ ਵਰਡਿੰਗ ਹੀ ਗਲਤ ਹੈਗੀ ਆ ਜਿਹੜੇ ਲਾਅ ਹੈਗੇ ਆ ਬਰਾੜ ਸਾਹਿਬ ਮੈਂ ਤੁਹਾਡੇ ਕੋਲੋਂ ਸ਼ੁਰੂ ਕਰ ਲੈਣਾ ਹਾਂ ਮੈਂ ਥੋੜਾ ਜਿਹਾ ਸੰਗਾ ਸਾਹਿਬ ਕੰਟਰੈਕਟ ਫਾਰਮਿੰਗ ਦੇ ਬਾਰੇ ਗੱਲ ਕਰਨਾ ਚਾਹਾਂ ਕੰਟਰੈਕਟ ਫਾਰਮਿੰਗ ਜਿਹੜੀ ਹੈਗੀ ਆ ਨਾ ਮੇਰੇ ਹਿਸਾਬ ਨਾਲ ਕੋਈ ਬਹੁਤ ਵਧੀਆ ਚੀਜ਼ ਨਹੀਂ ਹੈਗੀ ਜੀ ਉਹਦਾ ਕਾਰਨ ਇਹ ਹੈ ਕਿ ਕੰਟਰੈਕਟ ਫਾਰਮਿੰਗ ਦੇ ਵਿੱਚ ਫਾਰਮਰ ਜਿਹੜਾ ਹੈ ਨਾ ਉਹ ਬੰਦ ਜਾਂਦਾ ਜੀ ਜਿਸ ਵਜ੍ਹਾ ਮੈਂ ਠੇਕੇਦਾਰ ਹਾਂ ਮੈਂ ਕਹਿੰਦਾ ਜੀ ਤੁਸੀਂ ਆਹ ਉਗਾਓ ਠੀਕ ਹੈ ਉਸ ਤੋਂ ਬਾਅਦ ਮੈਂ ਬੰਦ ਗਿਆ ਫਿਰ ਜਿਵੇਂ ਤੁਸੀਂ ਕਿਹਾ ਵੀ ਟਮਾਟਰ ਉਹ ਚੁੱਕੇ ਹੀ ਨਹੀਂ ਹਾਂਜੀ ਫਾਰਮਰ ਕਿੱਦਾਂ ਜਾਊਗਾ ਫਿਰ ਉਹਨੂੰ ਮੁੜ ਕੇ ਠੀਕ ਹੈ ਨਾ ਫਾਰਮਰ ਤਾਂ ਨਹੀਂ ਤਾਂ ਇਸ ਕਰਕੇ ਵੇਚੇ ਨਾ ਵੀ ਚਲੋ ਜੀ ਮੈਨੂੰ ਚੁੱਕੂਗਾ ਚੁੱਕਣ ਲੱਗੇ ਭੱਜ ਗਏ ਫਿਰ ਕਾਹਦੀ ਮਤਲਬ ਈਸਟ ਇੰਡੀਆ ਕੰਪਨੀ ਦਾ ਇਹੀ ਚੱਕਰ ਪਿਆ ਸੀ ਨਾ ਜਦੋਂ 1857 ਦੀ ਰਿਵੋਲਟ ਹੋਈ ਸੀ ਉਹਦੇ 'ਚ ਇੱਕ ਫੈਕਟਰ ਕੰਟਰੈਕਟ ਫਾਰਮਿੰਗ ਦਾ ਸੀਗਾ ਉਹ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਉਹਦੇ ਵਿੱਚ ਇੰਡੀਗੋ ਫਾਰਮਿੰਗ ਉਹਨਾਂ ਨੇ ਕਰਵਾਈ ਸੀ ਉਹਨਾਂ ਨੇ ਇੰਡੀਗੋ ਫਾਰਮਿੰਗ ਦੇ ਵਿੱਚ ਲੋਕਾਂ ਨੂੰ ਪੈਸੇ ਨਹੀਂ ਸੀ ਦਿੱਤੇ ਇਹਦੇ ਕਰਕੇ ਬੜਾ ਹੀ ਰੋਸ ਹੋਇਆ ਸੀਗਾ ਸੋ ਇਹ ਜਿਹੜੀ ਚੀਜ਼ ਹੈ ਨਾ ਕੰਟਰੈਕਟ ਫਾਰਮਿੰਗ ਇਜ਼ ਮੇਰੇ ਹਿਸਾਬ ਨਾਲ ਕੋਈ ਬਹੁਤ ਅੱਛੀ ਚੀਜ਼ ਨਹੀਂ ਹੈਗੀ ਬਿਕੋਜ਼ ਪਤਾ ਨਹੀਂ ਮੁੜ ਕੇ ਠੇਕੇ ਦਾ ਚੁੱਕਦਾ ਕਿ ਨਹੀਂ ਚੁੱਕਦਾ ਪੈਸੇ ਦਿੰਦਾ ਕਿ ਨਹੀਂ ਦਿੰਦਾ ਫਿਰ ਤੁਸੀਂ ਕੋਰਟ 'ਚ ਕੇਸ ਨਹੀਂ ਕਰ ਸਕਦੇ ਬਰਾੜ ਸਾਹਿਬ ਦੇਖੋ ਦੋ ਚੀਜ਼ਾਂ ਹੈਗੀਆਂ ਜਿਹੜਾ ਜ਼ਿਮੀਦਾਰ ਦੀ ਫਸਲ ਹੈ ਸਾਰੀ ਨੇਚਰ ਦੇ ਉੱਤੇ ਨਿਰਭਰ ਕਰਦੀ ਆ ਉਹ ਤਾਂ ਬਹੁਤ ਰਿਸਕੀ ਕੰਮ ਹੈ ਮੈਂ ਇਹੀ ਗੱਲ ਕਰਦਾ ਨਾ ਜਿਸਲੇ ਹੁਣ ਤੁਸੀਂ ਇਹ ਕਰ ਦਿੱਤਾ ਵੀ ਮੈਂ ਆਹ ਰੇਟ ਦੇਣਾ 10 ਰੁਪਏ ਕਿਲੋ ਚੀਜ਼ ਲੈਣੀ ਆ ਪਰ ਮੈਂ ਕੁਆਲਿਟੀ ਆਹ ਲੈਣੀ ਆ ਜ਼ਿਮੀਦਾਰ ਦੀ ਤਾਂ ਕੁਆਲਿਟੀ ਜ਼ਿਮੀਦਾਰ ਦੇ ਹੱਥ 'ਚ ਹੀ ਹੈ ਨਹੀਂ ਅੱਜ ਤੁਹਾਡੇ ਸਾਹਮਣੇ ਇੱਥੇ ਮੇਰਾ ਖਿਆਲ ਗੁਜਰਾਤ ਦਾ ਇੱਕ ਦੂਆ ਸੀ ਝੋਨਾ ਉਹਦਾ ਅਜੇ ਤੱਕ ਘਰ ਦੇ ਵਿੱਚ ਰੁਲ ਰਿਹਾ ਸੀ ਉਹ ਕਹਿੰਦੇ ਜੀ ਤੇਰੇ ਵਿੱਚ ਫਲਾਨੇ ਕੈਮੀਕਲ ਦੀ ਮਾਤਰਾ ਉਹ ਕਹਿੰਦਾ ਮੈਂ ਜਿੱਥੇ ਮਰਜ਼ੀ ਮੇਰੇ ਕੋਲੋਂ ਮੰਦਰ ਲੈ ਜਾਓ ਜਿੱਥੇ ਮਰਜ਼ੀ ਲੈ ਜਾਓ ਮੈਂ ਉਹ ਕੈਮੀਕਲ ਵਰਤਿਆ ਹੀ ਨਹੀਂ ਉਹ ਕਹਿੰਦਾ ਮੈਂ ਕਿਹਾ ਮੈਨੂੰ ਰਿਪੋਰਟ ਦਿਓ ਕਹਿੰਦਾ ਰਿਪੋਰਟ ਨਹੀਂ ਦੇ ਰਿਹਾ ਮਤਲਬ ਕੀ ਆ ਜੀ ਜਿਹੜੇ ਉਹ ਕੰਟਰੈਕਟਰਸ ਹੈਗੇ ਆ ਜਿਹੜੇ ਕਾਰਪੋਰੇਟ ਹੈਗੇ ਆ ਉਹਨਾਂ ਦੇ ਇੰਨੇ ਫਾਈਨ ਪ੍ਰਿੰਟ ਅੱਜ ਤੱਕ ਮੈਂ ਰੀਅਲ ਸਟੇਟ ਦੇ ਵਿੱਚ ਆ ਬਰਾੜ ਸਾਹਿਬ ਤੁਸੀਂ ਕੈਨੇਡਾ ਦੇ ਵਿੱਚ ਪ੍ਰਾਪਰਟੀਆਂ ਖਰੀਦੀਆਂ ਹੋਣੀਆਂ ਵੇਚੀਆਂ ਹੋਣੀਆਂ ਮੈਂ ਦਾਅਵੇ ਨਾਲ ਕਹਿ ਦਿੰਦਾ ਸਾਡੇ ਵੀ 15% 20% ਸਾਡੇ ਰਿਐਲਟਰ ਹੋਣੇ ਜਿਹਨੇ ਆਫਰ ਦੇ ਫਾਈਨ ਪ੍ਰਿੰਟ ਨਹੀਂ ਪੜ੍ਹੇ ਤੁਸੀਂ ਤਾਂ ਕੰਜ਼ਿਊਮਰ ਆ ਤੁਸੀਂ ਤਾਂ ਕਦੇ ਪੜ੍ਹੇ ਹੀ ਨਹੀਂ ਹੋਣੇ ਤੁਸੀਂ ਤਾਂ ਇੱਕ ਮੇਰੇ ਟਰੱਸਟ ਦੇ ਉੱਤੇ ਕਰੀ ਜਾਂਦੇ ਆ ਪਰ ਜਦੋਂ ਕੋਰਟ ਦੇ ਵਿੱਚ ਜਾਣਾ ਫਿਰ ਉਹ ਫਾਈਨ ਲਾਈਨਾਂ ਜਿਹੜੀਆਂ ਉਹ ਸਾਰੀਆਂ ਜਿਹੜੀਆਂ ਉਹ ਰੀਡ ਹੁੰਦੀਆਂ ਸੋ ਜਿਹੜੀ ਕਿਸਾਨ ਦੀ ਕੰਟਰੈਕਟਿੰਗ ਹੈ ਉਹਦੇ ਉੱਤੇ ਬਹੁਤ ਵੇਰੀਏਸ਼ਨਸ ਹੈਗੀਆਂ ਉਹਦੇ ਵਿੱਚ ਫਿਰ ਕੀ ਹੁੰਦਾ ਜੀ ਫਿਰ ਕੰਟਰੈਕਟਰ ਜਦੋਂ ਦੇਖਦਾ ਵੀ ਬਾਹਰ ਮੈਨੂੰ ਹੁਣ 3 ਰੁਪਏ ਕਿਲੋ ਟਮਾਟਰ ਮਿਲਦਾ ਮੈਂ ਬਰਾੜ ਸਾਹਿਬ ਨਾਲ ਕੰਟਰੈਕਟ ਕੀਤਾ 70 ਰੁਪਏ ਕਿਲੋ ਲੈਣ ਦਾ ਹੁਣ ਮੈਂ ਉਹ 'ਚ ਨੁਕਸ ਲੱਭਦਾ ਕਿਉਂਕਿ ਮੈਂ ਖਰੀਦਣਾ ਉਧਰੋਂ ਆ ਮੈਂ ਆਪਣਾ ਪੈਸਾ ਬਚਾਉਣਾ ਸੋ ਇੰਪਲੀਮੈਂਟੇਸ਼ਨ ਜਿਹੜੀ ਆ ਨਾ ਬਰਾੜ ਸਾਹਿਬ ਉਹ ਚੱਕਰ ਫਾਰਮਰ ਤਾਂ ਬੰਦ ਗਿਆ ਨਾ ਫਾਰਮਰ ਨੇ ਤਾਂ ਉਗਾ ਤਾ ਫਾਰਮਰ ਨੇ ਤਾਂ ਵੇਚਣਾ ਹੀ ਆ ਉਹਨੂੰ ਕੰਟਰੈਕਟਰ ਨੂੰ ਪਤਾ ਕਿ ਇਹਨੇ ਵੇਚਣਾ ਯਾ ਫਿਰ ਤਾਂ ਫਾਰਮਰ ਦੇ ਨਾਲ ਤਾਂ ਧੋਖਾ ਹੋ ਰਿਹਾ ਨਾ ਸਰ ਬਿਲਕੁਲ ਤਾਂ ਹੀ ਕਹਿੰਦੇ ਆ ਕੰਟਰੈਕਟ ਫਾਰਮਿੰਗ ਜਿਹੜੀ ਹੈ ਨਾ ਤਾਂ ਹੀ ਕਿ ਉਸ ਦੇ ਵਿੱਚ ਹੱਕ ਨਹੀਂ ਹੈ ਬਿਕੋਜ਼ ਫਾਰਮਰ ਕੋਲ ਚੁਆਇਸ ਨਹੀਂ ਰਹਿੰਦੀ ਫਿਰ ਸਭ ਤੋਂ ਵੱਡਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ ਜੀ ਉਹ ਹੈਗਾ ਜਿਹੜਾ ਅਸੈਂਸ਼ੀਅਲ ਕਮੋਡਿਟੀ ਐਕਟ ਹੈ ਜਿਹੜਾ 80 ਕਰੋੜ ਦੀ ਪਾਪੂਲੇਸ਼ਨ ਦੇ ਮੂੰਹ ਦੇ ਵਿੱਚੋਂ ਜਿਹੜਾ ਅਨਾਜ ਖੋ ਹੋਣਾ ਕਿਉਂਕਿ ਉੱਥੇ ਤੁਸੀਂ ਕਿਸੇ ਨੂੰ ਜਿੱਦਾਂ ਹੁਣ ਇੱਥੇ ਵੀ ਹੈ ਇੱਥੇ ਵੈਲਫੇਅਰ ਕੀ ਆ ਤੁਹਾਡੇ ਸਾਹਮਣੇ ਜਿੰਨੇ ਆ ਹੋਮਲੈਸ ਹੈ ਵੈਲਫੇਅਰ ਤਾਂ ਉਹਨਾਂ ਨੂੰ ਵੀ ਮਿਲਦਾ ਪਰ ਹੁੰਦਾ ਕੀ ਆ ਉਹ ਫੂਡ ਨਹੀਂ ਖਰੀਦਦੇ ਉਹ ਬਾਕੀ ਜਿਹੜੇ ਕੋਈ ਹੋਰ ਕਿਸੇ ਨੇ ਡਰੱਗਸ ਜਾਂ ਹੋਰ ਚੀਜ਼ਾਂ ਉਹ ਖਰੀਦੀ ਜਾਂਦੇ ਆ ਉੱਥੇ ਵੀ ਜੇ ਪੈਸੇ ਨਾਲੋਂ ਜਿਹੜਾ ਰਾਸ਼ਨ ਦਿੱਤਾ ਜਾਂਦਾ ਘੱਟੋ ਘੱਟ ਅੱਜ ਵੀ ਸਾਡੀ ਭੁੱਖਮਰੀ ਦੇ ਵਿੱਚ ਸਾਡਾ 131 ਕੰਟਰੀਆਂ ਦੇ ਵਿੱਚੋਂ 93-94 ਨੰਬਰ ਹੈ ਪਹਿਲਾਂ ਤਾਂ ਅਸੀਂ ਉਹਦੇ ਵਿੱਚੋਂ ਨਿਕਲੀਏ ਅਨਾਜ ਸਾਡਾ ਮੈਂ ਤਾਂ ਅੱਗੇ ਗੱਲ ਕਰਦਾ ਹੁੰਦਾ ਅਨਾਜ ਸਾਡਾ ਮੰਡੀਆਂ 'ਚ ਸੜ ਰਿਹਾ ਗੋਦਾਮਾਂ 'ਚ ਸੜ ਰਿਹਾ ਇਨਸਾਨ ਭੁੱਖਾ ਮਰ ਰਿਹਾ ਸਾਰੀ ਇੰਪਲੀਮੈਂਟੇਸ਼ਨ ਦਾ ਹੀ ਤਾਂ ਰੋਲਾ ਆ ਜੀ ਵਿਰਕ ਸਾਹਿਬ ਸਰ ਜੀ ਪਰ ਇੰਪਲੀਮੈਂਟੇਸ਼ਨ ਵੀ ਲਾਅ ਦੇ ਸਾਹਮਣੇ ਹੀ ਹੋਏਗੀ ਨਾ ਇੰਪਲੀਮੈਂਟੇਸ਼ਨ ਲਾਅ ਦੇ ਸਾਹਮਣੇ ਜੇ ਤੁਸੀਂ ਕੋਈ ਲਾਅ ਬਣਾਓਗੇ ਇੰਪਲੀਮੈਂਟੇਸ਼ਨ ਦਾ ਕੋਈ ਚੀਜ਼ ਬਣਾਓਗੇ ਤਾਂ ਹੀ ਇੰਪਲੀਮੈਂਟ ਹੋਏਗਾ ਨਾ ਜੀ ਜੇ ਕੋਈ ਉਹਦੇ ਕਾਨੂੰਨ ਹੀ ਹੈ ਨਹੀਂ ਇੰਪਲੀਮੈਂਟੇਸ਼ਨ ਦਾ ਫਿਰ ਇੰਪਲੀਮੈਂਟੇਸ਼ਨ ਦਾ ਕੀ ਮਤਲਬ ਨਹੀਂ ਜੇ ਹੁਣ ਅਨਾਜ ਵੰਡਣ ਲਈ ਤੁਹਾਡੀਆਂ ਜਿਹੜੀਆਂ FCI ਆ ਜਾਂ ਅਜੇ FCI ਕੋਲ ਕੀ ਪਾਵਰ ਹੈ FCI ਕੀ ਕਰਦੀ ਹੈ ਉਹਦੇ ਵਿੱਚ ਕੀ ਲਾਅ ਹੈ ਉਹ ਤਾਂ ਵੀ ਡੋਨਟ ਨੋ ਠੀਕ ਹੈ ਜੀ ਐਕਸਪਰਟ ਬੈਠੇ ਆ ਜੀ ਥੋੜਾ ਜਿਹਾ ਇਹਨਾਂ ਨੂੰ ਐਕਸਪਰਟ ਤੇ ਨਹੀਂ ਕਹਿ ਰਿਹਾ ਹਾਂਜੀ ਵੇਖੋ ਜਦੋਂ ਇਹ ਐਜੀਟੇਸ਼ਨ ਸ਼ੁਰੂ ਹੋਈ ਕਿਸਾਨਾਂ ਦੀ ਇਸੇ ਗਲਤ ਕਰਕੇ ਹੋਈ ਨੇ ਵੀ ਜਿਹੜੇ ਬਿੱਲ ਇਹਨਾਂ ਨੇ ਲੈ ਕੇ ਆਏ ਨੇ ਇਹਨਾਂ 'ਚ ਸਾਰਾ ਕੁਛ
मार्केट आ जाएगा कंट्रोल करेगा तो वो अपनी मन मर्जी करेगा, वो किसानों कचूंबड़ कढ़ने की कोशिश करेगा जिन्ना भी मैक्सीमम प्राइवेट सैक्टर जिहड़ा वो तो तरस कदी नहीं खाता किसी पर भी है उन्होंने तो अपने पैसे का होंगे जो मैं पैसा मैक्सीमम किवें बना सकता। लेकिन किसान कहते हैं भी ठीक है सानू प्राइवेट सैक्टर के हाथ दे दो पर तुसी नाल साडे विच थम बन के खड़े होवो साडी सानू प्रोटेक्ट करो जो तुसी ला ले आ रहे हो प्राइवेट सैक्टर के थ्रू उन्हां लां दी जिहड़ी इंप्लीमेंटेशन है प्रॉपर तरीके नाल उहनू तुसी रेगुलेट करो ता जो किसान जिहड़ा प्राइवेट सैक्टर है वह उन्हां दा मिसयूज ना कर सके। लड़ाई सारी आह है किसान भी चाहते ने युद्धवीर जी ने लाइव इंटरव्यू किए ने किसानों नाल सारे असी सुने ने किसान सरेआम कहिंदे ने सानू रिफॉर्म चाहिए ने पर सरकार साडे नाल खड़ी होवे सरकार सानू प्रोटेक्ट करे तीन चार साल साडे जिहड़े बेसिक इशू ने असी एक वारी इस पुराने सिस्टम चों निकलना है नवें सिस्टम दे विच आउणा चाहुंदे आ सानू सरकार भी लिआउणा चाहुंदी है ते सरकार क्यों नहीं साडे नाल खड़ा हुंदी जे सरकार साडे नाल खड़ी होवे साडे नवे जिहड़े सिस्टम च असी आउणा है उहदे विच सानू टालण दी टाले साडे नाल रह के साडी हैल्प करके ते उहदे विच ले जावे असी अगे वधीए उहदे विच ते फिर उहतों बाद जिहड़े कमर्स ते ट्रेड दे रिफॉर्म्स ने उन्हां नू प्राइवेट सैक्टर दे हवाले का दे थ्रू वो लागू कर दिओ सानू कोई इतराज नहीं उहदे च लड़ाई सारी तां इत्थे है गौरमेंट रेगुलेट नहीं करना चाहुंदी गौरमेंट उस तो खड़ा छड़ा के तो सुरखुरु होना चाहती है भी ये प्राइवेट सैक्टर करी जाए सानू जदों लोड़ पएगी 80% वास्ते असी प्राइवेट सैक्टर तो भावें किसे मर्जी कीमत ते लईए किहड़ा असी पब्लिक नू दसना भी असी इस कीमत ते लै रहे हां असी पैसा देना प्राइवेट सैक्टर तो लै के अपना 80% का मसला हल करी जावांगे बाकी जिहड़े किसान ने वो जाण पहाड़ च उन्हां नू कुछ मिले ना मिले सानू उहदे नाल कोई तलक नहीं लड़ाई सारी इत्थे है। बिल्कुल बिरक साहब पर रौला ये चीज़ का जी साड़ी उत्थे पॉपुलेशन भी देखो जे असी पॉवर्टी की गल करते हैं वह भी तो जे असी किसानी नाल जुड़े हुए लोगों की गल करते हैं साड़ी वास्ट मजोरिटी इंडियन पॉपुलेशन डायरैक्टली और अनडायरैक्टली ईवन साडा जिहड़ा व्यापारी वर्ग है वह भी खेती के उत्ते बहुत ज़्यादा निर्भर करता है। सो उत्थे जिहड़ा किसान नू अखों अंदोल ओले कीता ही नहीं जा सकता क्योंकि एग्रीकल्चर एक उत्थे अपने आप दे विच अज भी क्योंकि जिहड़े साडे को जिहड़ी असी 19वीं सदी च मैनुफैक्चरिंग बहुत 20वीं सदी दे विच प्रमोट हुई 21वीं सदी दे विच सर्विस सैक्टर जिहड़ा उह बहुत प्रमोट होया पर साडे अजे भी इंडिया दे विच उह सैक्टर उस लैवल तक स्ट्रेंथन नहीं होए इंप्लॉयमेंट नहीं क्रिएट कर सके। अज भी मेजर इंप्लॉयमेंट जे इंडिया दे विच है उह एग्रीकल्चर दे विच है एग्रीकल्चर दे नाल रिलेटड चाहे उहदे च ट्रैक्टर तुहाडे सामने देखो किसान अंदोलन ने ट्रैक्टरां दी सेल किन्नी वधा दित्ती डीजल दी सेल जिहड़ी आ उह वध मतलब कारपोरेट जिहड़ा उह किसानां दे नाल इंपैक्ट हो रिहा। ਸੰਗਾ ਸਾਹਿਬ ਇੱਕ ਮੈਂ ਹੋਰ ਐਡ ਕਰਦੇ ਹਾਂ ਜਿੰਨੀਆਂ ਹੁਣ 11 13 12 ਮੀਟਿੰਗਾਂ ਹੋਈਆਂ ਨੇ ਕਿਸਾਨਾਂ ਦੀਆਂ ਜੀ ਉਹ ਸਾਰੀ ਜਿਹੜੀ ਡਿਸਕਸ਼ਨ ਹੈ ਉਹ ਇਸੇ ਇਹਨਾਂ ਪੁਆਇੰਟਸ 'ਤੇ ਹੀ ਹੁੰਦੀ ਰਹੀ ਵੀ ਇਸ ਜਿਹੜਾ ਇੰਪਲੀਮੈਂਟੇਸ਼ਨ ਹੈ ਇਸ ਨੂੰ ਕਿਵੇਂ ਕਰਨਾ ਹੈ ਔਰ ਇਹਦੇ ਵਿੱਚ ਸਾਡੇ ਜਿਹੜੇ ਪ੍ਰੈਕਟੀਕਲ ਕਿਉਂ ਗੌਰਮੈਂਟ ਨੇ ਜਿਹੜੇ ਬਿੱਲ ਲਿਆਂਦੇ ਨੇ ਉਹ ਕੋਈ ਪ੍ਰੈਕਟੀਕਲ ਫਾਰਮਰਸ ਨੂੰ ਨਾਲ ਰੱਖ ਕੇ ਜਾਂ ਉਹਨਾਂ ਨਾਲ ਡਿਸਕਸ਼ਨ ਕਰਕੇ ਨਹੀਂ ਲਿਆਂਦੇ ਉਹ ਜਿਹੜੇ ਥਿਓਰੀਟੀਕਲ ਨੇ ਜਿਹੜੇ ਬੁੱਕਸ ਵਗੈਰਾ ਦੇ ਐਕਸਪਰਟ ਨੇ ਉਹਨਾਂ ਡਿਗਰੀਆਂ ਲਈਆਂ ਨੇ ਉਹਨਾਂ ਡਿਗਰੀਆਂ ਦੇ ਮੁਤਾਬਕ ਜੋ ਪੜ੍ਹਿਆ ਹੈ ਬੁੱਕਸ ਦੇ ਵਿੱਚ ਉਹਨਾਂ ਨੂੰ ਸਾਹਮਣੇ ਲਿਆ ਕੇ ਅਤੇ ਨਾਲੇ ਜਿਹੜੇ ਕਾਰਪੋਰੇਟ ਸੈਕਟਰ ਹੈ ਉਹਨਾਂ ਦੇ ਐਕਸਪਰਟ ਨੂੰ ਨਾਲ ਬਿਠਾ ਕੇ ਦੋਨਾਂ ਨੇ ਰਲ ਕੇ ਉਸ ਨੂੰ ਇੱਕ ਬੁੱਕ ਦੇ ਵਿੱਚ ਲਾਮਬੰਦ ਕਰ ਦਿੱਤਾ ਅਤੇ ਕਹਿਤਾ ਲਓ ਜੀ ਕਿਸਾਨਾਂ ਦੇ ਉੱਤੇ ਲਾਗੂ ਕਰ ਦਿਓ ਲੇਕਿਨ ਜਿਹੜੇ ਪ੍ਰੈਕਟੀਕਲ ਨੇ ਉਹਨਾਂ ਨੂੰ ਨਹੀਂ ਪੁੱਛਿਆ ਉਹਨਾਂ ਦੀਆਂ ਮੁਸ਼ਕਲਾਂ ਨੂੰ ਨਹੀਂ ਜਾਣਿਆ ਉਹਨਾਂ ਦੇ ਦੁੱਖਾਂ ਨੂੰ ਸੋਲਵ ਕਰਨ ਦੀ ਵਾਲੇ ਪਾਸੇ ਕੋਈ ਸੋਚਣ ਦੀ ਕੋਸ਼ਿਸ਼ ਨਹੀਂ ਕੀਤੀ ਲੜਾਈ ਸਾਰੀ ਇੱਥੇ ਹੈ ਬਿਲਕੁਲ ਜੀ ਔਰ ਇਹ ਗੌਰਮੈਂਟ ਮੰਨੀ ਬੈਠੀ ਹੈ ਵੀ ਸਾਡੇ ਬਿੱਲਾਂ ਦੇ ਵਿੱਚ 11-13 ਮੀਟਿੰਗਾਂ ਦੇ ਵਿੱਚ ਕਿ ਇਹ ਸਾਰਾ ਕੁਛ ਨੁਕਸ ਹੈਗੇ ਆ ਹੈਂ ਅਸੀਂ ਉਹਨਾਂ ਨੁਕਸਾਂ ਨੂੰ ਦੂਰ ਕਰਨ ਲਈ ਤਿਆਰ ਹਾਂ ਤੁਹਾਡੇ ਨਾਲ ਪਰ ਸਾਡੀ ਜਿਲਦ ਨਾ ਸਾਡੀ ਹਟਾਓ ਅਤੇ ਵਿੱਚੋਂ ਤੁਸੀਂ ਜੋ ਕਹਿੰਦੇ ਜੇ ਅਸੀਂ ਆਪਸ 'ਚ ਬਹਿ ਕੇ ਅਤੇ ਉਹਦੀ ਥਾਂ ਹੋਰ ਨਵੀਆਂ ਚੀਜ਼ਾਂ ਐਡ ਕਰ ਦਿਆਂਗੇ ਤਾਂ ਉਹਨਾਂ ਨੂੰ ਬਾਹਰ ਕੱਢ ਦਿਆਂਗੇ ਅਤੇ ਅੱਜ ਉਹ ਆਪਾਂ ਰਲ ਕੇ ਕੰਮ ਕਰੀਏ ਈਗੋ ਦਾ ਇਸ਼ੂ ਬਣਿਆ ਪਿਆ ਹੁਣ ਉਹ ਗੌਰਮੈਂਟ ਆਪਣਾ ਈਗੋ ਬਣਾਈ ਬੈਠੀ ਹੈ ਕਿਸਾਨ ਆਪਣਾ ਬਣਾਈ ਬੈਠੇ ਨੇ ਲੇਕਿਨ ਇਹ ਗੱਲਬਾਤ ਜਦੋਂ ਵੀ ਹੋਣੀ ਸੋਲਵ ਟੇਬਲ 'ਤੇ ਹੋਣੀ ਇਹ ਟੇਬਲ 'ਤੇ ਹੋਣੀ ਹੈ ਕਿਸਾਨਾਂ ਨੂੰ ਵੀ ਸਧਿਰਤਾ ਵਿਖਾਉਣੀ ਪੈਣੀ ਹੈ ਲੰਬਾ ਬਹੁਤਾ ਐਜੀਟੇਸ਼ਨ ਨਹੀਂ ਲਿਜਾ ਸਕਦੇ ਅਤੇ ਗੌਰਮੈਂਟ ਨੂੰ ਵੀ ਕਰਨੀ ਪੈਣੀ ਹੈ ਉਹ ਸਮਾਂ ਕਦੋਂ ਆਉਂਦਾ ਕੱਲ੍ਹ ਨੂੰ ਆਉਂਦਾ ਪਰਸੋਂ ਨੂੰ ਆਉਂਦਾ ਰਾਤ ਨੂੰ ਆਉਂਦਾ ਇਹ ਮਾਲਕ ਨੂੰ ਪਤਾ ਹੈ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਅਤੇ ਕੋਸ਼ਿਸ਼ ਸਾਰੇ ਪਾਸੇ ਹੁੰਦੀ ਪਈ ਕਿਸਾਨ ਵੀ ਖੱਬੇ ਸੱਜੇ ਸਾਰੇ ਜਿਹੜੇ ਇਨਸਾਈਡਰ ਹੁੰਦੇ ਨੇ ਉਹ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਅਤੇ ਕੋਸ਼ਿਸ਼ ਕਰਦੇ ਪਏ ਨੇ
तो देखो वो मसला किस वे दोबारा ली तो आता है तो गलबात शुरू होंगी है। ठीक है जी, ठीक है जी बिरक साहब, कल ले लीए दो तीन फिर सैनी साहब थोड़े वाल। हाँ जी, हाँ जी, तो स्वागत है जी। जो लिखा है फिर तो फिर एम ही प्रोग्राम करी गए लोगों का टाइम वेस्ट किया सीधे तरीके का करते ना मतलब वो बैल से जो कुछ लिखा वो सारा कुछ ठीक है मतलब इंप्लीमेंट जो भी तुम कहने भी वे खास है बाकी तो सारा कुछ ठीक ही है फिर मोदी साहब भी ठीक कह रहे फिर गलत क्यों कह रहे हो उन्होंने बिल्कुल गलत है फिर इंप्लीमेंट पंजाबी के फिर संगा साहब एक मिनट एक सैकंड लाऊंगा पंजाबी यही कहा जा सकता फिर लोगों को बेवकूफ बनाने वाली गल है ना ये तो। ठीक है भाजी तुहाडे विचार आ गया जी पर इदा नहीं हैगा तुसी मैं मेरे भी सारे सारे समझदे असीं असीं भी संगा साहब ब्रैम्पटन जीटीए दे विच ही रहिंदे आ पीएल दे एरिया दे विच। ठीक है जी, ठीक है, असीं भी बाकी चैनलां नूं भी सुणदे आ। ठीक है जी, ऐसी कोई नहीं भी कोई एक तुहाडा या मतलब चैनल जिहड़ा असीं सुणदे आ और सानूं पता लगदा न्यूज़ दा टाइटल बंडन लगे दो मिनट नहीं लाते जी मैं एक गल करदा भी सारिया एग्जाम्पल्स तुसी दो मिनट नहीं लाते टाइटल देने लगे है शाबाश तुहाडे जी मैं आप कहना भी मैं किसान है यस मैं ये गल करदा जी जिहड़ी राइटिंग है इट कुड बी 100% राइट मैं कहना जी हो सारी राइटिंग दे विच एक्सपर्ट्स ने बनाई आ उहदे विच कुछ गलत नहीं हो सकता। ठीक है जिहड़े इंप्लीमेंटेशन दे सारे जो प्रैक्टिकल एग्जाम्पल्स हैगियां उह सारियां ही गलत हैगियां। तुसीं एक लाइन वह सुन ली मेरी जिहड़ी मैं बाकी सारी 10 मिनट की डिस्कशन की वह तुसीं सारी दे उत्ते पाड़ी फेर दिता इदां ना करिया करो। यही तो चीज असी उत्थे देश द्रोही ते देश भगत दी दा असी टाइटल बंडन लगे हुए हैं यही असी कौम प्रस्ती ते कौम विरोधी दे टाइटल बंडन लगे हुए हैं टाइटल ना वंडिया करो। तुसी मेरी जिहड़ी गल करदा मैं उस लाइन च दूजी लाइन च कहा कि सारी इंप्लीमेंटेशन मैं तो उन्हां दी GST की भी गल की मैं उन्हां दी सारी गल की भी कुछ नहीं सीधा किया कि मैं ये दस दौ जे तुसी यही टाइटल मैं देना चाहते हैं भी हाँ मैं BJP का भगत आ जां हमायती आ मैं बिल्कुल नहीं है मैं भारत का भगत भी हाँ हमायती भी हाँ मैं पंजाब का पुत भी हाँ हमायती भी हाँ भगत भी हाँ जिहड़ा भी पंजाब की पंजाबीयत की भारत की भारतीय सभ्याचार की गल करूगा मैं वह भगत हाँ चाहे वह केजरीवाल होनी हो चाहे वह नरेंद्र मोदी होनी हो चाहे राहुल गांधी होनी हो चाहे बादल साहब होनी हो जिहड़ा भी बंदा साडे विच वंडियां पाउण लई अज BJP पार्टी साडे विच धर्म के आधार से छोटे वड्डे जिमीदार के आधार से हर तरह के नाल इस वेले जिहड़ी सरकार आ साडे विच वंडियां पाउण दे उत्ते तुरी होई आ मैं कदे भी उस शख्स की उस सरकार की सपोर्ट नहीं कर सकता क्योंकि साडे भारत का सभ्याचार इन्ना रिच है इन्ना साडा जिहड़ा आपसी साडा फैबरिक जिहड़ा सोशल फैबरिक है साडा वह इन्ना जिहड़ा मैं कहना भी साड़ी संघनी जिहड़ी उहदी डेंस रिचनैस है जे कोई उहनूं तारो पीट करन की कोशिश करूगा मैं उहदा कदे भी सपोर्टर नहीं बन सकता चाहे उहदे च कांग्रेस पार्टी ने जो कुछ साडे नाल कीता उहदा मैं कदे नहीं भगत हो सकता जिन्ना नुकसान साडा अकाली दल ने दलदल दे विच फस के कीता जिन्ना साडा सिख कौम का मैं उहदा कदी भगत नहीं हो सकता। मैं हाँ जिहड़ी स्वच्छ राजनीति दे उत्ते सिर्फ केजरीवाल उहनां दी सपोर्ट कर सकदा पंजाब ले मेरे कोल उहनां ले 3500 सवाल होणगे उहदे बारे भी जरूर। सो मेरे वीरो टाइटल ना इदां वंडिया करो पूरी गल एक लाइन जिहड़ी तुहाडे मतलब दी आ उहना चुणिया करो सारी जिहड़ी पूरी जिहड़ी एक्सप्लेनेशन है उहनूं सुणिया करो। उह तां मैनूं एक कॉल आई सी मैं वो कॉल तुहाडे नाल कुदरती गेट च वड़दे तक मेरे वीर दी कॉल सी और वह भी साडे प्रोग्राम सुन रहे होने और वह दस सकते मैं यही गल उन्होंने की वर्ल्डिंग दे विच डिफरेंट है साडे उत्थे इंप्लीमेंटेशन डिफरेंट है सारा कुछ डिफरेंट है किसान अज इसे चीज करके आ भी तुसी मंडियां दी गल की एक मंडी की सुने ही सैनी साहब कह के 1976 तो एक मंडी हैगी तुसी कहड़ी गल करते हैं। सो पेपरों के विच तां सही है प्रैक्टिकली नहीं हैगी सो यह गल्लां हैगियां। नैक्सट कॉल जी तुहाडा स्वागत है जी। हैलो जी, हाँ जी नैक्सट कॉल जी तुहाडा स्वागत है जी। हाँ जी हाँ जी तुसी एयर दे उत्ते आ जी। हाँ जी चैनल वाइज ते स्वागत है। ਜਿੱਥੋਂ ਤੱਕ ਤੁਹਾਡਾ ਸਵਾਲ ਹੈਗਾ ਹੈ ਹਾਂਜੀ ਇਹਦੇ ਐਗਰੀਕਲਚਰ ਦੇ ਬੈਨੀਫਿਟ ਦਾ ਜਾਂ ਦੂਜੇ ਦਾ ਹਾਂਜੀ
ਉਹ ਤਾਂ ਬੜੀ ਲੰਬੀ ਡਿਸਕਸ਼ਨ ਹੈ ਔਰ ਜਿਸ ਤੱਕ ਫਾਰਮਰ ਦਾ ਸਵਾਲ ਹੈ ਕਿਸੇ ਦੇ ਭਲਾ ਨਹੀਂ ਕਰਨਾ ਇਹ ਉਦੋਂ ਤੱਕ ਜਦ ਤੱਕ ਗੌਰਮੈਂਟ ਨੂੰ ਇਹ ਨਹੀਂ ਪਤਾ ਲੱਗ ਜਾਂਦਾ ਕਿ ਜਿਹੜੀ ਹਿੰਦੂ ਬੈਲਟ ਹੈ ਉਹਦੀ ਵੋਟ ਸਾਨੂੰ ਮਿਲੇਗੀ ਠੀਕ ਹੈ ਜੀ ਜਾਂ ਫਾਰਮਰ ਨੂੰ ਮਿਲੇਗੀ ਜਾਂ ਫਿਰ ਫਾਈਨਲ ਬੈਟਲ ਜਿਹੜੀ ਹੈ ਨਾ ਉਹ 2024 ਚ ਲੜੀ ਜਾਏਗੀ ਉਦੋਂ ਹੀ ਭਲਾ ਹੋਣਾ ਅਦਰਵਾਈਜ਼ ਇਹਨਾਂ ਨੇ ਕਦੀ ਨਹੀਂ ਤੁਹਾਨੂੰ ਬੁਲਾਉਣਾ ਔਰ ਇਹਨਾਂ ਨੇ ਕਹਿਣਾ ਵੀ ਅਸੀਂ ਆ ਕੇ ਡਿਸਕਸ ਕਰੀਏ ਠੀਕ ਹੈ ਥੈਂਕ ਯੂ ਜੀ ਥੈਂਕ ਯੂ ਜੀ ਨੈਕਸਟ ਕਾਲ ਜੀ ਤੁਹਾਡਾ ਚੈਨਲ ਵਾਈ ਤੇ ਸਵਾਗਤ ਹੈ ਜੀ ਖਤਮ ਹੋ ਗਏ ਆਪਣਾ ਕੀ ਹਾਲ ਹੋ ਬਿਲਕੁਲ ਖੇਤੀ ਕੀਤੀ ਤੁਸੀਂ ਕਿਹੜੇ ਵੇਲੇ ਖੇਤੀ ਕੀਤੀ ਵੀਰ ਜੀ ਕਿਸਾਨਾਂ ਦੇ ਘਰੋਂ ਖਾ ਕੇ ਇੱਥੇ ਕੈਨੇਡਾ ਦੇ ਪੈਸੇ ਖਾ ਕੇ ਕੈਨੇਡਾ ਗੌਰਮੈਂਟ ਤੋਂ ਕੈਨੇਡਾ ਨੂੰ ਦਿੰਦੀ ਜਾਂਦਾ ਉਹ ਠੀਕ ਹੈ ਜੀ ਬਿਲਕੁਲ ਜੀ ਬਿਲਕੁਲ ਮੇਰੇ ਵੀਰ ਦੇਖੋ ਇਹੀ ਇਹੀ ਚੀਜ਼ ਹੋਣੀ ਚਾਹੀਦੀ ਆ ਜੇ ਕੈਨੇਡਾ ਦੀ ਸਰਕਾਰ ਅੱਜ ਵੈਕਸੀਨੇਸ਼ਨ ਦੇ ਵਿੱਚ ਪਿੱਛੇ ਆ ਤਾਂ ਬਿਲਕੁਲ ਉਹਨੂੰ ਕ੍ਰਿਟੀਸਾਈਜ਼ ਕਰਨਾ ਚਾਹੀਦਾ ਤਾਂ ਜੋ ਅਗਲੀ ਵਾਰੀ ਉਹ ਇਸ ਚੀਜ਼ ਨੂੰ ਸਹੀ ਕਰਨ ਸਰਕਾਰਾਂ ਨੂੰ ਨਿੰਦਣਾ ਕੈਨੇਡਾ ਨੂੰ ਨਹੀਂ ਨਿੰਦਣਾ ਭਾਰਤ ਨੂੰ ਨਹੀਂ ਨਿੰਦਣਾ ਮੋਦੀ ਸਰਕਾਰ ਨੂੰ ਨਿੰਦਣਾ ਆ ਬਾਦਲ ਸਾਹਿਬ ਨੂੰ ਨਹੀਂ ਨਿੰਦਣਾ ਜਦੋਂ ਪੰਜਾਬ ਸਰਕਾਰ ਬਣੀ ਉਹਨਾਂ ਨੂੰ ਨਿੰਦਣਾ ਆ ਸੋ ਅਸੀਂ ਇਸ ਚੀਜ਼ ਨੂੰ ਡਿਫਰੈਂਸ਼ੀਏਟ ਕਰੀਏ ਕਿ ਸਰਕਾਰਾਂ ਨੂੰ ਤੁਹਾਨੂੰ ਕੋਰਟ ਵੀ ਅਧਿਕਾਰ ਦਿੰਦੀ ਆ ਕਿ ਸਰਕਾਰਾਂ ਨੂੰ ਉਹਨਾਂ ਦੀ ਕਾਰਜਗਾਰੀ ਦੇ ਉੱਤੇ ਤੁਸੀਂ ਕੁਐਸਚਨ ਖੜੇ ਕਰਨੇ ਆ ਤੁਸੀਂ ਟਾਈਟਲ ਪਤਾ ਨਹੀਂ ਕਿਉਂ ਗੋਦੀ ਮੀਡੀਆ ਜੇ ਜਿਹੜੀ ਚੀਜ਼ ਸਹੀ ਨੂੰ ਸਹੀ ਕਹਿਣਾ ਉਹਨੂੰ ਗੋਦੀ ਮੀਡੀਆ ਕਹਿਣਾ ਫਿਰ ਤਾਂ ਤੁਹਾਡੇ ਉਹੀ ਗੱਲ ਹੋ ਗਈ ਨਾ ਬਈ ਮੈਂ ਦੇਸ਼ ਭਗਤ ਤੁਸੀਂ ਦੇਸ਼ ਧਰੋਹ ਮੈਂ ਕੌਮ ਭਗਤ ਤੁਸੀਂ ਕੌਮ ਧਰੋਹੀ ਸੋ ਉਹ ਤਾਂ ਫਿਰ ਟਾਈਟਲ ਤਾਂ ਇਹੀ ਚੀਜ਼ ਨੇ ਤਾਂ ਸਾਡੇ ਵਿੱਚ ਵੀਰੋ ਪਾੜ ਪਾਏ ਆ ਕਦੇ ਵੀ ਸੁਹਿਰਦ ਹੋਵੋ ਕੌਮ ਦੇ ਨਾਲ ਹੋਵੋ ਨੇਸ਼ਨ ਦੇ ਨਾਲ ਹੋਵੋ ਆਪਣੀ ਸਟੇਟ ਦੇ ਨਾਲ ਹੋਵੋ ਪਰ ਸਰਕਾਰਾਂ ਨੂੰ ਕ੍ਰਿਟੀਸਾਈਜ਼ ਜਿੱਥੇ ਬਣਦਾ ਕ੍ਰੈਡਿਟ ਬੜਾ ਵਧੀਆ ਪੈਂਡੈਮਿਕ ਦੇ ਵਿੱਚ ਇਹਨਾਂ ਨੇ ਜਿਹੜੀ ਟੀਮ ਵਰਕ ਦਿਖਾਈ ਆ ਸਾਡੀਆਂ ਦੇਖੋ ਸਾਰੀਆਂ NDP ਲਿਬਰਲ ਸਰਕਾਰਾਂ ਨੇ ਆਪਸੀ ਮਤਭੇਦ ਭੁਲਾ ਕੇ ਉਹਨਾਂ ਨੇ ਇੱਕ ਟੀਮ ਹੋ ਕੇ ਟੀਮ ਕੈਨੇਡਾ ਦੇ ਬੈਨਰ ਹੇਠ ਕੰਮ ਕੀਤਾ ਚਾਹੇ ਉਹ ਚ ਮਿਊਨਸੀਪਲ ਸਰਕਾਰ ਤੋਂ ਲੈ ਕੇ ਸਾਡੀ ਫੈਡਰਲ ਸਰਕਾਰ ਤੱਕ ਅਸੀਂ ਇਸ ਚੈਨਲ ਦੇ ਉੱਤੇ ਬੈਠ ਕੇ ਉਹਨਾਂ ਦੀ ਤਾਇਦ ਕੀਤੀ ਔਰ ਜੋ ਕੁਛ ਸਾਡੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਭਾਰਤ ਦੇ ਵਿੱਚ ਹੋਇਆ ਅਸੀਂ ਅੱਜ ਤੱਕ ਹੁਣੇ ਮੈਂ ਓਪਨਿੰਗ ਸਟੇਟਮੈਂਟ ਦੇ ਵਿੱਚ ਉਹਦੀ ਨਿਖੇਧੀ ਕੀਤੀ ਸੋ ਇਹ ਤੁਸੀਂ ਇੱਕ ਉਦਾਂ ਹੀ ਬਲੈਂਕਟ ਸਟੇਟਮੈਂਟਾਂ ਦੇਣੀਆਂ ਜਿਹੜੀਆਂ ਮੇਰੇ ਵੀਰੋ ਇਹ ਨਾ ਇੱਦਾਂ ਲਾਈਕ ਇਹ ਫਿਰ ਪ੍ਰੋਗਰਾਮ ਨੂੰ ਤੁਸੀਂ ਡੀਰੇਲ ਕਰਨ ਦੀ ਕੋਸ਼ਿਸ਼ ਕਰਦੇ ਆ ਇੱਦਾਂ ਨਾ ਕਰਿਆ ਕਰੋ ਦੋ ਗੱਲਾਂ ਲੈ ਕੇ ਹਾਂਜੀ ਫਿਰ ਮੈਂ ਗੈਸਟ ਸਵਾਲ ਆਉਣਾ ਜੀ ਕਿਉਂਕਿ ਲਾਈਨਾਂ ਸਾਰੀਆਂ ਕਲੀਅਰ ਹੋਣੀਆਂ ਇੱਕ ਵਾਰੀ ਬਹੁਤ ਜ਼ਰੂਰੀ ਹੈ ਹਾਂਜੀ ਚੈਨਲ ਵਾਈ ਤੇ ਤੁਹਾਡਾ ਸਵਾਗਤ ਹੈ ਜੀ ਸਤਿ ਸ੍ਰੀ ਅਕਾਲ ਜੀ ਕੌਣ ਸਾਹਿਬ ਬੋਲਦੇ ਮੈਂ ਜੀ ਧਰਮਿੰਦਰ ਬੋਲਦਾ ਜੀ ਪਹਿਲੀ ਵਾਰੀ ਮੈਨੂੰ ਕਰਤਾ ਸੀਗਾ ਤੇ ਮੈਂ ਜਿਹੜੇ ਨਏ ਕਾਨੂੰਨ ਦੇ ਉੱਤੇ ਗੱਲ ਕਰਨਾ ਚਾਹੁੰਦਾ ਕਿ ਜਿਹੜਾ ਸਟਾਕ ਸਿਸਟਮ ਉਹਨਾਂ ਨੇ ਕੀਤਾ ਉਹ ਗਲਤ ਕੀਤਾ ਠੀਕ ਹੈ ਜੀ ਕਿਉਂਕਿ ਜਿਹੜਾ ਸਟਾਕ ਸਿਸਟਮ ਕਰਨਗੇ ਤੇ ਉਹਦੇ ਨਾਲ ਕੀ ਹੋਏਗਾ ਜਿਸ ਵੇਲੇ ਫਸਲ ਦੁਬਾਰਾ ਹੋਊਗੀ ਤੇ ਉਸ ਵੇਲੇ ਉਹ ਮਾਰਕੀਟ ਦੀ ਪਾ ਕੇ ਉਹਨਾਂ ਦੀ MSP ਵੀ ਥੱਲੇ ਗਿਰ ਜੂਗੀ ਜੀ ਜੀ ਓਕੇ ਤੇ ਔਰ ਹੌਲੀ ਹੌਲੀ ਜਾ ਕੇ ਸਾਰਾ ਕੁਛ ਉੱਥੇ ਬੰਧਕ ਮਜ਼ਦੂਰ ਬਣ ਜੂਗਾ ਦੁਬਾਰਾ ਤੋਂ ਬਿਲਕੁਲ ਜੀ ਠੀਕ ਹੈ ਜੀ ਓਕੇ ਜੀ ਥੈਂਕ ਯੂ ਜੀ ਸੋਰੀ ਜੀ ਮੇਰਾ ਖਿਆਲ ਤੁਸੀਂ ਗੱਲ ਕਰਦੇ ਸੀ ਮੇਰੇ ਤੋਂ ਕਾਲ ਕੱਟ ਹੋ ਗਈ ਦੁਬਾਰਾ ਹਾਂਜੀ ਤੁਸੀਂ ਕਾਲ ਕਰ ਸਕਦੇ ਹੋ ਹਾਂਜੀ ਨੈਕਸਟ ਕਾਲ ਜੀ ਚੈਨਲ ਵਾਈ ਤੇ ਤੁਹਾਡਾ ਸਵਾਗਤ ਹੈ ਜੀ ਹੈਲੋ ਹਾਂਜੀ ਕੌਣ ਸਾਹਿਬ ਬੋਲਦੇ ਜੀ ਮੈਂ ਭਾਰਦਵਾਜ ਬੋਲ ਰਹਾ ਹੂੰ ਜੀ ਹਾਂਜੀ ਭਾਰਦਵਾਜ ਜੀ ਇਹਨਾਂ ਕਹਿਣਾ ਹੈ ਹਾਂਜੀ ਕਿ ਆਪਕੋ ਕਿਤਨਾ ਮੈਂ ਗਿਫਟ ਮੇ ਬੇਚਾ ਮੋਦੀ ਕਾ ਜੋ ਤੁਮ ਇਤਨੀ ਤਾਰੀਫ ਕਰ ਰਹੇ ਹੋ ਉਸ ਪਾਰਟੀ ਕੀ ਕਿਆ ਬੇ ਕੀ ਸੌਰੀ ਜੀ ਰਿਪੀਟ ਕਰਨਾ ਆਪਕੋ ਮੋਦੀ ਸਾਹਿਬ ਨੇ ਕਿਤਨਾ ਗਿਫਟ ਭੇਜਾ ਹੈ ਕਿ ਜੋ ਆਪ ਕਿਸਾਨੋ ਕੀ ਮੁਖਾਲਵਤ ਕਰਦੇ ਹੋ ਆਪ ਆਪਣਾ ਫਾਇਦਾ ਕਰਦੇ ਹੋ ਪਤਾ ਨਹੀਂ ਜੀ ਅੱਜ ਮੈਨੂੰ ਲੱਗਦਾ ਮੈਂ ਹੀ ਅੱਜ ਰੋਂਗ ਪਾਸੇ ਬੈਠਦੇ ਹੋ ਉੱਠਿਆ ਜੀ ਅੱਜ ਮੇਰਾ ਪੀਪਲ ਪਰਸੈਪਸ਼ਨ ਹੈ ਹਾਂਜੀ ਹਾਂਜੀ ਸੌਰੀ ਜੀ ਕੋਈ ਨਹੀਂ ਗੋ ਹੈਡ ਜੀ ਗੋ ਹੈਡ ਹਾਂਜੀ ਹਾਂਜੀ ਤੁਸੀਂ ਹੇਰਦੇ ਆ ਜੀ ਕੀ ਕਹਿੰਦੇ ਹੋ ਮੈਂ ਕਿਹਾ ਜੀ ਮੇ ਬੀ ਆਈ ਵਾਸ ਸਲੀਪਿੰਗ ਔਨ ਦ ਰੋਂਗ ਸਾਈਡ ਆਫ ਦ ਬੈਡ ਜੀ ਅਦਰਵਾਈਜ਼ ਮੈਂ ਤਾਂ ਅੱਜ ਤੱਕ ਹੁਣ ਤੱਕ ਐਜ਼ ਵੀ ਸਪੀਕ ਜਸਪਾਲ ਸਿੰਘ ਜੀ ਤੁਸੀਂ ਹੇਰਦੇ ਆ ਇੰਨੀ ਗੱਲ ਕਰਦਾ ਵੀ ਜਿੱਦਾਂ
ਬਹੁਤ ਲੋਕੀ ਕਹਿੰਦੇ ਆ, ਪਰ ਇੱਦਾਂ ਵੀ ਜਿੱਥੇ ਹੁਣ ਖੜੇ ਪੰਜਾਬ ਦੇ ਵਿੱਚ ਆਲ ਇੰਡੀਆ ਦੇ ਵਿੱਚ, ਉੱਥੇ ਬੀਜੇਪੀ ਵਾਲੇ ਬੰਦਿਆਂ ਨੂੰ ਕੋਈ ਬਣ ਨਹੀਂ ਜਾਂਦਾ, ਹਨਾ ਕਿਤੇ। ਬਿਲਕੁਲ ਜੀ, ਚਾਹੀਦਾ ਵੀ ਨਹੀਂ। ਹਾਂਜੀ ਹਾਂਜੀ, ਉੱਥੇ ਆਪਾਂ ਉੱਥੇ ਆਪਣੇ ਸਟੇਸ਼ਨ ਤੇ ਲੈ ਕੇ ਆਉਂਦੇ ਆ, ਤੇ ਮਾੜੀ ਗੱਲ ਨਹੀਂ ਆ। ਹਾਂਜੀ, ਆਪਣੇ ਸਟੇਸ਼ਨ ਤੇ ਲੈ ਕੇ ਆਉਂਦੇ ਆਪਾਂ ਬੀਜੇਪੀ ਵਾਲਿਆਂ ਨੂੰ ਜੀ। ਅਸੀਂ ਦੇਖੋ ਸਰਕਾਰ ਦਾ ਪੱਖ ਰੱਖਣਾ ਵੀ ਜ਼ਰੂਰੀ ਆ। ਉੱਥੇ ਦੇਖੋ ਸਰਕਾਰ ਦਾ ਪੱਖ, ਉੱਥੇ ਮਿਨਿਸਟਰ ਉਹਨਾਂ ਦੇ ਰੱਖੀ ਜਾਂਦੇ ਆ, ਇੱਥੇ ਵੀ। ਹਾਂਜੀ, ਜੇ ਕੋਈ ਸਾਨੂੰ ਹੁਣ ਆਉਂਦਾ ਹੀ ਨਹੀਂ ਜੀ ਕੋਈ, ਅਸੀਂ ਤਾਂ ਮਿੰਨਤਾਂ ਕਰਦੇ ਜੀ ਬੀਜੇਪੀ ਵਾਲਿਆਂ ਨੂੰ ਵੀ ਤੁਸੀਂ ਤੇ ਸਟੇਸ਼ਨ ਤੇ ਆਓ, ਕੋਈ ਆਉਂਦਾ ਹੀ ਨਹੀਂ ਜੀ। ਅਰਵਿੰਦ ਖੋਸਲਾ ਜੀ ਆਉਂਦੇ ਰਹੇ ਆ ਜੀ, ਔਰ ਹਾਂਜੀ ਆਉਂਦੇ ਨੀ ਜੀ ਹੁਣ। ਹਾਂਜੀ, ਉਹ ਕਹਿੰਦੇ ਨਹੀਂ ਜੀ, ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਜੀ। ਜਦੋਂ ਅਸੀਂ ਜਰਨਲਿਜ਼ਮ ਦੇ ਤੌਰ ਦੇ ਉੱਤੇ ਜ਼ਰੂਰ ਸੱਦਣਾ ਆ, ਜੇ ਤੁਸੀਂ ਮੈਂ ਉਹਨਾਂ ਨੂੰ ਪਰਿਵਾਰਕ ਫੰਕਸ਼ਨ ਤੇ ਸੱਦਣਾ ਜਾਂ ਮੈਂ ਆਪਣੇ ਘਰ ਸੱਦਣਾ, ਉਹ ਡਿਫਰੈਂਟ ਸਟੋਰੀ ਆ। ਜਦੋਂ ਇੱਥੇ ਤੁਸੀਂ ਹਰੇਕ ਪਾਰਟੀ ਨੂੰ ਜਦੋਂ ਤੁਸੀਂ ਪੈਨਲ ਦੇ ਉੱਤੇ ਆ, ਫਿਰ ਹਰੇਕ ਪਾਰਟੀ ਦਾ ਨੁਮਾਇੰਦਾ, ਤੁਸੀਂ ਇੰਡੀਆ ਦੇ ਵਿੱਚ ਵੀ ਦੇਖੋ ਚਾਹੇ ਪੰਜਾਬ ਦੇ ਵਿੱਚ ਵੀ ਦੇਖੋ, ਜਦੋਂ ਕਿਸੇ ਵੀ ਮੀਡੀਆ ਵਾਲੇ ਨੇ ਸੱਦਣਾ ਜੀ, ਉਹਨ ਸਰਕਾਰ ਦਾ ਪੱਖ ਜਾਂ ਪਾਰਟੀ ਦਾ ਪੱਖ ਜ਼ਰੂਰ ਰੱਖਣਾ ਜੀ, ਠੀਕ ਹੈ। ਹਾਂਜੀ, ਇਹ ਚੀਜ਼ ਬਿਰਕ ਸਾਹਿਬ, ਮੈਂ ਆਉਣਾ ਪਹਿਲਾਂ ਸੈਣੀ ਸਾਹਿਬ ਦੀ ਟਰਨ। ਹਾਂਜੀ, ਕਿਉਂਕਿ ਸਾਡੇ ਕਾਲਰਸ ਕਾਫੀ ਹਾਂਜੀ ਹੋਲਡ ਦੇ ਉੱਤੇ ਹੈਗੇ। ਹਾਂਜੀ, ਨੈਕਸਟ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਹਾਂਜੀ ਕੌਣ ਸਾਹਿਬ ਬੋਲਦੇ ਜੀ? ਜਸਵੰਤ ਸਿੰਘ ਬੋਲ ਰਿਹਾ ਸਰ। ਹਾਂਜੀ ਜਸਵੰਤ ਸਿੰਘ ਜੀ, ਤੁਸੀਂ ਏਅਰ ਦੇ ਉੱਤੇ ਆ। ਹਾਂਜੀ, ਕੀ ਹਾਲ ਚਾਲ ਹੈ ਸਰ? ਠੀਕ ਹੈ ਜੀ। ਸਰ ਮੈਂ ਕਮੈਂਟਸ ਤੁਹਾਡੇ ਸੁਣ ਰਿਹਾ ਸੀ, ਨਾ ਤੁਹਾਨੂੰ ਕਾਂਗਰਸ ਪਾਰਟੀ ਪਸੰਦ ਹੈ, ਨਾ ਅਕਾਲੀ ਦਲ ਪਸੰਦ ਹੈ, ਤੇ ਆਪਣਾ ਤੁਹਾਨੂੰ ਆਮ ਆਦਮੀ ਪਾਰਟੀ ਨਾਲ ਥੋੜਾ ਜਿਹਾ ਪਿਆਰ ਹੈਗਾ, ਉਹਨਾਂ ਦੀ ਜਿਹੜੀ ਕਰਪਸ਼ਨ ਫ੍ਰੀ ਨੀਤੀਆਂ ਕਰਕੇ ਜੀ। ਕਰਪਸ਼ਨ ਫ੍ਰੀ, ਆਈ ਡੋ ਐਗਰੀ ਵਿਦ ਯੂ, ਆਈ 100% ਐਗਰੀ ਵਿਦ ਯੂ, ਦੇ ਆਰ ਕਰਪਸ਼ਨ ਫ੍ਰੀ। ਹਾਂਜੀ, ਆਈ ਡੋਂਟ ਥਿੰਕ ਕਿ ਵੀ ਹੈਵ ਪ੍ਰੂਵਡ ਐਨੀਥਿੰਗ ਕਿ ਕਰਪਸ਼ਨ ਅਗੇਂਸਟ ਦਾ ਅਕਾਲੀ ਦਲ ਟਿਲ ਨਾਓ, ਨੋ ਕਰਪਸ਼ਨ ਪ੍ਰੂਵਡ ਅਗੇਂਸਟ ਦਾ ਬੀਜੇਪੀ ਟਿਲ ਨਾਓ, ਠੀਕ ਹੈ। ਐਨੀ ਹਾਓ, ਲੈਟ ਅਸ ਮੂਵ ਅਹੈਡ, ਠੀਕ ਹੈ ਜੀ। ਜਿੱਥੇ ਤੱਕ ਆਮ ਆਦਮੀ ਦੀ ਪਾਰਟੀ ਦੀ ਗੱਲ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰਸ਼ਾਂਤ ਭੂਸ਼ਣ ਔਰ ਯੋਗਿੰਦਰ ਯਾਦਵ ਜਾਂ ਆਪਣੇ ਸੁੱਚੇਪੁਰ ਸਾਹਿਬ ਜੀ ਔਰ ਜਾਂ ਦੇਰ ਆਰ ਸੋ ਮੈਨੀ ਜਿਹੜੇ ਬੰਦੇ ਉਹਨੇ ਕੱਢੇ ਹੈ, ਠੀਕ ਹੈ ਜੀ, ਆਪਣੀ ਪਾਰਟੀ ਤੋਂ ਜੀ, ਉਹ ਬੰਦੇ ਸਾਲੇ ਕਰਪਟ ਨਹੀਂ ਹੈਗੇ ਸੀ ਨਾ? ਨਹੀਂ ਜੀ, ਉਹਦੇ ਵਿੱਚ ਤਾਂ ਦੇਖੋ ਕੇਜਰੀਵਾਲ ਹੋਣਾ ਦੇ ਉੱਤੇ ਮੈਂ ਤਾਂ ਕਿਹਾ ਜੀ 35 ਮੇਰੇ ਕੋਲ ਸਵਾਲ ਹੈ ਉਹਨਾਂ ਦੇ ਉੱਤੇ। ਉਹਨਾਂ ਨੇ ਪਾਰਟੀ ਦੇ ਵਿੱਚ ਡੈਮੋਕ੍ਰੇਸੀ ਨਾਂ ਦੀ ਪਹਿਲਾਂ ਚੀਜ਼ ਹੀ ਨਹੀਂ ਸੀ, ਕੋਈ ਟਰੱਸਟ ਫੈਕਟਰ ਹੀ ਨਹੀਂ ਸੀ ਉਹਨਾਂ ਦਾ ਕਿਸੇ ਦੇ ਉੱਤੇ। ਚਲੋ ਚਲੋ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰ ਗਿਆ, ਯੂ ਐਗਰੀ, ਇਹਦਾ ਮਤਲਬ ਸਾਰੇ ਹੀ ਇੱਕੋ ਜਿਹੇ ਨੇ? ਨਹੀਂ, ਫਰਕ ਹੈ ਜੀ, ਫਰਕ ਹੈ, ਫਿਰ ਵੀ ਫਰਕ ਹੈ, ਫਿਰ ਵੀ ਫਰਕ। ਤੁਸੀਂ ਸਪੋਰਟ ਕਰਦੇ ਹੋ ਕਿਹੜੇ ਪੋਲੀਟੀਸ਼ੀਅਨ ਨੂੰ? ਤੁਸੀਂ ਸਮਝਦੇ ਹੋ ਕਿ ਹਿੰਦੁਸਤਾਨ ਦੇ ਵਿੱਚ ਰਾਜ ਕਰਨਾ ਚਾਹੀਦਾ? ਮੈਂ ਨਹੀਂ ਜੀ, ਇਸ ਵੇਲੇ ਜੇ ਤੁਸੀਂ ਕਹੋ ਵੀ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਜੋ ਮੌਜੂਦਾ ਇਨਫਰਾਸਟ੍ਰਕਚਰ ਆ, ਜੋ ਮੌਜੂਦਾ ਪੋਲੀਟੀਸ਼ੀਅਨ ਆ, ਉਹਦੇ ਵਿੱਚ ਮੈਂ ਕੇਜਰੀਵਾਲ ਹੋਣਾ ਨੂੰ ਜੀ, ਜੇ ਤੁਸੀਂ ਮੈਨੂੰ ਕਹੋ ਵੀ ਸਾਰਿਆਂ ਚੋਂ ਇੱਕ ਨੂੰ ਪਿੱਕ ਕਰ ਲਓ, ਤਾਂ ਫਿਰ ਮੈਂ ਰਾਹੁਲ ਗਾਂਧੀ ਤੇ ਬੀਜੇਪੀ ਤੇ ਬਾਕੀਆਂ ਦੇ ਕੰਪੈਰੇਟਿਵਲੀ, ਜੇ ਅੱਜ ਦੀ ਇਨਫਰਾਸਟ੍ਰਕਚਰ ਤੋਂ ਤੁਸੀਂ ਕਹੋ ਵੀ ਅੱਜ ਦੇ ਮੌਜੂਦਾ ਢਾਂਚੇ ਚੋਂ ਚੁਣੋ, ਤਾਂ ਮੈਂ ਕੇਜਰੀਵਾਲ ਉਹਨਾਂ ਨੂੰ ਚੁਣ ਸਕਦਾ ਜੀ। ਹਾਂਜੀ, ਨਹੀਂ, ਕੇਜਰੀਵਾਲ ਨੂੰ ਤੇ ਲੋਕਾਂ ਨੇ ਜਿੱਥੇ ਤੱਕ ਦਿੱਲੀ ਦਾ ਲੈਵਲ ਸੀ ਉਹਨਾਂ ਨੇ ਚੁਣ ਲਿਆ। ਹਾਂਜੀ ਹਾਂਜੀ, ਪੀਪਲ ਹੈਵ ਐਕਸੈਪਟਿਡ ਹਿਮ, ਹਾਂਜੀ, ਹੀ ਇਜ਼ ਨਾਟ ਅ ਕਰਪਟ ਪਰਸਨ। ਯੈਸ, ਹਾਂਜੀ, ਪਰ ਹੀ ਇਜ਼ ਨਾਟ ਅ ਪਰਸਨ ਦੈਟ ਵੀ ਕੈਨ ਇਮੀਡੀਏਟਲੀ ਉਹਨੂੰ ਪੀਐਮ ਬਣਾ ਲਓ। ਨਾਟ ਐਟ ਆਲ, ਹਾਂਜੀ, ਹਜੇ ਨਹੀਂ, ਹਜੇ ਨਹੀਂ, ਬਹੁਤ ਕੰਮ ਹੈ। ਜਿੱਥੇ ਤੱਕ ਮੋਦੀ ਦਾ ਸਵਾਲ ਹੈਗਾ, ਹਾਂਜੀ, ਮੋਦੀ ਦੀ ਪਾਪੂਲਰਿਟੀ ਅੱਜ ਵੀ ਜਿਹੜਾ ਹੈਗਾ ਹਿੰਦੁਸਤਾਨ ਸਭ ਤੋਂ ਜ਼ਿਆਦਾ ਹੈ। ਬਿਲਕੁਲ ਹੈ ਜੀ, ਹਾਂਜੀ, ਹਾਂ। ਹੁਣ ਰਹੀ ਗੱਲ ਕਿਸਾਨ ਮੋਰਚੇ ਦੀ, ਹਾਂਜੀ, ਮੈਨੂੰ ਇੱਕ ਗੱਲ ਦੱਸੋ ਤੁਸੀਂ ਕਿ ਰਿਪੀਲ ਜਿਹੜਾ ਵਰਡ ਹੈਗਾ, ਹਾਂਜੀ, ਉਹ ਨੈਗੇਟਿਵ ਵਰਡ ਹੈਗਾ, ਅਸੀਂ ਅਡੋਪਟ ਨੂੰ ਕਿਉਂ ਨਹੀਂ ਅਡੋਪਟ ਕਰ ਸਕਦੇ? ਕੋਈ ਐਸਾ ਵਰਡ ਕਿਉਂ ਨਹੀਂ ਲਿਆ ਸਕਦੇ ਜਿਹਦੇ 'ਚ ਆਪਾਂ ਉਹਨੂੰ ਇਮੀਡੀਏਟਲੀ ਲਿਆ ਕੇ ਆਪਾਂ ਕਿਸੇ ਸੋਲੂਸ਼ਨ ਤੇ ਲਈਏ? ਕਿਉਂਕਿ ਅਸੀਂ ਰਹਿਣਾ ਤੇ ਅਸੀਂ ਇੰਡੀਆ 'ਚ ਹੀ ਹੈ ਨਾ। ਬਿਲਕੁਲ ਜੀ, ਅਸੀਂ ਕਿੱਥੇ ਬਾਹਰ ਜਾਣਾ ਜੀ? ਅਸੀਂ ਇੱਕ ਛੋਟੀ ਜਿਹੀ ਗੱਲ ਦੇ ਪਿੱਛੇ ਇੰਨੀ ਲੰਬੀ ਕਹਾਣੀ ਬਣਾ ਰਹੇ ਹਾਂ ਕਿ ਆਪਾਂ ਇਸ ਮੁੱਦੇ ਨੂੰ ਜਿਹੜਾ ਹੈਗਾ ਆਪਾਂ 2024 ਤੱਕ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ? ਇਜ਼ ਇਟ ਰਾਈਟ? ਮੈਨੂੰ ਨਹੀਂ ਜੀ ਲੱਗਦਾ ਕਿਸਾਨਾਂ ਦਾ ਇੰਟੈਂਸ਼ਨ ਹੈਗਾ ਵੀ ਅਸੀਂ ਇਹਨੂੰ 2024 ਤੱਕ ਲੈ ਕੇ ਜਾਣਾ। ਬਿਲਕੁਲ ਨਹੀਂ ਜੀ, ਇਹ ਕਿਸਾਨਾਂ ਦਾ ਇੰਟੈਂਸ਼ਨ ਹੈਗਾ। ਕਿਸਾਨਾਂ ਦਾ ਇੰਟੈਂਸ਼ਨ ਇਹ ਆ ਵੀ ਸਾਡੀਆਂ ਸਾਰੀਆਂ ਹੀ, ਜਦ ਤੁਸੀਂ ਇਹ ਕਹਿ ਦਿੱਤਾ, ਜਦ ਤੁਸੀਂ ਇਹ ਕਹਿ ਦਿੱਤਾ ਕਿ ਅਸੀਂ ਇਹਦੇ ਵਿੱਚ 40 ਅਮੈਂਡਮੈਂਟਾਂ ਕਰ ਦਿੰਦੇ, 25 ਅਮੈਂਡਮੈਂਟ, ਇਹ ਕਿਸਾਨਾਂ ਦਾ ਵਰਜਨ ਹੈ। ਅਜੇ ਤੱਕ ਨਰਿੰਦਰ ਤੋਮਰ ਹੁਣੀ ਬਾਹਰ ਆ ਕੇ ਇੱਕ ਵਾਰੀ ਨਹੀਂ ਕਿਹਾ, ਮੈਂ ਵਾਰ ਵਾਰ ਪ੍ਰੋਗਰਾਮਾਂ ਦੇ ਉੱਤੇ ਕਹਿ ਰਿਹਾ, ਕਿਸਾਨ ਸਾਡੇ ਹਰ ਇੱਕ ਲੀਡਰ ਇਹ ਕਹਿ ਰਿਹਾ ਕਿ ਅੰਦਰ ਸਾਡੇ ਕੋਲ ਆਹ ਗੱਲਾਂ ਮੰਨਦੇ, ਆਹ ਗੱਲਾਂ ਮੰਨਦੇ ਕਿਸਾਨਾਂ ਦੀ। ਮੈਂ ਇਸ ਇੱਕ ਦੋਨੋਂ ਪਾਰਟੀਆਂ ਕਲੀਅਰ ਨਹੀਂ ਕਹਿ ਰਹੀਆਂ, ਨਾ ਬੀਜੇਪੀ ਨੇ ਕਿਹਾ ਅੱਜ ਤੱਕ, ਨਾ ਤੋਮਰ ਨੇ ਕਿਹਾ, ਨਾ ਕਿਸਾਨ ਲੀਡਰਾਂ ਨੇ ਕਿਹਾ, ਨਹੀਂ ਕਿਸਾਨਾਂ ਨੇ ਕਿਹਾ ਜੀ। ਸੁਣੋ ਸੁਣੋ ਮੇਰੀ ਗੱਲ, ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਅੰਦਰ ਡਿਸਕਸ ਕੀਤਾ, ਹਾਂਜੀ, ਪੁਆਇੰਟ ਬਾਈ ਪੁਆਇੰਟ,
ਇਹ ਸਾਡਾ ਕੁਐਸਚਨ ਹੈਗਾ ਤੇ ਇਹ ਸਾਡਾ ਆਨਸਰ ਹੈਗਾ ਜੀ। ਇਹ ਦੋਨੋਂ ਪਾਰਟੀਆਂ ਨੇ ਅੱਜ ਤੱਕ ਨਹੀਂ ਕੀਤਾ ਕਿਸੇ ਵੀ ਚੈਨਲ ਤੇ। ਮੈਂ ਇੱਕ ਲਫ਼ਜ਼ ਬੋਲਦੇ ਹਾਂ, ਠੀਕ ਹੈ ਜੀ, ਬਜਾਏ ਇਹਦੇ ਅੰਦਰ ਬੈਨ ਦੇ, ਠੀਕ ਹੈ ਜੀ, ਆਪਾਂ ਇੱਕ ਇੱਕ ਚੈਨਲ ਦੇ ਉੱਤੇ ਆ ਕੇ ਵੀ ਡਿਸਕਸ਼ਨ ਕਰ ਸਕਦੇ ਹਾਂ ਕਿ ਅਗਰ ਇਸ ਬਿੱਲ ਦੇ ਵਿੱਚ 25 ਪੁਆਇੰਟ ਹੈਗੇ ਆ, ਠੀਕ ਹੈ ਜੀ, ਇਹ ਕੁਐਸਚਨ ਹੈਗੇ ਨੇ, ਇਹ ਆਨਸਰ ਹੈਗੇ, ਠੀਕ ਹੈ, ਇਹ ਕਿਸਾਨਾਂ ਦੇ ਹੈਗੇ ਨੇ ਤੇ ਇਹ ਗਵਰਨਮੈਂਟ ਦੇ ਹੈਗੇ, ਠੀਕ ਹੈ, ਕਦੀ ਵੀ ਨਹੀਂ ਹੋਈ, ਅੱਜ ਤੱਕ ਨਹੀਂ ਹੋਈ, ਠੀਕ ਹੈ ਜੀ, ਠੀਕ ਹੈ ਜੀ। ਜਸਵੰਤ ਜੀ ਮੈਂ ਬੋਲ ਸਕਦਾ, ਇੱਕ ਮਿੰਟ ਜੀ, ਬਿਰਕ ਸਾਹਿਬ ਕੁਝ ਐਡ ਕਰਨਾ ਚਾਹੁੰਦੇ, ਇੱਕ ਮਿੰਟ ਜੀ, ਇੱਕ ਮਿੰਟ ਹੋਲਡ ਰੱਖੋ ਜੀ, ਹਾਂ ਹਾਂ, ਇੱਕ ਮਿੰਟ, ਮੈਂ ਲੈਟ ਮੀ ਕੰਪਲੀਟ ਇਟ। ਅੱਛਾ, ਮਤਲਬ ਕਿੱਥੇ ਨਾ ਕਿੱਥੇ ਕਮੀ ਹੈਗੀ ਹੈ ਨਾ ਦੋਨੋਂ ਪਾਰਟੀਆਂ 'ਚ। ਮੇਰੇ ਹਿਸਾਬ ਦੇ ਨਾਲ ਜੀ ਦੇਖੋ, ਮੇਰੇ ਹਿਸਾਬ ਦੇਖੋ, ਬੀਇੰਗ ਪੰਜਾਬੀ ਬੀਇੰਗ ਸਿੱਖ, ਸੁਣੋ ਮੇਰੀ ਗੱਲ, ਬੀਇੰਗ ਪੰਜਾਬੀ ਬੀਇੰਗ ਸਿੱਖ, ਤੁਸੀਂ ਵੀ ਸਿੱਖ ਹੋ, ਮੈਂ ਵੀ ਸਿੱਖ ਹਾਂ, ਬਿਰਕ ਸਾਹਿਬ ਵੀ ਸਿੱਖ ਨੇ, ਠੀਕ ਹੈ ਨਾ, ਸਾਡਾ ਫਰਜ਼ ਹੈਗਾ ਪੰਜਾਬ ਨੂੰ ਸਪੋਰਟ ਕਰਨਾ ਜੀ, ਸਭ ਦਾ ਫਰਜ਼ ਹੈ ਨਾ, ਬੇਸਿਕਲੀ ਸਪੋਰਟ ਤੇ ਇੱਕ ਧੰਦਾ ਬਣ ਗਿਆ ਨਾ ਸਿੱਧੇ, ਕਿਉਂਕਿ ਆਪਾਂ ਚੈਨਲ ਵੀ ਚਲਾਉਣਾ ਹੈ, ਮੈਂ ਫੇਸਬੁੱਕ, ਨਹੀਂ ਜੀ ਗਲਤ ਚੀਜ਼ ਹੈ ਜੀ, ਮੈਂ ਰੀਅਲ ਸਟੇਟ, ਲੈਟ ਮੀ ਕੰਪਲੀਟ ਸਰ, ਲੈਟ ਮੀ ਕੰਪਲੀਟ, ਕਰ ਲਓ ਕੰਪਲੀਟ, ਬੇਸਿਕਲੀ ਕੀ ਹੁੰਦਾ ਹੈ, ਧੰਦਾ ਬਣ ਗਿਆ, ਕਿਸੇ ਬੰਦੇ ਨੇ ਚੈਨਲ ਚਲਾਉਣਾ ਹੈ, ਕਿਸੇ ਨੂੰ ਸਪੋਰਟ ਚਾਹੀਦੀ ਹੈ, ਕਿਸੇ ਨੇ ਫੇਸਬੁੱਕ ਤੇ ਫਾਰਮਰ ਸਪੋਰਟ ਪਾਤਾ, ਕਿਉਂਕਿ ਮੇਰੇ 3 ਅਕਾਊਂਟ ਹੈਗੇ, 15,000 ਮੇਰੇ ਅਕਾਊਂਟ ਹੈਗੇ, ਮੈਂ ਬਿਜ਼ਨਸ ਇੱਥੇ ਕਰਨਾ, ਠੀਕ ਹੈ ਜੀ, ਦੈਟ ਇਜ਼ ਅ ਡਿਫਰੈਂਟ ਥਿੰਗ। ਪਰ ਜਿਹੜੇ ਮੈਂ ਬਾਬਿਆਂ ਨੂੰ ਉੱਥੇ ਲਿਆ ਕੇ ਬਿਠਾਇਆ, ਮੈਂ ਉਹਨਾਂ ਨੂੰ ਵਾਪਸ ਘਰ ਵੀ ਤੇ ਲਿਜਾਣਾ, ਉਹਨਾਂ ਨੂੰ ਮੈਂ ਬਾਜੀ ਜਿੱਤ ਕੇ ਵੀ ਤੇ ਦਿਖਾਣਾ, ਠੀਕ ਹੈ ਜੀ, ਠੀਕ ਹੈ ਜੀ, ਆ ਗਿਆ ਤੁਹਾਡੇ, ਜੇ ਮੈਂ ਹਾਰ ਕੇ ਚਲਾ ਗਿਆ ਤੇ ਮੈਂ ਆਪਣੇ ਹੀ ਬੰਦੇ ਫਸਾ ਲਏ ਆਪਣਾ ਉਹਦੇ ਵਿੱਚ, ਹੈ ਲਾਲ ਕਿਲੇ ਤੇ ਉਹਨਾਂ ਨੇ ਝੰਡਾ ਲਾ ਦਿੱਤਾ, ਰਾਜੇਵਾਲ ਸਾਹਿਬ ਨੂੰ 2 ਦਿਨ ਪਹਿਲੇ ਨਹੀਂ ਪਤਾ ਸੀ, ਉਹਨਾਂ ਨੂੰ ਚਾਹੀਦਾ ਸੀ ਕਿ ਟਵੀਟ ਕਰ ਦਿੰਦੇ ਕਿ ਬਈ ਨੋਬਡੀ ਵਿਲ ਗੋ ਦੇਅਰ, ਔਰ ਗਵਰਨਮੈਂਟ ਨੂੰ ਵੀ ਪਤਾ ਸੀ ਕਿ ਇਹ ਬੰਦੇ ਜਾਣਗੇ, ਜਦ ਰੂਟ ਹੀ ਨਹੀਂ ਸੀ ਜੀ ਲਾਲ ਕਿਲੇ ਦਾ ਤਾਂ ਕੋਈ ਪਲਾਨ ਹੀ ਨਹੀਂ ਸੀ। ਦੇਖੋ ਬਾਜੀ, ਰੂਟ ਤੁਹਾਨੂੰ ਵੀ ਪਤਾ ਹੈਗਾ, ਸੁਣੋ ਮੇਰੀ ਗੱਲ, ਰੂਟ ਸਭ ਨੂੰ ਪਤਾ ਸੀ, ਰੂਟ ਡਿਸਾਈਡਿਡ ਸੀ, ਗਵਰਨਮੈਂਟ ਨੂੰ ਵੀ ਪਤਾ ਸੀ ਕਿ ਇਹ ਬੰਦੇ ਜਿਹੜੇ ਹੈਗਾ ਡਿਫਾਲਟ ਕਰਨਗੇ, ਔਰ ਗਵਰਨਮੈਂਟ ਨੇ ਉਹਨਾਂ ਨੂੰ ਅਲਾਓ ਕੀਤਾ, ਔਰ ਗਵਰਨਮੈਂਟ ਨੇ ਉਹਨਾਂ ਨੂੰ ਫਸਾ ਲਿਆ, ਠੀਕ ਹੈ, ਹੋਇਆ ਕੀ ਜਿਹੜਾ ਪੰਜਾਬ ਲੀਡ ਕਰ ਰਿਹਾ ਸੀ ਜਿਸ ਚੀਜ਼ ਨੂੰ, ਅੱਜ ਟਿਕੈਤ ਸਾਹਿਬ ਆ ਗਏ, ਯੋਗਿੰਦਰ ਯਾਦਵ ਆ ਗਏ, ਰਾਜਸਥਾਨ ਆ ਗਿਆ, ਇਹ ਆ ਗਿਆ, ਉਹ ਤਾਂ ਪਹਿਲੇ ਦਿਨ ਪੰਜਾਬ ਇਜ਼ ਅ ਬੈਕ ਬਰਨਰ ਨਾਓ, ਠੀਕ ਹੈ ਜੀ, ਠੀਕ ਹੈ, ਥਿਸ ਇਜ਼ ਮਾਈ ਕਮੈਂਟ ਸਰ, ਆਈ ਕੈਨ ਨਾਓ ਹੀਅਰ ਦਾ ਕਮੈਂਟਸ ਆਫ ਆਪਣਾ, ਮੈਂ ਇੱਕ ਕਮੈਂਟ ਕਰਦਾ ਛੋਟਾ ਜਿਹਾ, ਫਿਰ ਸੈਣੀ ਸਾਹਿਬ ਆ ਜੀ, ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ 24 ਤੱਕ ਲਿਜਾਣ ਦੀ ਗੱਲ ਕੀਤੀ ਹੈ, ਹਾਂਜੀ, ਕਿਸਾਨ ਨਹੀਂ ਲਿਜਾਣਾ ਚਾਹੁੰਦੇ, ਬਿਲਕੁਲ ਨਹੀਂ, ਹੋਲਡ ਓਨ, ਬੀਜੇਪੀ ਪਾਰਟੀ ਇਸ ਮੁੱਦੇ ਨੂੰ 24 ਤੋਂ ਪਿਛਾਂ ਅੱਗੇ ਨਹੀਂ ਜਾਣ ਦੇਣਾ ਚਾਹੁੰਦੀ, ਉਹ ਚਾਹੁੰਦੀ ਹੈ ਕਿ 24 ਤੋਂ ਪਹਿਲਾਂ ਅਸੀਂ ਇਸ ਨੂੰ ਹੱਲ ਕਰੀਏ, ਅਗਰ ਉਹਨਾਂ ਨੇ 2 ਸਾਲ ਦਾ ਟਾਈਮ ਦਿੱਤਾ ਹੈ ਤਾਂ 24 ਨੂੰ ਭੁੱਲ ਜਾਏ ਬੀਜੇਪੀ, ਅਤੇ ਕਹਿ ਦੇ ਲਓ ਕਿਸਾਨੋ ਤੁਸੀਂ 5 ਸਾਲ ਦਾ ਟਾਈਮ ਲੈ ਲਓ, ਆਪਾਂ ਬਹਿ ਕੇ ਰਲ ਕੇ ਗੱਲ ਕਰਦੇ ਹਾਂ, ਸੋਲਵ ਕਰਦੇ ਹਾਂ ਤੁਹਾਡੇ ਮੁੱਦੇ, ਅਤੇ ਲੈਟ ਅਸ ਸੋਲਵ ਇਟ, ਤੁਸੀਂ ਆਪਣੇ ਘਰਾਂ ਨੂੰ ਜਾਓ ਅਤੇ ਕਮੇਟੀਆਂ ਨੂੰ ਲੈਟ ਅਸ ਡਿਸਕਸ, ਉਸ 'ਚ 24 ਨੂੰ ਸਰਕਾਰ ਨੇ ਵੀ ਭੁੱਲਦੀ, ਸਰਕਾਰ ਉਸ ਨੂੰ ਵਿੱਚ ਰੱਖ ਰਹੀ ਹੈ, ਇਸ ਕਰਕੇ ਫੈਸਲਾ ਨਹੀਂ ਪਿਆ ਹੁੰਦਾ, 1.5 ਸਾਲ ਜਿਹੜਾ ਉਹਨਾਂ ਨੇ ਉਸ ਕਰਕੇ, ਹਾਂਜੀ, ਇਸੇ ਕਰਕੇ ਉਹ 24 ਤੋਂ ਪਹਿਲਾਂ ਇਹਨੂੰ ਹੱਲ ਕਰਕੇ, ਇਹਨੂੰ ਖੱਬੇ ਸੱਜੇ ਕਰਕੇ, ਅਤੇ 24 'ਚ ਵਾਲੀਆਂ ਵੋਟਾਂ ਬਟੋਰਨਾ ਚਾਹੁੰਦੀ ਹੈ, ਅੱਜ ਅਗਰ ਸਰਕਾਰ 24 ਵਾਲੀ ਗੱਲ ਭੁੱਲ ਜਾਏ, ਕਹਿੰਦੇ ਨਹੀਂ ਚਲੋ ਅਸੀਂ, ਸਾਨੂੰ ਵੋਟਾਂ ਮਿਲਣ ਨਾ ਮਿਲਣ, ਜਾਣ ਠੱਠੇ ਖੂਹ 'ਚ, ਅਸੀਂ ਤੁਹਾਡੇ ਨਾਲ ਹਾਂ ਕਿਸਾਨੋ, ਆ ਜਾਓ, ਤੁਹਾਨੂੰ 5 ਸਾਲ ਦਾ ਟਾਈਮ ਦਿੱਤਾ, ਆਪਾਂ ਬਹਿ ਕੇ ਰਲ ਕੇ ਇਹਨੂੰ ਸੋਲਵ ਕਰੀਏ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਨਰਿੰਦਰ ਸੈਣੀ ਜੀ, ਹਾਂਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ ਸੰਦੀਪ ਜੀ, ਬੜੀ ਹੋਟ ਡਿਸਕਸ਼ਨ ਹੋ ਰਹੀ ਹੈ, ਲੋਕ ਤੁਹਾਨੂੰ ਜੋ ਸੱਜਣ ਕਾਲ ਵੀ ਕਰ ਰਹੇ ਆ, ਆਈ ਪਰਸਨਲੀ ਬਿਲੀਵ ਹਰੇਕ ਨੂੰ ਆਪਣਾ ਪੁਆਇੰਟ ਆਫ ਵਿਊ ਕਹਿਣ ਦਾ ਰਾਈਟ ਹੈ, ਔਰ ਇਹ ਵੀ ਬਹੁਤ, ਇਹ ਦਿਸ ਇਜ਼ ਕਾਲਡ ਹੈਲਦੀ ਡਿਸਕਸ਼ਨ, ਪਰ ਕਈ ਵਾਰੀ ਬਿਲਕੁਲ ਬਾਇਸਡ ਵਿਊ ਆਉਂਦੇ ਆ ਅਤੇ ਵਨ ਸਾਈਡਡ ਵਿਊਜ਼ ਜਿਹੜੇ ਆਉਂਦੇ ਆ, ਕਮੈਂਟ ਹੁੰਦੇ ਆ, ਉਹ ਥੋੜ੍ਹਾ ਜਿਹਾ ਅਨਫਾਰਚੁਨੇਟ ਸਮਝਦਾ ਮੈਂ, ਵੀ ਕੈਨ ਐਕਸਪ੍ਰੈਸ ਆਰ ਸੈਲਫ ਬਾਈ ਗਿਵਿੰਗ ਹੈਲਦੀ ਓਪੀਨੀਅਨ ਅਬਾਊਟ ਵਟ ਦੇ ਥਿੰਕ ਔਰ ਐਨੀਬਡੀ ਥਿੰਕਸ। ਤੋ ਮੈਂ ਸ਼ੁਰੂ ਦੇ ਵਿੱਚੋਂ ਕਿਵੇਂ ਬਿੱਲ ਦਾ ਸਟਾਰਟ ਹੋਇਆ ਜਾਂ ਇਹ ਹੋਇਆ ਤਾਂ ਥੋੜ੍ਹਾ ਜਿਹਾ ਮੈਂ, ਹਾਲਾਂਕਿ ਬਹੁਤ ਵਾਰੀ ਇਹ ਚੀਜ਼ ਡਿਸਕਸ ਹੋ ਚੁੱਕੀ ਹੈ, ਬਹੁਤ ਪੁਰਾਣੀ ਗੱਲ ਹੋ ਗਈ ਹੈ ਕਿ ਐਕਚੁਲੀ ਜਿਹੜਾ ਆਰਡੀਨੈਂਸ ਲਿਆਂਦਾ, ਮੈਂ ਛੋਟੀ ਜਿਹੀ ਰੈਫਰੈਂਸ ਦਊਂਗਾ ਕਿ ਆਰਡੀਨੈਂਸ ਕਿਸ ਤਰ੍ਹਾਂ ਆਇਆ ਔਰ ਆਰਡੀਨੈਂਸ ਕਿਸ ਤਰੀਕੇ ਨਾਲ ਆਇਆ। ਸੰਡੇ ਨੂੰ ਆਰਡੀਨੈਂਸ ਆ ਗਿਆ ਆਲ ਆਫ ਏ ਸਡਨ, ਲੋਕ ਸਭਾ ਦੇ ਵਿੱਚ
ब्रूटल मजोरिटी है और तुसी जो मर्जी लियाओ बिल तो पास होएगा होएगा और कोई वो चाहे तो जिनी मर्जी मजोरिटी हो डिस्कशन तो होंगी है वो प्रॉपर डिस्कशन नहीं हुई और राज्यसभा दे विच बिना डिस्कशन तो वॉइस वोट दे नाल उन्हों पास कर दिता गया। ऑर्डिनेंस दी डेफिनेशन ये है कि जिहड़ा कोई एमरजेंसी सिचुएशन होण किसे कंट्री दे विच चाहे इंटरनली चाहे एक्सटरनली थ्रैट होवे एक्सटरनली किसे कंट्री ने तुहाडे ते अटैक कर रहे आ जां इंटरनली कोई इस तरह का सिचुएशन हो गई है कोई अनरेस्ट हो गया जिहदे करके तुहानू एक ऑर्डिनेंस लैणा पैंदा अदरवाइज तुसीं प्रॉपर बिल पेश करदे आ उहनू सारा डिस्कस करके लॉ बणाउंदे आ। सो इट वॉज डन इन ए वैरी हरी एयर बहुत जल्दी पैंडेमिक दे विच सी जी पैंडेमिक दी सिचुएशन है जिथे गवर्नमेंट यह कहती है कि जी असी तो पेंडेमिक ना जूझ रहे हैं हालांकि वह भी एक अपने आप च जिस तरीके जूझ रहे थे वह भी एक हसोहीड़ी मेरे हिसाब से तो है कि थालियां बजाओ जी और दीवे जला दो जी और हूँ अपने आप में शाबाशी दी जाती जी कि असी बहुत वधिया तरीके ने हैंडल किया और जी कंपनी 50-55 साल पुरानी है जी वर्ल्ड की लार्जेस्ट वैक्सीनेशन मैनुफैक्चरिंग कंपनी है वह भी क्रैडिट तुम अपने सिर पर लै रहे हो कि असी ये करवा दिता। सो एनीवेज मैं साइडवाइज नहीं जाना चाहता तो पहली गल तो यह कि जिहड़ा ट्रस्ट फैक्टर है ना जी बहुत काउंट करता किसी भी लैवल से तुम है जे थानू किसी ट्रस्ट नहीं है जिस सिचुएशन तुम बैठे या जिस सिचुएशन तुम ले आए हैं पहले मैं जिदा ऑर्डिनेंस की गल की है ये पहला डीमोनीटाइजेशन का तो पहला 15 लाख की कमिटमेंट सी ये तो पहला 2 करोड़ की 2 करोड़ हरेक साल जॉब देन की सी ये तो पहला हाउसिंग की सी ये तो पहला 100 स्मार्ट सिटी बनाने की सी उन्होंने कोई भी पूरा होया स्वच्छ भारत की सी जी स्वच्छ भारत की सी खाली वो होर्डिंग लगाने के थोड़ी हो गया स्वच्छ भारत तो जिड़े भी उन्होंने मैनीफेस्टो एंटर किए थे जिड़े भी वायदे किए थे हिसाब उन्होंने छड़ के सारा प्राइवेटाइजेशन तो शुरू हो गया। ऑफकोर्स प्राइवेटाइजेशन होना चाहिए बिल्कुल वो बिना बहुत बहुत इतने भी साढ़े आप कैनेडा ना कंपेयर करिए काफ़ी सर्विसिज जड़िया है वो प्राइवेटाइज कीतियां हुई पर सब तो कुछ प्राइवेटाइज नहीं कर सकते तुसीं कैनेडा ज अमेरिका की सिचुएशन अलग है इंडिया की सिचुएशन अलग है पूरे कैनेडा की पापूलेशन जी है ना जो पंजाब जिनी पापूलेशन जब पंजाब तो थोड़ी जी ज़्यादा इंडिया की 130-135 करोड़ की पापूलेशन है जिन्ने भी काम है सारे लेबर इंटेंसिव काम है और खेतीबाड़ी से अं आईए तो 60-70% जी पापूलेशन है खेतीबाड़ी डिपेंडेंट हैगी जिस तरीके लॉ लैके आए हैं और लॉ बनते पहला ही तुम जे अडानी अंबानी उन्होंने गोडाउन भी बन रहे हैं उन्होंने ज उन्होंने ऑलरेडी तुम 100-100 एकड़ जमीन दे दी अक्वायर करने वास्ते हरियाणे पंजाब के चलो मतलब थोड़ा ऑलरेडी पहला ही पक्का पकाया से जो मेन स्टेक होल्डर है फार्मर उन्होंने पूछे तक नहीं है तो हाउ यू कैन बी ट्रस्टेड। और फिर तुम गल की है आप लॉ की तीन मैं एक एक छोटी छोटी गल मैं तुम कहने कि वो लैंग्वेज ठीक है पर मैं थोड़े ना वेरी हम्बली आई विल डिसएग्री वो बहुत जल्दबाजी जिदा लॉ फ्रेम किए गए या ईवन एक्सपर्टीज भी मैनू नहीं लगता किसी एक्सपर्टीज नू बुलाया उन्होंने जब फार्मर्स नू नहीं बुलाया तो होर कि एक्सपर्टीज बुलाया बना सकते हैं जी अज मिनिस्टर जेडे आप नहीं बना सकते या पर जिस तरह लगता है कि लॉ इदा ही बनाया कि फटाफट वह खाना पूर्ति कर लो क्योंकि अगर एम एस पी की गल करते हैं तो किसान कहते कि जी एम एस पी की गरंटी दो क्योंकि एम एस पी की अगर गरंटी नहीं है हूँ असं आप एक एग्जाम्पल मैं दिना बिहार वाले पास देख लो उत्थे चावल उतों आ के पंजाब बिक रहा बिल्कुल जी पंजाब रेट ज्यादा और उसे किसान मर रहे सारे पंजाब बिहार के जेडे किसान है वह मजदूर बन के पंजाब दे विच मजदूरी कर रहे हैं तो पंजाब की सिचुएशन या होर सारे किसानों की यही सिचुएशन बनाने चाह रहे हैं। सैनी साहब यही गल मैं गल की सी जिहड़ियां एग्जाम्पल्स है ना गवर्नमेंट दियां सारियां ही गलत वो सारा ही ट्रस्ट फैक्टर जिहड़ा जीरो कर रही है बिल्कुल जीरो सी इस गल करके जिहड़े मैं ये गल करदा सी हो सकदा कानून सारे सही होण वर्डिंग दे वाइज पर इंप्लीमेंटेशन वाइज कोई सही नहीं क्योंकि एग्जाम्पल सारिया ही गलत है चाहे मैं पहले ही गन्ना मिल की एग्जाम्पल दी बिहार की एग्जाम्पल दी ईवन जिहड़ियां गरीबां नूं अनाज कित्थों देना मैं तो मंडियां दी स्टोरेज दी गल दी भी गल कीती तुसीं स्टोरेज दी गल कर लो कि उहनूं असेंशियल जिहड़ा फूड है ना जी उह असेंशियल कमोडिटीज आंदा आ फूड असेंशियल कमोडिटीज होर जिहड़ियां भी हैगियां उहदे नाल फूड मेन चीज़ आंदी है और खास करके इंडिया वर्गे पुअर कंट्री वास्ते तां असेंशियल कमोडिटीज आएगा एफ सी आई जां पंजाब दी अपणियां कारपोरेशन हैगियां मार्कफैड हैगा जां पंसप हैगा जिहड़ा मार्कफैड ते पंसप है ना ये पंजाब दीआं पॉलिसीज़ है हमें एफ सी आई जिहड़ी है जी उह तां
ਸੈਂਟਰ ਦੀ ਹੈ ਨਾ ਮੈਂ ਮੈਂ ਸਾਰਾ ਸਮ ਮੈਂ ਐਕਚੁਅਲੀ ਮੇਰਾ ਪ੍ਰੋਜੈਕਟ ਸੀ ਜੀ MBA ਤੇ ਅੱਛਾ ਜੀ FCI ਦਾ ਮੈਂ ਪੂਰੀ ਤਰ੍ਹਾਂ ਸਟੱਡੀ ਕੀਤਾ ਵੈਰੀ ਗੁੱਡ FCI ਵੀ ਪੰਸਬ ਵੀ ਮੈਂ ਸਾਰੇ ਸਟੱਡੀ ਕੀਤੇ ਆ ਤੋ ਇਹ ਜਿਹੜੇ ਜਿੱਦਾਂ ਮੈਂ ਇਹ ਐਗਜ਼ਾਮਪਲ ਦੇ ਰਿਹਾ ਕਿ FCI ਤਾਂ ਕੰਟਰੀ ਲੈਵਲ ਤੇ ਸੀ ਸੈਂਟਰਲ ਗਵਰਨਮੈਂਟ ਦਾ ਸੀ ਲੇਕਿਨ ਪੰਸਬ ਹੈਗਾ ਜਾਂ ਮਾਰਕਫੈਡ ਹੈ ਉਹ ਲੋਕਲ ਪੰਜਾਬ ਦਾ ਸੀ ਔਰ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਹਰੇਕ ਸਟੇਟ 'ਚ ਹੈਗੀਆਂ ਬਿਲਕੁਲ ਹੈਗੀਆਂ ਇਸ ਉਹ ਕਾਹਦੇ ਵਾਸਤੇ ਸੀਗੀਆਂ ਕਿ ਉਹ ਅਨਾਜ ਖਰੀਦਣ ਗਈਆਂ ਅਤੇ ਲੋਕਾਂ ਦੇ ਵਿੱਚ ਡਿਸਟ੍ਰੀਬਿਊਟ ਕਰਨਗੇ ਜਿਹੜਾ ਡਿਸਟ੍ਰੀਬਿਊਸ਼ਨ ਜਿਹੜੇ ਪੂਅਰ ਬਿਲੋ ਪਾਵਰਟੀ ਲਾਈਨ ਹੈਗੇ ਜਾਂ ਜਿਹੜੇ ਅਫੋਰਡ ਨਹੀਂ ਕਰ ਸਕਦੇ ਜਦੋਂ ਤੁਸੀਂ ਇਹਨੂੰ ਅਸੈਂਸ਼ਲ ਕਮੋਡਿਟੀਜ਼ ਵਿੱਚੋਂ ਕੱਢ ਦਿਓਗੇ ਅਨਾਜ ਨੂੰ ਅਤੇ ਜਿਹੜੇ ਉਹ ਜਿਹੜਾ ਪੂਅਰ ਹੈਗਾ ਸੈਕਟਰ ਹੈਗਾ ਉਹਨੂੰ ਕੀ ਮਰਵਾ ਦਿਓਗੇ ਤੁਸੀਂ ਜਾਂ ਕਿਉਂਕਿ ਤੁਹਾਨੂੰ FCI ਇਹ ਸਾਰੇ ਬੰਦ ਕਰਨੇ ਪੈਣਗੇ ਉਹ ਪੈਸਾ ਉਹ ਤੁਸੀਂ ਪ੍ਰੋਕਿਓਰ ਕਰਕੇ ਕਿਵੇਂ ਵੰਡੋਗੇ ਵਾਪਸ ਬਿਲਕੁਲ ਆਹੀ ਗੱਲ ਕਰਦਾ ਔਰ ਉਹਦੇ ਤੇ ਪ੍ਰਾਈਸ ਤੇ ਕੰਟਰੋਲ ਕਿਵੇਂ ਰੱਖੋਗੇ ਤੁਸੀਂ ਵੇਚਣ ਦੇ ਪ੍ਰਾਈਸ ਤੇ ਇਹੀ ਤਾਂ ਮੈਂ ਗੱਲ ਕਰਦਾ ਸੀ ਔਰ ਕਿਸਾਨ ਨੂੰ MSP ਦੀ ਗਾਰੰਟੀ ਨਹੀਂ ਹੈ ਕੋਈ ਵੀ ਕਿ ਜੀ ਇਹ ਤੋਂ ਘੱਟ ਅਸੀਂ ਨਹੀਂ ਖਰੀਦਾਂਗੇ ਤੁਹਾਨੂੰ ਰਿਟਰਨ 'ਚ ਗਾਰੰਟੀ ਦਿੰਦੇ ਹਾਂ ਇਹ ਨਹੀਂ ਕੋਈ ਆਹੀ ਗੱਲ ਕਰਦਾ ਨਾ ਜਿਹੜਾ ਇਸ ਵੇਲੇ ਕੋਈ ਟਰੱਸਟ ਨਹੀਂ ਦੇਖੋ MSP ਦੀ ਗਾਰੰਟੀ ਪਹਿਲਾਂ ਵੀ ਨਹੀਂ ਸੀ ਪਰ ਇੱਕ ਟਰੱਸਟ ਫੈਕਟਰ ਜਿਹੜਾ ਗਵਰਨਮੈਂਟ ਦਾ ਪਿੱਛੇ ਚੱਲਦਾ ਆਉਂਦਾ ਸੀ ਪਰ ਹੁਣ ਜਿਸ ਲਈ ਉਸ ਟਰੱਸਟ ਫੈਕਟਰ ਦੇ ਨਾਲ ਟਰੱਸਟ ਫੈਕਟਰ ਦੇ ਨਾਲ ਛੇੜਛਾੜ ਹੋ ਗਈ ਜਿਸ ਲਈ ਲੋਕਾਂ ਨੂੰ ਪਤਾ ਲੱਗਣ ਲੱਗ ਪਿਆ ਬਿਹਾਰ ਦੇ ਵਿੱਚ ਉੜੀਸਾ ਦੇ ਵਿੱਚ 800 ਰੁਪਏ ਨੂੰ ਝੋਨਾ ਵੇਚ ਕੇ ਉਹੀ ਜਿਹੜਾ ਵਪਾਰੀ ਆ ਕਾਰਪੋਰੇਟ ਆ ਪੰਜਾਬ ਜਾਣ ਕੇ 1886 ਨੂੰ ਵੇਚੀ ਜਾਂਦਾ ਉਹ ਸਾਰੀਆਂ ਜਿਹੜੀਆਂ ਮੈਂ ਕਹਿੰਦਾ ਐਗਜ਼ਾਮਪਲਸ ਆ ਉਹ ਸਾਰੀਆਂ ਹੀ ਸਰਕਾਰ ਦੇ ਅਗੇਂਸਟ ਜਾ ਰਹੀਆਂ ਕਿਉਂਕਿ ਇਹ ਸਾਰੀਆਂ ਸਰਕਾਰਾਂ ਜਿਹੜੀਆਂ ਇਹ ਕਾਰਪੋਰੇਟ ਕਾਂਗਰਸ ਨੇ ਹੋਰ ਕਾਰਪੋਰੇਟ ਰੱਖੇ ਹੋਏ ਆ BJP ਨੇ ਹੋਰ ਰੱਖੇ ਹੋਏ ਆ ਫਾਇਦਾ ਕਿਹਨਾਂ ਦਾ ਹੋ ਰਿਹਾ ਉੱਥੇ ਦੇਖੋ ਤਾਂ ਰਾਬਰਟ ਵਾਡਰਾ ਉਹਨਾਂ ਦੀ ਕਿੱਦਾਂ ਆਮਦਨ ਵਧੀ ਸੀ ਅੱਜ ਅਮਿਤ ਸ਼ਾਹ ਉਹਨਾਂ ਦੇ ਮੁੰਡੇ ਦੀ ਆਮਦਨ ਕਿੱਦਾਂ ਵੱਧ ਰਹੀ ਆ ਫਰਕ ਆ ਪੈ ਰਿਹਾ ਹਰੇਕ ਨੇ ਕਿਸੇ ਨੇ ਅੰਬਾਨੀ ਅਡਾਨੀ ਆ ਕਿਸੇ ਨੇ ਟਾਟਾ ਤੇ ਬਿਰਲਾ ਆ ਫਰਕ ਉਹ ਗਰੁੱਪ ਉਹੀ ਆ ਸੋ ਗੱਲ ਇਹ ਆ ਬਈ ਰੌਲਾ ਜਿਹੜਾ ਗਰੀਬ ਆ ਭੁੱਖਮਰੀ ਦੇ ਵਿੱਚ 94ਵੇਂ ਨੰਬਰ ਦੇ ਉੱਤੇ ਆ ਰੌਲਾ ਤਾਂ ਉੱਥੇ ਆ ਜਾਂ ਤਾਂ ਸਾਡੇ ਕੋਲ ਅਨਾਜ ਨਾ ਹੋਵੇ ਫਿਰ ਤਾਂ ਅਸੀਂ ਕਹੀਏ ਅਸੀਂ ਭੁੱਖੇ ਮਰ ਰਹੇ ਹਾਂ ਅਨਾਜ ਗਲੀ ਜਾਵੇ ਬੰਦਾ ਭੁੱਖਾ ਮਰੀ ਜਾਵੇ ਦੋ ਤਿੰਨ ਗੱਲਾਂ ਲਾ ਕੇ ਹਾਂਜੀ ਦਲਜੀਤ ਮੈਂ ਤੁਹਾਡੇ ਵੱਲ ਆਉਣਾ ਜੀ ਹਾਂਜੀ ਤੁਹਾਡਾ ਚੈਨਲ ਵਾਈ ਤੇ ਸਵਾਗਤ ਹੈ ਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਹਾਂਜੀ ਕੌਣ ਸਾਹਿਬ ਬੋਲਦੇ ਜੀ ਮਨਜੀਤ ਸਿੰਘ ਬੋਲਦਾ ਜੀ ਹਾਂਜੀ ਮਨਜੀਤ ਸਿੰਘ ਜੀ ਹਾਂਜੀ ਤੁਹਾਡਾ ਸਵਾਗਤ ਹੈ ਹਾਂਜੀ ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹੂੰਗਾ ਕਿ ਚੈਨਲ ਵਾਈ ਜਿਹੜਾ ਨਾ ਜੀ ਇਹਨੂੰ ਜਦੋਂ ਕੋਈ ਨਵੇਂ ਸੁਣਨ ਲੱਗਦੇ ਆ ਨਾ ਉਹ ਝੱਟ ਦੇਣੀ ਐਨਾਲਿਸਿਸ ਕਰਕੇ ਨਾ ਦੱਸਣ ਇਹ ਇੱਕ ਬਹੁਤ ਵਧੀਆ ਚੈਨਲ ਹੋਸਟ ਜਿਹੜੇ ਆ ਜੀ ਸਾਰੇ ਜਿਹਨਾਂ ਨੂੰ ਬੜੀ ਦੇਰ ਤੋਂ ਅਸੀਂ ਸੁਣਦੇ ਹਾਂ ਤੇ ਨਾਲ ਅਸੀਂ ਡਿਸਕਸ਼ਨ ਵੀ ਕਰਦੇ ਰਹਿੰਦੇ ਹਾਂ ਜਿੰਨੇ ਵੀ ਸਰੋਤੇ ਜਾਂ ਜਿਹੜੇ ਦਰਸ਼ਕ ਹੈਗੇ ਆ ਤੇ ਇੱਥੇ ਸਿਰਫ ਜਿਹੜੀ ਗੱਲ ਹੁੰਦੀ ਆ ਇੱਕ ਦਿਹਾੜੀ ਨਾਲ ਸੁਣਨ ਨਾਲ ਗੱਲ ਨਹੀਂ ਬਣਦੀ ਇਹ ਚੈਨਲ ਚੱਲਦਾ ਸਾਰਾ ਦਿਨ ਹੈਂਜੀ ਇਸ ਸਾਰੇ ਦਿਨ ਦੇ ਵਿੱਚ ਬਹੁਤ ਡਿਸਕਸ਼ਨਾਂ ਹੁੰਦੀਆਂ ਜਿਹੜੇ ਹੋਸਟ ਆ ਉਹਨਾਂ ਨੂੰ ਬੜਾ ਕੁਝ ਸੁਣਨਾ ਪੈਂਦਾ ਸਾਨੂੰ ਇਹ ਦੇਖਣਾ ਚਾਹੀਦਾ ਕਿ ਪਰਸੈਂਟੇਜ 99.9% ਇਹ ਕਮਿਟਡ ਹੈਗੇ ਆ ਆਪਣੀ ਜਿਹੜੇ ਫਾਰਮਿੰਗ ਜਿਹੜੇ ਉੱਥੇ ਲੜ ਰਹੇ ਉਹਨਾਂ ਵਾਸਤੇ ਜੇ ਦੇਖਣਾ ਤਾਂ ਸਵੇਰ ਨੂੰ ਸੁੱਤੇ ਉੱਠ ਕੇ ਦੇਖ ਲਿਆ ਕਰੋ ਕਿੰਨੀ ਕਵਰੇਜ ਮਿਲਦੀ ਆ ਉਧਰੋਂ ਹੈ ਜੀ ਮੈਂ ਯੁੱਧਵੀਰ ਹੁਣੀ ਤਿਰਕ ਸਾਹਿਬ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੀਆਂ ਕਿਤੇ ਕੋਈ ਗੱਲ ਹੋ ਜਾਂਦੀ ਆ ਇਹਨਾਂ ਨੂੰ ਪੁੱਛ ਵੀ ਲਈਦਾ ਆ ਹੈ ਜੀ ਇਹਨਾਂ ਨਾਲ ਗੁੱਸੇ ਵੀ ਹੋ ਸਕਦੇ ਹੋ ਠੀਕ ਆ ਪਰ ਇਹ ਹੈਗਾ ਕਿ ਚੈਨਲ ਵਾਈ ਜਿਹੜਾ ਇਸਦੇ ਨੰਬਰ 1 ਆ ਜੀ ਇਹਨੂੰ ਸੁਣ ਕੇ ਜਿਹੜਾ ਧਿਆਨ ਨਾਲ ਜਿਹੜੇ ਉੱਤੇ ਕਰ ਰਹੇ ਹੁੰਦੇ ਡਿਸਕਸ਼ਨਾਂ ਬਹੁਤ ਵਧੀਆ ਹੁੰਦੀਆਂ ਬੜੇ BJP ਵਾਲੇ ਵੀ ਬਹੁਤ ਆਏ ਆ ਇੱਥੇ ਲੇਕਿਨ ਅੱਜ ਹਾਲਾਤ ਹੀ ਇੱਦਾਂ ਦੇ ਉਹਦੇ ਤੋਂ ਆਪਦੇ ਆਪ ਹੀ ਪਿੱਛੇ ਨੂੰ ਮੁੜਨ ਲੱਗੇ ਹੋਏ ਔਰ ਵੈਲਕਮ ਹੈ ਜੀ ਯੁੱਧਵੀਰ ਹੁਣਾਂ ਨੂੰ ਜੀ ਇੱਕ ਪੂਰੀ ਆਪਣੇ ਵੱਲੋਂ ਜਾਣੀ ਇਹ ਕਹਿਣਾ ਕਿ ਉਹ ਬਹੁਤ ਧੰਦੇ ਆ ਜਿਹੜੇ ਇੰਨਾ ਕੁਝ ਸੁਣਦੇ ਆ ਔਰ ਇਹ ਸਾਰਾ ਕੁਝ ਕਰਦੇ ਆ ਜੀ ਕੋਈ ਗੱਲ ਨਹੀਂ ਜੀ ਬਹੁਤ ਔਰ ਨਾਲ ਸਿੰਘਾ ਸਾਹਿਬ ਮੈਂ ਗੱਲ ਦੱਸਣੀ ਆ ਹਾਂਜੀ ਹਾਂਜੀ ਕਿਸਾਨ ਮੋਰਚਾ ਚੱਲ ਰਿਹਾ ਜੀ ਉੱਥੇ ਜੀ ਤੁਸੀਂ ਕਹਿੰਦੇ ਆ ਕਿ ਮੈਂ ਕਿਸਾਨ ਆ ਹਾਂਜੀ ਤੁਹਾਡੇ ਇਲਾਕੇ 'ਚ ਕਮਾਦ ਵੀ ਹੁੰਦਾ ਹੋਊਗਾ ਹਾਂਜੀ ਹਾਂਜੀ ਹੁੰਦਾ ਜੀ ਅਸੀਂ ਛੋਟੇ ਹੁੰਦੇ ਕਮਾਦ ਨੂੰ ਜਦੋਂ ਮੋਢਾ ਕਰੀਦਾ ਸੀ ਨਾ ਜੀ ਹਾਂਜੀ ਵੀ ਅਗਲੇ ਸਾਲ ਚੱਲਦਾ ਰਹੂਗਾ ਹਾਂਜੀ ਹਾਂਜੀ ਉਹਦੇ ਥੱਲੇ ਅੱਖਾਂ ਹੁੰਦੀਆਂ ਸੀ ਬਿਲਕੁਲ ਜਦੋਂ ਅਸੀਂ ਵੱਢਦੇ ਹੁੰਦੇ ਸੀ ਹਾਂਜੀ ਹਾਂਜੀ ਜਦੋਂ ਅਸੀਂ ਉਹਨੂੰ ਉੱਤੋਂ ਖੋਰੀ ਵੀ ਚੁੱਕਣ ਲੱਗਦੇ ਸੀ ਇਹ ਤਾਂ ਉਹਦੇ ਵਿੱਚੋਂ ਝਾਟੋ ਬਰਸੂਏ ਨਿਕਲਦੇ ਸੀ ਬਿਲਕੁਲ ਜੀ ਇਹ ਮੈਂ ਕਿਉਂ ਐਗਜ਼ਾਮਪਲ ਦਿੱਤੀ ਆ ਅੱਜ ਇੱਥੇ ਤੁਹਾਨੂੰ ਉਹ ਇਸ ਕਰਕੇ ਕਿ ਬਹੁਤ ਸਾਰੇ ਕਈ ਵਾਰੀ ਆਪਣੇ ਮਨਾਂ ਵਿੱਚ ਲੋਕ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਅੰਦੋਲਨ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ ਸੀ ਤੇ ਪੰਜਾਬ ਕੋਲੋਂ ਕੱਢਿਆ ਖੋਹ ਹੋ ਗਿਆ ਨਹੀਂ ਜੀ ਨਹੀਂ ਉਹਦੇ ਉੱਤੇ ਮੈਂ ਤੁਹਾਨੂੰ ਇਹ ਐਗਜ਼ਾਮਪਲ ਦਿੱਤੀ ਆ ਕਿ ਮੋਢੇ ਦੇ ਬਰਸੂਏ ਹੁੰਦੇ ਆ ਹੁਣ ਉਹ ਖੇਤ ਹੈਗਾ ਕਿੱਡਾ ਵੱਡਾ ਆ ਜੀ ਹੈ ਜੀ
है जी कश्मीर तो लाके कन्याकुमारी तक दूजे पासों इधर तक तुसी ए देखो सारे इस लिहाज नाल कि वो शाखा तुर किधर नूं पईआं आ। बिल्कुल सही, जिन्ना कुछ अपने राजेवाल साहब लैके गए आ जी अगे नूं इस शांति दे उत्ते रह के, अगर 26 जनवरी उत्थे लाल किले वल सारे उन्हां लोकां नूं ना गवर्नमेंट वालों लजाया जांदा, मैं सीधा कहूंगा जी गवर्नमेंट लैके गई आ, क्योंकि जो आईटीओ तो जांदे सी उतले पासे बंद करके रास्ता सीधा उधर का छड्या सी, लोकी नच्चण वाला भी बंदा उहनूं जाओ जिधर भीड़ जांदी हुंदी आ। इस करके वो जिहड़ी चीज हैगी आ उदण दा जिहड़ा इवेंट होया वो इंडिया दे ही अगेंस्ट गया, जे कहीए भी असीं वो कहीए भी किसान अगेंस्ट आ वो इंडिया के भी अगेंस्ट आ, क्योंकि हुण ओए होया कि वो जिहड़ी गवर्नमेंट आ उत्थे दी उहदे अगेंस्ट मैं कहना इंडिया के नहीं। हुण कहण दा मतलब यह आ जी हुण तुसीं यह देखो उहनूं थोड़ी सहजता मिली आ अपने जिहड़े मतलब किसान का अंदोलन है उन्हां नूं सहजता मिली आ, और उदण दा एक चीज सारे नोट करके देखो कि प्रकृति ने किन्ना साथ दिता उस दिन राजेवाल साहब ਨੂੰ, ਮੈਂ ਸ਼ਾਬਾਸ਼ ਦਿੰਦਾ ਤੁਸੀਂ ਜੋ ਕਰਦੇ ਆ ਸਹੀ ਕਰਦੇ ਆ, ਲੇਕਿਨ ਜਿਹੜਾ ਪ੍ਰਕਿਰਤੀ ਨੇ ਸਾਥ ਦਿੱਤਾ ਉਦਣ ਦੇ ਟਕੈਤ ਸਾਹਿਬ ਦੇ ਆਂਸੂ ਜੀ ਉਹ ਪ੍ਰਕਿਰਤੀ ਦੀ ਦੇਣ ਸੀ। ਥੈਂਕ ਯੂ ਜੀ। ਉਹ ਪ੍ਰਕਿਰਤੀ ਜਦੋਂ ਉਸ ਪਾਸੇ ਚੱਲ ਰਹੀ ਆ ਨਾਲ ਦੀ ਨਾਲ ਇਸ ਵੇਲੇ ਪੂਰੇ ਤੁਸੀਂ ਦੇਖੋ ਹਿੰਦੁਸਤਾਨ ਦੇ ਵਿੱਚ ਉੱਥੋਂ ਦੀਆਂ ਯੂਨੀਅਨਾਂ ਜਿਹੜੀਆਂ ਹੋਣਗੀਆਂ ਉਹਨਾਂ ਨੇ ਕਦੇ MSP ਦੀ ਗੱਲ ਨਹੀਂ ਕੀਤੀ ਕਿ ਪੰਜਾਬ ਖਾ ਰਿਹਾ ਦੂਜਾ ਖਾ ਰਿਹਾ ਸਾਨੂੰ ਵੀ ਦਿਓ, ਇਹਦਾ ਮਤਲਬ ਉੱਥੇ ਉਹਨਾਂ ਨੂੰ ਪਤਾ ਹੀ ਨਾ ਸੀ। ਨਹੀਂ ਪਤਾ ਸੀ, ਨਹੀਂ ਪਤਾ ਸੀ ਜੀ। ਹਾਂਜੀ ਜੇ ਨਹੀਂ ਮੈਂ ਹੈਰਾਨ ਆ ਕਿ ਤੇਜਸਵੀ ਹੁਣੀ ਉੱਥੇ ਬਿਹਾਰ ਦੇ ਵਿੱਚ ਲੱਗੇ ਹੋਏ ਆ ਕਿ ਅਸੀਂ ਭਾਈ ਇਲੈਕਸ਼ਨ ਕਰਕੇ ਲਾਲੂ ਸਾਹਿਬ ਦੇ ਬੱਚੇ ਉਹ ਵੀ ਅਸੀਂ ਆਹ ਕਰਦੇ ਹਾਂ, ਉਹ ਤੁਸੀਂ ਲੱਗ ਗਏ ਪੰਜਾਬ ਤੋਂ ਇਹ ਗੱਲ ਜਿਹੜੀ ਸ਼ੁਰੂ ਹੋਈ ਆ ਆਪਣੇ ਲੋਕਾਂ ਨੂੰ ਉਹ ਕਿਉਂ ਨਹੀਂ ਦਿੰਦੇ, ਕਿਹੜੀ ਲੜਾਈ ਲੜਦੇ ਆ ਹੈ ਜੀ। ਹੁਣ ਤੁਸੀਂ ਇਹ ਦੇਖੋ ਨਾਲ ਦੀ ਸਟੇਟ ਆ ਕਹਿੰਦੇ ਪੱਛਮੀ ਯੂਪੀ ਜੀ ਹੈ ਜੀ, ਸਾਰੀ ਯੂਪੀ ਕਿਉਂ ਨਹੀਂ ਹੈਗੀ। ਹੁਣ ਤੁਸੀਂ ਇਹ ਕਹਿੰਦੇ ਵੀ ਕਮਾਦ ਜਿਹੜਾ ਜੀ ਕਮਾਦ ਦਾ ਸਾਰਾ ਕੁਛ ਜੋ ਉਹਨਾਂ ਨੇ ਐਗਜ਼ਾਮਪਲ ਦਿੱਤੀ ਆ ਨਾ ਜੀ ਉਹ ਇਹ ਆ ਕਿ ਪੰਜਾਬ ਦੇ ਲੀਡਰ ਡਿਸਗ੍ਰੇਡ ਨਹੀਂ ਹੋਏ, ਟਕੈਤ ਸਾਹਿਬ ਨੇ ਖੁਦ ਕਿਹਾ ਕਿ ਸਿੰਘੂ ਬਾਰਡਰ ਤੋਂ ਸਾਰਾ ਕੁਛ ਚੱਲਦਾ, ਸਾਡੇ ਇੰਚਾਰਜ 40 ਦੇ 40 ਨੇ ਹੈ ਜੀ। ਬਸ ਮੈਂ ਇੰਨਾ ਕਹੂੰਗਾ, ਹੋਰ ਟਾਈਮ ਨਹੀਂ ਲੈਂਦਾ ਜੀ। ਮੈਂ ਇਹ ਕਹਿੰਦਾ ਚੈਨਲ ਵਾਈ ਦੇ ਸਾਰੇ ਦਰਸ਼ਕਾਂ ਨੂੰ ਪਲੀਜ਼ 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 ਥੋੜਾ ਜਿਹਾ ਧਿਆਨ ਨਾਲ ਇਹਨਾਂ ਨੂੰ ਸੁਣਿਆ ਕਰੋ। ਬਜ਼ੁਰਗ ਵੀ ਬਹਿੰਦੇ, ਵਿਰਕ ਸਾਹਿਬ ਬਹਿੰਦੇ, ਆਪਣੀਆਂ ਦੱਸਦੇ, ਰੰਧਾਵਾ ਸਾਹਿਬ ਦੱਸਦੇ, ਸਾਰੇ ਬਹੁਤ ਚੰਗੇ ਬੰਦੇ ਆ, ਇਹਨਾਂ ਨੂੰ ਸੁਣਿਆ ਕਰੋ। ਕਿਤੇ ਚਰਚੇ ਚ ਕੋਈ ਗੱਲ ਨਿਕਲ ਜਾਂਦੀ ਆ ਤਾਂ ਉਹਨੂੰ ਇੰਨਾ ਜ਼ਿਆਦਾ ਰਾਮ ਸੀਰੀਅਸ ਲਿਆ ਕਰੋ। ਥੈਂਕ ਯੂ ਵੈਰੀ ਮੱਚ। ਨਹੀਂ ਜੀ ਬਿਲਕੁਲ, ਬਲਵੀਰ ਸਿੰਘ ਰਾਜੇਵਾਲ ਹੋਣਾ ਬਾਰੇ ਜੁੱਧਵੀਰ ਹੋਣੀ ਕਿਹਾ ਸੀ, ਉਹ ਤਾਂ ਏਅਰ ਦੇ ਉੱਤੇ ਕਨਫੈਸ ਕਰਦੇ ਆ ਵੀ ਹੋ ਸਕਦਾ ਵੀ ਮੈਨੂੰ ਉਹਨਾਂ ਵਰਗਾ ਕੋਈ ਲੀਡਰ ਜਿਹੜਾ ਉਹ ਨਜ਼ਰ ਨਾ ਆਉਂਦਾ ਹੋਵੇ ਵੀ ਹੋ ਸਕਦਾ। ਉਹ ਕਹਿੰਦੇ ਇੱਕ ਵਾਰੀ ਮੈਂ ਗਾਂਧੀ ਜੀ ਆਏ ਸੀ ਉਹਨਾਂ ਨੂੰ ਮੈਂ ਘਰੇ ਬੁਲਾਇਆ ਸੀ, ਤਾਂ ਇੱਕ ਵਾਰ ਹੋ ਸਕਦਾ ਜੇ ਬਲਵੀਰ ਸਿੰਘ ਰਾਜੇਵਾਲ ਹੋਣੀ ਕਿਉਂ ਹੋਣ ਤਾਂ ਕਹਿੰਦੇ ਉਹਨਾਂ ਨੂੰ ਮੈਂ ਜ਼ਰੂਰ ਨਾਲ ਬੈਠ ਕੇ ਘਰ ਬਈ ਖਾਣਾ ਖਾਣਾ ਪਸੰਦ ਕਰੂੰਗਾ। ਤੁਸੀਂ ਇਹ ਜਿਹੜੀ ਪਰਸੈਪਸ਼ਨ ਗੱਲ ਅਸੀਂ ਕਈ ਵਾਰੀ ਕਰਦੇ ਹੁੰਦੇ ਹਾਂ ਵੀ ਵਰਡਿੰਗ ਕੁਛ ਹੋਰ ਹੁੰਦੀ ਆ, ਇੰਪਲੀਮੈਂਟੇਸ਼ਨ ਕੁਛ ਹੋਰ ਹੁੰਦੀ ਆ, ਤੁਸੀਂ ਉਹਨੂੰ ਇੱਕ ਆਧਾਰ ਬਣਾ ਕੇ ਠੱਪਾ ਲਗਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਮੇਰਾ ਇਹੀ ਮਕਸਦ ਸੀ ਕਹਿਣ ਦਾ, ਮੈਂ ਵਾਰ ਵਾਰ ਤੁਹਾਨੂੰ ਕਲੀਅਰ ਕਰਦਾ ਇਹੀ ਚੀਜ਼ ਕਿ ਭਾਈ ਜਿਹੜੀ ਉਹ ਬਿੱਲਾਂ ਦੇ ਵਿੱਚ ਵਰਡਿੰਗ ਹੈ ਇਟ ਕੁੱਡ ਬੀ 100% ਰਾਈਟ, ਪਰ ਉਹ ਪ੍ਰੈਕਟੀਕਲ ਜੋ ਆ ਇਟਸ 100% ਰੋਂਗ ਜੋ ਇਸ ਵੇਲੇ ਇੰਪਲੀਮੈਂਟੇਸ਼ਨ ਹੈ। ਮੈਂ ਤਾਂ ਜੀਓ ਦੀਆਂ, ਬਿਹਾਰ ਦੀਆਂ, ਆ ਯੂਪੀ ਦੀਆਂ ਜਾਂ ਸਾਰੀਆਂ ਐਗਜ਼ਾਮਪਲ ਦਾ, ਕਮਾਦ ਦੀਆਂ ਐਗਜ਼ਾਮਪਲ ਦੇ ਕੇ ਗੱਲ ਕੀਤੀ ਕਿ ਇੰਪਲੀਮੈਂਟੇਸ਼ਨ ਦੱਸੋ ਉਹਨਾਂ ਦੀ ਕੰਟਰੈਕਟ ਫਾਰਮਿੰਗ ਕਿੰਨੀ ਕੁ ਕਾਮਯਾਬ ਹੈ, ਅਨਾਜ ਗਲ ਰਿਹਾ ਸੜ ਰਿਹਾ, ਉਹ ਈਵਨ ਤੁਹਾਡੀਆਂ ਜਿਹੜਾ ਇਸ ਵੇਲੇ ਅਕਮੋਡਿਟੀ ਐਕਟ ਹੈ ਤਾਂ ਤੁਸੀਂ ਗਰੀਬਾਂ ਦੇ ਵਿੱਚ ਅਨਾਜ ਕਿਉਂ ਨਹੀਂ ਬਣ ਰਿਹਾ, 94ਵਾਂ ਤੁਹਾਡਾ ਭੁੱਖਮਰੀ ਦੇ ਵਿੱਚ ਨੰਬਰ ਹੈ, ਬਹੁਤ ਸਾਰੀ ਜਿਹੜੀ ਆ ਉਹਦੇ ਵਿੱਚ ਇੰਪਲੀਮੈਂਟੇਸ਼ਨ ਦੇ ਇਸ਼ੂਜ਼ ਹੈਗੇ ਆ। ਹਾਂਜੀ ਨੈਕਸਟ ਕਾਲ ਜੀ, ਤੁਹਾਡਾ ਸਵਾਗਤ ਹੈ ਜੀ ਚੈਨਲ ਵਾਈ ਦੇ ਉੱਤੇ। ਹੈਲੋ ਜੀ, ਨੈਕਸਟ ਕਾਲ ਜੀ ਚੈਨਲ ਵਾਈ ਤੇ ਸਵਾਗਤ ਹੈ ਜੀ। ਹਾਂਜੀ ਨੈਕਸਟ ਕਾਲ ਜੀ ਚੈਨਲ ਵਾਈ ਤੇ ਸਵਾਗਤ ਹੈ ਜੀ। ਨੈਕਸਟ ਕਾਲ ਜੀ ਚੈਨਲ ਵਾਈ ਤੇ ਸਵਾਗਤ ਹੈ ਜੀ। ਹਾਂਜੀ ਸੰਗਤ ਸਾਹਿਬ। ਹਾਂਜੀ ਕੌਣ ਸਾਹਿਬ ਬੋਲਦੇ ਜੀ? ਹਾਂਜੀ ਮੈਂ ਕੁਲਦੀਪ ਵੀ ਬੋਲਦਾ ਜੀ। ਅਸਲ ਨਾ ਮਿਸ ਅੰਡਰਸਟੈਂਡ ਕੀਤੀ ਆ ਲੋਕਾਂ ਨੇ, ਹਾਸਾ ਆਉਂਦਾ ਉਸ ਗੱਲ ਤੇ ਮੈਨੂੰ। ਠੀਕ ਹੈ ਜੀ, ਠੀਕ ਹੈ ਜੀ। ਤੇ ਉਹ ਨਾ ਤੁਸੀਂ ਉਹ ਬਿੱਲਾਂ ਦੀ ਗੱਲ ਕਰਕੇ ਉਸ ਤੋਂ ਬਾਅਦ ਕਿਹਾ ਜੈਸ ਬਾਇ ਮੀਡੀਆ ਕਹਿੰਦੇ ਹੁੰਦੇ ਨਾ ਜੈਸ ਵੀ ਸਪੋਰਟ ਹਨ। ਹਾਂਜੀ ਹਾਂਜੀ, ਉਹ ਲੋਕਾਂ ਨੂੰ ਐਂ ਹੋ ਗਿਆ ਵੀ ਇਹ ਤਾਂ ਉਹਨਾਂ ਦੀ ਸਪੋਰਟ ਕਰੀ ਜਾਂਦੇ ਆ ਸਾਰੇ ਜਾਣੇ। ਹਾਂਜੀ ਹਾਂਜੀ, ਹਾਂਜੀ ਦਲਜੀਤ ਵੀਰ ਮੈਂ ਤੁਹਾਡੇ ਵੱਲ ਆਉਣਾ ਚਾਹੁੰਦਾ ਵਿਰਕ ਸਾਹਿਬ। ਹਾਂਜੀ ਤੁਸੀਂ ਨੈਕਸਟ ਹੈਗੇ ਆ ਜੀ, ਡੈਫੀਨੇਟਲੀ। ਹਾਂਜੀ ਦਲਜੀਤ ਤੁਸੀਂ ਐਡ ਕਰਨਾ ਚਾਹੁੰਦੇ? ਹਾਂਜੀ
हाँ जी संदीप भाजी, मैं एक गल जरूर ये साडे जिन्ने भी दर्शक देख रहे ने जां जिन्होंने भी कॉल की है पहला तो सारे का धन्यवाद, क्योंकि जे किसी नूं फिकर है जां वो डिस्कशन दे विच इंटरस्ट दिंदा है तां ही जिहड़े दर्शक आ साडे उह कॉल करदे ने। सो एक हैल्दी डिस्कशन जिहड़ी जिहड़ी किसी भी टॉपिक ते होनी है, चाहे इह टॉपिक आ जां असीं पिछले वीकां दे विच मैराथॉन दा डिस्कस टॉपिक जिहड़ा डिस्कस कीता सी, तो उहदे विचों क्योंकि हर एक बंदे दा अपना व्यू पॉइंट हुंदा है, हर एक बंदे उहदे विचों कुछ लैके जाणा हुंदा। हुण जिन्ने भी दर्शक सानू घरे बैठे देख भी रहे होंगे, उन्होंने अपने किसी नूं कई कई बार यह होंदा कि किसी नूं कोई चीज़ नहीं पता होंदी, उह डिस्कशन दे विच उहनूं पता लग जांदी है। मैं खुद जिहड़ियां इदां दीआं डिस्कशन आ पार्टीसिपेट भी करदा जां उहनूं सुणन विच बहुत ज़्यादा मैं मेरा इंट्रस्ट हुंदा है कि हो सकदा कि सानूं उहनां चीज़ां बारे ना पता होवे जां उह असीं उहदे पक्खों जाण होण जिहड़ियां सानूं उहदे विच पता लग जाण। सो पहली गल तां इह कि ਜਿੰਨੇ ਵੀ ਸਾਡੇ ਵੀਰਾਂ ਨੇ ਕਾਲ ਕੀਤੀ ਆ ਤੁਹਾਡਾ ਧੰਨਵਾਦ, ਕਿਉਂਕਿ ਕਾਲ ਤਾਂ ਹੀ ਕੀਤੀ ਆ ਕਿ ਸਾਰਿਆਂ ਨੂੰ ਮੇਰੇ ਖਿਆਲ ਨਾਲ ਇਹ ਆ ਕਿ ਆਪਣੇ ਪਿੱਛੇ ਦਾ ਫਿਕਰ ਆ, ਨਹੀਂ ਤਾਂ ਅਸੀਂ ਇੱਥੇ ਸੈਟਲ ਬੈਠੇ ਹਾਂ, ਮੇਰੇ ਖਿਆਲ ਨਾਲ ਸਾਡੇ ਵੀਰ ਵੀ ਸਾਰੇ ਇੱਥੇ ਸੈਟਲ ਹੋਣਗੇ, ਬੜੀ ਵਧੀਆ ਜ਼ਿੰਦਗੀ ਇੱਥੇ ਬਤੀਤ ਕਰਨੇ। ਸਾਨੂੰ ਸਾਡੇ ਪਿੱਛੇ ਜਿਹੜੇ ਆਪਣੇ ਰਿਸ਼ਤੇਦਾਰ ਨੇ ਜਾਂ ਮਿੱਤਰ ਦੋਸਤ ਜਿਹੜੇ ਉੱਥੇ ਰਹਿ ਰਹੇ ਨੇ ਉਹਨਾਂ ਦਾ ਫਿਕਰ ਹੈ, ਔਰ ਕਿਉਂਕਿ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦੀ ਸਪੋਰਟ ਦੇ ਵਿੱਚ ਮੇਰਾ ਪਰਸਨਲ ਵਿਊ ਇਹ ਹੋ ਸਕਦਾ ਆ, ਆਪਣੇ ਸਾਡੇ ਪੈਨਲਿਸਟ ਜਾਂ ਦਰਸ਼ਕ ਉਹਨਾਂ ਦਾ ਡਿਫਰੈਂਟ ਹੋ ਸਕਦਾ, ਅਸੀਂ ਉਹਨਾਂ ਦੀ ਮੈਂ ਉਹਨਾਂ ਦੀ ਸਪੋਰਟ ਇਸ ਕਰਕੇ ਕਰਦਾ ਕਿਉਂਕਿ ਜਿਹੜੀਆਂ ਗੱਲਾਂ ਅਸੀਂ ਹੁਣ ਕਈ ਕੀਤੀਆਂ ਕਿ ਟਰੱਸਟ ਫੈਕਟਰ ਜਿਹੜਾ ਉਹ ਹੈ ਨਹੀਂ ਗਾ, ਇਹਦੀ ਟਾਈਮਿੰਗ ਜਿਹੜੀ ਉਹ ਬਹੁਤ ਜ਼ਿਆਦਾ ਜਿਹੜੀ ਸੀਗੀ ਕਾਹਲੀ ਵਾਲੀ ਸੀਗੀ ਕਿ ਅਸੀਂ ਇਹਨੂੰ ਫਟਾਫਟ ਕਰ ਦਈਏ। ਉੱਧਰੋਂ ਕਰੋਨਾ ਦੀ ਮਹਾਂਮਾਰੀ ਜਿਹੜੀ ਹੈਗੀ ਆ ਉਹ ਪੂਰੇ ਸੰਸਾਰ ਦੇ ਵਿੱਚ ਫੈਲ ਰਹੀ ਆ, ਅਤੇ ਉਸ ਟਾਈਮ ਦੇ ਵਿੱਚ ਤੁਸੀਂ ਜਲਦੀ ਤੋਂ ਜਲਦੀ ਸੈਣੀ ਸਾਹਿਬ ਨੇ ਕਿਹਾ ਕਿ ਰਾਜ ਸਭਾ ਦੇ ਵਿੱਚ ਉਹਨੂੰ ਬਿਨਾਂ ਕਿਸੇ ਡਿਸਕਸ਼ਨ ਦੇ ਪਾਸ ਕਰ ਦਿੱਤਾ। ਸੋ ਉਹ ਟਾਈਮਿੰਗ ਹੋ ਗਈ ਅਤੇ ਉਸ ਤੋਂ ਬਾਅਦ ਸਰਕਾਰ ਮੰਨ ਵੀ ਗਈ ਕਿ ਇਹਦੇ ਵਿੱਚ ਗਲਤੀਆਂ ਨੇ। ਸੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਜੇ ਅਸੀਂ ਕੰਬਾਈਨ ਕਰਕੇ ਅਨਾਲਿਸਿਸ ਕਰਕੇ ਦੇਖੀਏ ਤਾਂ ਇਹਦਾ ਬਹੁਤ ਵੱਡਾ ਇੱਕ ਫਰਕ ਪੈ ਰਿਹਾ ਕਿਸਾਨਾਂ ਦੇ ਦਿਮਾਗ 'ਤੇ ਜਾਂ ਫਿਰ ਜਿਹੜੇ ਵੀ ਲੋਕ ਇਹਨੂੰ ਸਪੋਰਟ ਕਰ ਰਹੇ ਨੇ। ਸੋ ਓਬਵੀਅਸਲੀ ਆ ਕਿ ਫਿਕਰ ਆ, ਅਤੇ ਇਹ ਵੀ ਪਤਾ ਹੈ ਕਿ ਕਿਸਾਨਾਂ ਦੇ ਜਿਹੜੇ ਕਮਿਟਮੈਂਟ ਨੇ ਜਾਂ ਉਹਨਾਂ ਦੇ ਜਿਹੜੇ ਇਲੈਕਸ਼ਨ ਦੇ ਵਿੱਚ ਉਹ ਵਾਅਦੇ ਕਰਦੇ ਨੇ ਉਹ ਕਿੰਨੇ ਕੁ ਪੂਰੇ ਹੁੰਦੇ ਨੇ। 15 ਲੱਖ ਰੁਪਈਆ ਮੋਦੀ ਸਾਹਿਬ ਨੇ ਕਿਹਾ ਮੈਂ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਸਪੋਰਟ ਨਹੀਂ ਕਰਦਾ, ਪਰ ਜਿਹੜਾ ਚੰਗਾ ਕੰਮ ਕਰੂਗਾ ਉਹਦੀ ਸਿਫਤ ਵੀ ਕਰਨੀ ਬਣਦੀ ਆ, ਜਿਹੜਾ ਕੋਈ ਚੰਗਾ ਕੰਮ ਨਹੀਂ ਕਰੂਗਾ ਸਾਨੂੰ ਅਨਾਲਿਸਿਸ ਕਰਕੇ ਉਹਨੂੰ ਭੰਡਣਾ ਵੀ ਸਾਡਾ ਫਰਜ਼ ਬਣਦਾ ਆ। ਕਿਉਂਕਿ ਅਸੀਂ ਹੁਣ ਇੱਥੇ ਆ ਕੇ ਸਾਡੇ ਸਾਰੇ ਵੀਰਾਂ ਨੇ ਵੀ ਇੱਥੇ ਆ ਕੇ ਅਸੀਂ ਜ਼ਿਆਦਾ ਦੁਨੀਆਂ ਦਾ ਜਿਹੜਾ ਪ੍ਰੋਸਪੈਕਟ ਆ ਉਹ ਸਮਝ ਲਿਆ, ਇਹ ਵੀ ਸਮਝ ਲਿਆ ਕਿ ਸਿਸਟਮ ਐਕਚੁਅਲੀ ਜਿਹੜੀ ਗਵਰਨਮੈਂਟ ਆ ਉਹ ਐਕਚੁਅਲ ਦੇ ਵਿੱਚ ਆਪਣੀ ਜਿਹੜੇ ਲੋਕ ਆ ਉਹਨਾਂ ਦੀ ਫੇਵਰ ਦੇ ਵਿੱਚ ਕੰਮ ਕਰਨਾ, ਉਹਨਾਂ ਦੀ ਭਲਾਈ ਦੇ ਲਈ ਉਹਨਾਂ ਦਾ ਕੰਮ ਕਰਨਾ, ਅਸੀਂ ਉਹਨਾਂ ਨੂੰ ਇਹ ਜੌਬ ਦਿੱਤੀ ਆ, ਇਟਸ ਕਾਇੰਡ ਆਫ ਦੇਅਰ ਜੌਬ। ਸੋ ਉਹਦੇ ਵਿੱਚ ਇਹ ਆ ਕਿ ਪ੍ਰਾਈਵੇਟ ਸੈਕਟਰ ਦੀ ਬਹੁਤ ਗੱਲ ਚੱਲੀ ਸੀਗੀ, ਪ੍ਰਾਈਵੇਟ ਸੈਕਟਰ ਤਾਂ ਕਿਸੇ ਵੀ ਕੰਟਰੀ ਦੇ ਲਈ ਜਾਂ ਕਿਸੇ ਵੀ ਇਕਾਨਮੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਉਹਦੇ ਉੱਪਰ ਚੈੱਕ ਐਂਡ ਬੈਲੈਂਸ ਜਿਹੜੇ ਹੈਗੇ ਆ ਉਹ ਗੌਰਮੈਂਟ ਨੂੰ ਆਈਦਰ ਕਾਨੂੰਨਾਂ ਦੇ ਥਰੂ ਕਰਨੇ ਚਾਹੀਦੇ ਨੇ ਜਾਂ ਫਿਰ ਉਹਦੇ ਵਿੱਚ ਚੈੱਕ ਐਂਡ ਬੈਲੈਂਸ ਤੋਂ ਬਿਨਾਂ ਜਿਹੜਾ ਪ੍ਰਾਈਵੇਟ ਸੈਕਟਰ ਆ ਉਹ ਕਿਸੇ ਵੀ ਕੰਟਰੀ ਦੇ ਵਿੱਚ ਉਹਨੂੰ ਮਿਸਯੂਜ਼ ਕਰ ਸਕਦਾ ਆ। ਅਤੇ ਬਸ ਮੈਂ ਇਹੀ ਕਹੂੰਗਾ ਕਿ ਅਸੀਂ ਸਾਰੇ ਜਾਣੇ ਚਾਹੇ ਸਾਡੇ ਕਾਲਰ ਨੇ ਚਾਹੇ ਦਰਸ਼ਕ ਨੇ ਜਾਂ ਅਸੀਂ ਪੈਨਲਿਸਟ ਬੈਠੇ ਨੇ ਸਾਨੂੰ ਇਹ ਫਿਕਰ ਆ ਕਿਉਂਕਿ ਅਸੀਂ ਇੱਕ ਮਾੜੇ ਸਿਸਟਮ ਨੂੰ ਅਤੇ ਇੱਕ ਚੰਗੇ ਸਿਸਟਮ ਨੂੰ ਕੰਪੈਰੀਜ਼ਨ ਕਰਕੇ ਦੇਖ ਸਕਦੇ ਕਿ ਅਸੀਂ ਇੱਥੇ ਬੈਠੇ ਹਾਂ, ਅਸੀਂ ਮਾੜਾ ਵੀ ਦੇਖ ਕੇ ਆਏ ਹਾਂ ਤਾਂ ਹੀ ਉਹ ਛੱਡ ਕੇ ਆਏ ਹਾਂ, ਅਤੇ ਇੱਥੇ ਚੰਗਾ ਸਾਨੂੰ ਕਰ ਰਿਹਾ 95% ਜਾਂ 98% ਜਿਹੜੇ ਆਮ ਲੋਕ ਨੇ ਅਸੀਂ ਲੋਕ ਹਾਂ ਸਾਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਇੰਪੈਕਟ ਨਹੀਂ ਪੈਂਦਾ ਇਹਨਾਂ ਕੰਟਰੀਆਂ ਦੇ ਵਿੱਚ। ਸੋ ਕੰਪੈਰੀਜ਼ਨ ਕਰਕੇ ਅਨਾਲਿਸਿਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਸਾਡੀ ਕੰਟਰੀ ਜਿੱਥੇ ਸਾਡੇ ਰਿਸ਼ਤੇਦਾਰ ਭਰਾ ਸਾਰੇ ਬੈਠੇ ਨੇ ਉਹਦੇ ਵਿੱਚ ਵੀ ਇੱਕ ਚੰਗਾ ਸਿਸਟਮ ਜਿਹੜਾ ਐਗਜ਼ਿਸਟ ਹੋ ਸਕੇ। ਬਿਲਕੁਲ ਲਾਲੀ, ਤੁਸੀਂ ਇਹ ਗੱਲ ਕੀਤੀ, ਮੇਰਾ ਇਹੀ ਦੱਸਣ ਦਾ ਮਕਸਦ ਸੀ ਕਿ ਅਸੀਂ ਜੇ ਕੈਨੇਡਾ ਦੇ ਵਿੱਚ ਸਾਰਾ ਕੁਝ ਪ੍ਰਾਈਵੇਟਾਈਜ਼ ਹੈ ਨਾ, ਪਰ ਇਹਨਾਂ ਕੰਟਰੀਆਂ ਦੀ ਜਿਹੜੀ ਮੋਰਲਟੀ ਆ, ਜੋ ਮੋਰਲਸ ਦੀ ਵੈਲਿਊ ਆ ਇੱਥੇ, ਜੋ ਇੱਕ ਇਨਸਾਨ ਦੀ ਵੈਲਿਊ ਆ ਇੱਥੇ, ਜੋ ਇੱਥੇ ਸਿਸਟਮ ਨੇ ਚੈੱਕ ਐਂਡ ਬੈਲੈਂਸਸ ਰੱਖੇ ਹੋਏ ਆ, ਉਹ ਵੀ ਉੱਥੇ ਪ੍ਰੋਵਾਈਡ ਕਰਨੇ ਪੈਣਗੇ। ਸਰਕਾਰ ਉਹਨਾਂ ਚੀਜ਼ਾਂ ਤੋਂ ਭੱਜ ਰਹੀ ਆ। ਅੱਜ ਤੁਹਾਡੇ ਸਾਹਮਣੇ ਤੁਹਾਡੀਆਂ ਏਅਰਪੋਰਟਾਂ ਤੱਕ ਠੀਕ ਹੈ, ਤੁਸੀਂ ਕੰਟਰੈਕਟ ਦੇ ਉੱਤੇ ਠੇਕੇ ਦੇ ਉੱਤੇ ਦੇਣੀਆਂ, ਨੋ ਪ੍ਰੋਬਲਮ, ਪਰ ਜਿਹੜੀਆਂ ਉਹਨਾਂ ਦੇ ਉੱਤੇ ਚੈੱਕ ਐਂਡ ਬੈਲੈਂਸਸ ਆ, ਪ੍ਰਾਈਸ ਚੈੱਕ, ਤੁਸੀਂ ਇੱਥੇ ਦੇਖੋ ਇੱਥੇ ਇੱਕ ਗਲਤੀ ਕੀਤੀ ਹੋਈ ਆ ਸਾਡੀ ਪ੍ਰੋਵਿੰਸ਼ੀਅਲ ਸਰਕਾਰ ਨੇ 407 ਦੀ, ਲੋਕਾਂ ਨੇ ਉਸ ਬਦਲੇ ਹੀ ਸਰਕਾਰ ਬਦਲ ਦਿੱਤੀ ਸੀ ਮਾਈਕ ਹੈਰਿਸ ਉਹਨਾਂ ਦੀ। ਮਤਲਬ ਲੋਕਾਂ ਦੇ ਵਿੱਚ ਪਾਵਰ ਇੰਨੀ ਆ, ਜੇ ਚੈੱਕ ਐਂਡ ਬੈਲੈਂਸਸ ਕਿਤੇ ਵੀ, ਕਿਉਂਕਿ 407 ਦੀ ਛਰੇਆਮ ਲੁੱਟ ਹੋ ਰਹੀ ਆ ਇਸ ਵੇਲੇ ਲੋਕਾਂ ਦਾ, ਇੰਨਾ ਆਰਥਿਕ ਸ਼ੋਸ਼ਣ ਹੋ ਰਿਹਾ, ਮੇਰਾ ਖਿਆਲ ਨਹੀਂ ਮੁੜ ਕੇ ਕੋਈ ਵੀ, ਚਾਹੇ ਲਿਬਰਲ NDP ਕੋਈ ਵੀ ਸਰਕਾਰ ਇੱਥੇ ਪ੍ਰੋਵਿੰਸ ਦੇ ਵਿੱਚ ਬਣੇ, ਕੋਈ ਇਹੋ ਜਿਹੇ ਬੱਜਰ ਗਲਤੀ ਮੁੜ ਕੇ ਕਰੂਗੀ ਕਿ ਉਹ ਪਬਲਿਕ ਪ੍ਰੋਪਰਟੀ ਜਿਹੜੀ ਵੇਚ ਦਿੱਤੀ ਜਾਊਗੀ।
तुहाडे सामने इंडिया दे विच आई बी पी एल केड़ी ओ जिहड़ी भारत पेट्रोलियम जिहड़ी इंडो दूसरी अपनी पेट्रोलियम कंपनी आ उहनू वेचण दी गल हो रही आ जिहड़ी कि इक्को इक कंपनी आ ते एल आई सी जिहड़ियां प्रॉफिट दे रही आ सो असी इहो जिहियां ठीक है जिहड़े तुहानूं घाटे दीआं चीज़ां आ उहनू तुसीं प्राइवेटाइज़ कर दिओ उत्थे वी कंज्यूमर दी प्रोटैक्शन लई चैक एंड बैलेंसिस दा रखो मैं कहना पंजाब तरक्की नहीं कर सकता जे पंजाब दे विच कॉरपोरेट नहीं आऊगा मैं फार्मर होके कहना यह चीज़ भी हाँ पंजाब तरक्की करने के लिए कॉरपोरेट आना बहुत जरूरी आ पर की कॉरपोरेट नूं खुला छड़ दिता जाए पंजाब का सारा कुछ लुट के जो ईस्ट इंडिया कंपनी ने किया 36 मैं एक दिन पढ़ रहा सी मोर दैन $30 trillion डालर उस वेले इंडियन इकोनोमी चो उन्होंने बाहर कढ लिया सी किदां कढ़िया सी बड़ी इंटरस्टिंग स्टोरी है भाई टैक्सपेयर्स का पैसा जिहड़ा इकट्ठा हुंदा सी जिन्नी एक्सपोर्ट हुंदी सी इंग्लैंड वो टैक्सपेयर का पैसा दे के जिहड़ा पहला उत्थे उहदे विचों भुगतान किया जाता सी मुड़ के दुनिया के किसी भी कंट्री ने इंडिया तो एक्सपोर्ट करना सी कुछ भी तो वह कहा जाता सी पहला अपनी क्रेडिट लाइन जिहड़ी इंग्लैंड तो बनाओ तो वह पैसे इंग्लैंड नूं दिंदे सी ते एक्सपोर्ट इंडिया चो जांदी सी मुड़ के फिर ईस्ट इंडिया कंपनी ने क्योंकि सारे बिजनेस के उत्ते कब्जा किया हुआ सी जिहड़ा टैक्सपेयर्स का पैसा सी उहदे नाल भुगतान किया जाता सी सो जिहड़ा एक्सपोर्ट का समान बाहर चले जाता सी पैसा इंग्लैंड जाके इकट्ठा हो जाता सी और इंडिया दे विच डिप्रैशन आ गया सी सो फिर यह तो फिर उही गल्लां हो गईआं जे कॉरपोरेट नूं खुला छड्डना चैक एंड बैलेंस सरकार नूं हर हालत दे विच रख किसान कंज्यूमर दे विच जे इनवैस्टर नूं फिट करना चैक एंड बैलेंस गौरमेंट नूं रखने पैने आ चौं धिरां तों बिना अदरवाइज लुट घसुट लोगों की जारी होनी आ जेब च इस गरीब ने जाना बराड़ साहब कुछ ऐड करना चाहो बिल्कुल सही है जी देखो कारपोरेट सैक्टर डिवेलपमेंट लई कारपोरेट सैक्टर की जरूरत लेकिन कारपोरेट सैक्टर नूं एक रूल्स एंड रेगुलेशन के थले ही काम करवा देना चाहिए जे तुसीं ओह रूल कोई रूल्स एंड रेगुलेशन नहीं है फिर तो मतलब कोई डिवेलप इट विल बी एक गरीब गरीब हो ही जाऊगा अमीर अमीर हो ही जाऊगा तो उन्होंने पैसे बनी जाएंगे इधर लोगों के पैसे जाई जाएंगे मतलब वो तो वही गल आ जाती है गवर्नमेंट ने सिर्फ ये कहा कि असी दो केस दे विच सिर्फ इंटरवीन करांगे जी जदों जिहड़ी जिहड़ी कोई कंट्रोल नहीं है होल्डिंग ते बाइंग किन्ना भी मर्जी तुसी स्टॉक खरीद लो उहदे ते वो असेंशियल कमोडिटी जो कढ़ दिता कि अगर कोई नैशनल एमरजेंसी होवे जां कोई बाहर किसी दा बाहर कोई अटैक होवे जिस वेले जरूरत पैंदी है अदरवाइज नहीं करांगे तो अदरवाइज तां तुहाडे सामने सिचुएशन है जिहड़ी जिहड़ी पब्लिक है उहनां नूं कित्थों अनाज मिलेगा जे पावर्टी आपां पावर्टी लाइन तों थले आपां 40% 30-40% पावर्टी लाइन तो थले है इंडिया की पापूलेशन और 60% तो मेरे ख्याल वध लोगों जिहड़ा अनाज वास्ते जां अनाज है शूगर है तेल है होर जिहड़ी प्रोडक्ट्स चीज़ां हैगियां जिहड़ियां रोज़ाना दियां लोड़ दियां हैगियां उहनां नूं तुसीं राशन कार्ड ते बी पी एल कार्ड कहिंदे आ शायद उहदे ते दिंदे हो ਜਦੋਂ ਤੁਸੀਂ ਕੰਟਰੋਲ ਸਾਰਾ ਲੂਜ਼ ਕਰ ਦਿੱਤਾ ਤੁਸੀਂ ਐਫ ਸੀ ਆਈ ਨੂੰ ਅਫਕੋਰਸ ਐਫ ਸੀ ਆਈ ਇਜ਼ ਏ ਡੈਨ ਆਫ ਕਰਪਸ਼ਨ ਜਿੰਨੀਆਂ ਵੀ ਇਹ ਕਾਰਪੋਰੇਸ਼ਨਸ ਹੈਗੀਆਂ ਬਹੁਤ ਪੈਸਾ ਇਹਨਾਂ ਨੇ ਗੌਰਮੈਂਟ ਦਾ ਬਰਬਾਦ ਕਰਦੇ ਆ ਔਰ ਉਹੀ ਰੀਜ਼ਨ ਹੈ ਗੌਰਮੈਂਟ ਦਾ ਉੱਥੋਂ ਨਿਕਲਣ ਦਾ ਪਲੱਸ ਜਿਹੜੀਆਂ ਕਿਸਾਨਾਂ ਨੂੰ ਸਬਸਿਡੀ ਦਿੰਦੇ ਆ ਉਹਦੇ ਕਰਕੇ ਉਹ 'ਚੋਂ ਨਿਕਲਣਾ ਚਾਹ ਰਿਹਾ ਪਰ ਉਹਨੂੰ ਡਿਸਟ੍ਰੀਬਿਊਸ਼ਨ ਤੁਸੀਂ ਕਿੱਦਾਂ ਕਰੋਗੇ ਉਹਦਾ ਕੋਈ ਤੁਹਾਡੇ ਸਾਹਮਣੇ ਤੁਹਾਡੇ ਕੋਲ ਕੋਈ ਉਹਦਾ ਸਲਿਊਸ਼ਨ ਨਹੀਂ ਹੈ ਐੱਮ ਐੱਸ ਪੀ ਤੁਸੀਂ ਕਹਿੰਦੇ ਆ ਐੱਮ ਐੱਸ ਪੀ ਦਾ ਤੁਹਾਡੀ ਕੋਈ ਗਰੰਟੀ ਨਹੀਂ ਹੈ ਮਾਰਕੀਟ ਤੁਸੀਂ ਕਹਿੰਦੇ ਜੀ ਮਾਰਕੀਟ ਕਿਸੇ ਵੀ ਮਾਰਕੀਟ 'ਚ ਜਾ ਕੇ ਵੇਚ ਲਓ ਤੁਸੀਂ ਉਹ ਤਾਂ ਪਹਿਲਾਂ ਵੀ ਸੀਗਾ ਤੁਹਾਡੀ ਜ਼ਮੀਨਾਂ ਨੂੰ ਕੁਛ ਨਹੀਂ ਹੁੰਦਾ ਉਹ ਜ਼ਮੀਨਾਂ ਨੂੰ ਤਾਂ ਪਹਿਲਾਂ ਵੀ ਕੁਛ ਨਹੀਂ ਸੀਗਾ ਪਰ ਤੁਸੀਂ ਇਹ ਦੇਖੋ ਨਾ ਕਿ ਜਿਹੜੀ ਉੱਥੇ ਜਿਹੜੀ ਲੈਂਡ ਹੋਲਡਿੰਗਸ ਹੈ ਨਾ ਜੀ ਸੰਘਾ ਸਾਹਿਬ ਜਿਹੜੀ ਲੈਂਡ ਹੋਲਡਿੰਗ ਹੈ ਕਿਸਾਨਾਂ ਦੀ 99% ਤੱਕ ਜਿਹੜੀ ਲੈਂਡ ਹੋਲਡਿੰਗ ਹੈ ਉਹ 10% ਆ 10 acre ਤੱਕ ਆ ਹਾਂਜੀ ਇੱਕ .1% ਜਾਂ .2% ਹੈ ਜਿਹਨੂੰ ਆਪਾਂ ਕਹਿ ਸਕਦੇ ਕਿ 50 acre ਹੈ ਜਾਂ ਉੱਪਰ ਹੈ 85% ਜਿਹੜੀ ਲੈਂਡ ਹੈ ਉੱਥੇ ਦੀ ਹੋਲਡਿੰਗਸ ਹੈਗੀਆਂ ਲੋਕਾਂ ਦੀਆਂ ਉਹ 2 ਜਾਂ 3 acre ਦੀਆਂ ਹੈਗੀਆਂ ਬਿਲਕੁਲ ਉਹਨਾਂ ਨੂੰ ਆਪਾਂ ਅਮੈਰੀਕਾ ਦੇ ਨਾਲ ਜਾਂ ਕੈਨੇਡਾ ਦੇ ਨਾਲ ਜਿੱਥੇ 4-4 acre ਦਾ ਫਾਰਮ ਹੈਗਾ 5-5 acre ਦਾ ਫਾਰਮ ਹੈਗਾ ਉਹਦੇ ਨਾਲ ਕੰਪੇਅਰ ਹੀ ਨਹੀਂ ਕਰ ਸਕਦੇ ਬਿਲਕੁਲ ਨਹੀਂ ਕਰ ਸਕਦੇ ਥੋੜ੍ਹਾ ਪੁਆਇੰਟ ਰਿਕਾਰਡ ਜੀ ਦੇਖ ਗੱਲ ਇਹ ਹੈ ਕਿ ਚਾਹੇ 5,000 acre ਦਾ ਫਾਰਮ ਵੀ ਹੋਵੇ ਠੀਕ ਹੈ ਨਾ ਫਿਰ ਵੀ ਫਾਰਮਰ ਨੂੰ ਸਬਸਿਡੀ ਇੱਥੇ ਵੀ ਮਿਲਦੀ ਹੈ ਵੱਧ ਦਿੱਤੀ ਜਾਂਦੀ ਹੈ ਬਿਲੀਅਨਸ ਦਾ ਡਾਲਰ ਦਿੱਤਾ ਜਾਂਦਾ ਜਿਹਦੀ ਰੀਗਨ ਇਹ ਜਿਹੜਾ ਲਾਅ ਹੈ ਨਾ ਰੀਗਨ ਐਡਮਿਨਿਸਟ੍ਰੇਸ਼ਨ ਨੇ ਕਿਹਾ ਜਿਹਾ ਲਾਅ ਲੈ ਕੇ ਆਉਂਦਾ ਸੀਗਾ ਜੀ ਲੇਕਿਨ ਉਹ ਲਾਅ ਦੇ ਨਾਲ ਫਿਰ ਅਮਰੀਕਾ ਨੂੰ ਬਿਲੀਅਨਸ ਦਾ ਡਾਲਰ ਦੀ ਸਬਸਿਡੀ ਦੇਣੀ ਪਈ ਸੀ ਫਾਰਮਰ ਨੂੰ ਆਫਟਰ ਦਾ ਲਾਅ ਠੀਕ ਹੈ ਨਾ ਇਹਦੇ ਨਾਲ ਹੋਣਾ ਕਿ ਉਹਦਾ ਫਾਰਮਰ ਦਾ ਬਿਗ ਫਾਰਮਰ ਠੀਕ ਹੈ ਨਾ ਉਸ ਟਾਈਮ ਤੇ ਜਿਹੜਾ ਸੈਕਟਰੀ ਸੀਗਾ ਯੂ ਐੱਸ ਸੈਕਟਰੀ
ਸੀਗਾ ਐਗਰੀਕਲਚਰ ਨੇ ਕਿਹਾ ਸੀ ਇਧਰ ਵੀ ਗਰੋ ਬਿਗ ਔਰ ਗੈਟ ਆਊਟ ਲੇਕਿਨ ਗਰੋ ਬਿਗ ਦੇ ਬਾਵਜੂਦ ਵੀ ਨਹੀਂ ਹੋਇਆ ਉੱਥੇ ਵੱਡੇ ਫਾਰਮਰ ਨਹੀਂ ਸਰਵਾਈਵ ਕਰ ਸਕੇ ਤਾਂ ਹਾਊ ਡੂ ਯੂ ਐਕਸਪੈਕਟ ਕਿ ਛੋਟੇ ਫਾਰਮਰ ਸਰਵਾਈਵ ਕਰਨਗੇ ਸੋ ਮੇਰਾ ਮਤਲਬ ਕਹਿੰਦਾ ਹੈ ਕਿ ਇਹ ਜਿਹੜਾ ਫਾਰਮਰ ਜਿਹੜਾ ਬਿੱਲ ਹੈ ਨਾ ਇਹ ਪ੍ਰੋਪਰਲੀ ਇਹਦੇ ਨਾਲ ਸਟੱਡੀ ਕੀਤੀ ਨਹੀਂ ਜੀ ਨਹੀਂ ਬਿਲਕੁਲ ਇਹੋ ਜਿਹਾ ਵੱਡਾ ਬਿੱਲ ਨੂੰ ਲਿਆਉਣ ਤੋਂ ਪਹਿਲਾਂ ਇਹਦੀ ਪ੍ਰੋਪਰ ਕਮੇਟੀ ਬਣਨੀ ਚਾਹੀਦੀ ਸੀ ਪ੍ਰੋਪਰ ਡਿਸਕਸ਼ਨ ਕਿਸਾਨਾਂ ਨੂੰ ਨਹੀਂ ਵਿੱਚ ਬਿਠਾਇਆ ਯਾਰ ਜਿਹਦੇ ਲਈ ਤੁਸੀਂ ਫਾਰਮ ਰਿਫਾਰਮ ਲਿਆ ਰਹੇ ਆ ਜਿਹੜਾ ਮੇਨ ਸਟੇਕ ਹੋਲਡਰ ਹੈ ਜਿਹੜਾ ਮੇਨ ਸਟੇਕ ਹੋਲਡਰ ਹੈ ਤੁਸੀਂ ਉਹਨੂੰ ਵਿੱਚ ਬਿਠਾਇਆ ਨਹੀਂ ਤੁਸੀਂ ਕਿਵੇਂ ਕਹਿ ਸਕਦੇ ਇਹ ਕੰਪਲੀਟ ਹੈ ਜਿਹੜੇ ਬੰਦੇ ਦਾ ਭਲਾ ਕਰਨਾ ਤੁਸੀਂ ਉਹਨੂੰ ਪੁੱਛਿਆ ਨਹੀਂ ਤੁਸੀਂ ਜਾ ਕੇ ਦਵਾਈ ਰੱਖਿਆ ਦੀ ਸਿਰਾਣੇ ਪੁੱਛਿਆ ਹੀ ਨਹੀਂ ਮਰੀਜ਼ ਨੂੰ ਵੀ ਤੈਨੂੰ ਬੁਖਾਰ ਹੋਇਆ ਤੈਨੂੰ ਜ਼ੁਕਾਮ ਹੋਇਆ ਤੁਸੀਂ ਚੱਕ ਕੇ ਗੋਲੀਆਂ ਸਿਰਾਣੇ ਰੱਖਿਆ ਹੈ ਵੀ ਤੈਨੂੰ ਗੋਲੀਆਂ ਬਹੁਤ ਵਧੀਆ ਰਹਿਣਗੀਆਂ ਬਹੁਤ ਵਧੀਆ ਰਹਿਣਗੀਆਂ ਬਹੁਤ ਵਧੀਆ ਰਹਿਣਗੀਆਂ ਤੂੰ ਖਾ ਹੀ ਜਾ ਬਸ ਪ੍ਰੋਬਲਮ ਹੈ ਕਿ ਉਹਦੀ ਅੱਖ ਦੀ ਪ੍ਰੋਬਲਮ ਹੈ ਹਾਏ ਮੈਂ ਗੱਲ ਕਰ ਰਿਹਾ ਗੋਲੀਆਂ ਹੋ ਸਕਦਾ ਵਧੀਆ ਹੋਣ ਪਰ ਕਾਹਦੇ ਲਈ ਆ ਕਿਵੇਂ ਆ ਗੋਲੀਆਂ ਉਹ ਲਫਾਫੀ ਦੇ ਵਿੱਚ ਵਧੀਆ ਹੋ ਸਕਦੀਆਂ ਗੋਲੀਆਂ ਪਰ ਜਿਹੜੀ ਉਹਦੀ ਬਿਮਾਰੀ ਦਾ ਹੱਲੇ ਹੀ ਨਹੀਂ ਕਰਦੀਆਂ ਉਹਨਾਂ ਦਾ ਫਾਇਦਾ ਕੀ ਆ ਜੀ ਵਿਰਕ ਸਾਹਿਬ ਹਾਂਜੀ ਦੇਖੋ ਵਾਈ ਮੀਡੀਆ ਜਿਹੜਾ ਚੈਨਲ ਹੈ ਜਿਹੜਾ ਇਹ ਹੈਗਾ ਪਲੇਟਫਾਰਮ ਇਹ ਕਦੀ ਵੀ ਕਿਸੇ ਪਾਰਟੀ ਦੇ ਸਪੋਰਟ ਨਹੀਂ ਕਰਦਾ ਹਮੇਸ਼ਾ ਮੁੱਦਿਆਂ ਦੇ ਉੱਤੇ ਮੁੱਦੇ ਵਾਸਤੇ ਪਾਰਟੀ ਚੰਗੀ ਗੱਲ ਕਰ ਰਹੀ ਤਾਂ ਉਸ ਪਾਰਟੀ ਦੀ ਨਾਲ ਪਾਰਟੀ ਦੀ ਸਪੋਰਟ ਕਰਦਾ ਮੁੱਦੇ ਅਗਰ ਉਹ ਨੈਗੇਟਿਵ ਚੱਲ ਰਹੀ ਹੈ ਤਾਂ ਅਸੀਂ ਵਾਈ ਮੀਡੀਆ ਨੈਗੇਟਿਵ ਉਹਦੇ 'ਤੇ ਅਟੈਕ ਕਰਦਾ ਤੁਸੀਂ ਕਿਉਂ ਨਹੀਂ ਚੰਗਾ ਮੁੱਦਾ ਤੇ ਇਹਦੇ ਉੱਤੇ ਕਿਉਂ ਨਹੀਂ ਪੋਜ਼ੀਟਿਵ ਗੱਲ ਕਰਦੇ ਉਸ ਪਾਰਟੀ ਦੀ ਮੁਖਾਲਫਤ ਕਰਦੇ ਜੇ ਵਾਈ ਮੀਡੀਆ ਨੂੰ ਕਿਸੇ ਪਾਰਟੀ ਦਾ ਠੱਪਾ ਲਾਉਣਾ ਉਹ ਗਲਤ ਹੈ ਇਹ ਬਿਲਕੁਲ ਯੁੱਧਵੀਰ ਜੀ ਨੇ ਇੰਡੀਪੈਂਡੈਂਟ ਰੱਖਿਆ ਹੋਇਆ ਇੰਡੀਪੈਂਡੈਂਟ ਪਲੇਟਫਾਰਮ ਹੈ ਇਸੇ ਕਰਕੇ ਇਹਦੇ 'ਤੇ ਸਾਰੇ ਹਰ ਪਾਸਿਓਂ ਜੁੜੀ ਹੋਈ ਆਪਣੇ ਪਬਲਿਕ ਜੁੜੀ ਹੋਈ ਹੈ ਇਹੀ ਇਹਦੀ ਸਭ ਤੋਂ ਵੱਡੀ ਇਹਦੀ ਸਟਰੈਂਥ ਹੈ ਔਰ ਇਹੀ ਰਹੇਗੀ ਸਟਰੈਂਥ ਯੁੱਧਵੀਰ ਜੀ ਕਦੀ ਵੀ ਇਹਦੇ ਉੱਤੇ ਕਿਸੇ ਪਾਰਟੀ ਦਾ ਠੱਪਾ ਨਹੀਂ ਲੱਗਣ ਦੇਣਗੇ ਇਹ ਮੇਰੇ ਵੱਲੋਂ ਸਰੋਤਿਆਂ ਨੂੰ ਗਰੰਟੀ ਹੈ ਜੋ ਮੈਂ ਸਮਝਦਾ ਔਰ ਮੈਂ ਵੀ ਇਸੇ ਕਰਕੇ ਨਾਲ ਜੁੜਿਆ ਬੈਠਾ ਕਿ ਮੈਂ ਦੇਖ ਲਿਆ ਕਿ ਇਹ ਕਿਸੇ ਪਾਰਟੀ ਦੇ ਉੱਤੇ ਪਾਰਟੀ ਦੇ ਉੱਤੇ ਠੱਪਾ ਨਹੀਂ ਲੱਗ ਸਕਦਾ ਇਹ ਇੰਡੀਪੈਂਡੈਂਟ ਅਪਰੋਚ ਰੱਖਦਾ ਅਤੇ ਉਸਦੇ 'ਤੇ ਬੇਸ 'ਤੇ ਮੈਂ ਕਿੰਨੀ ਵਾਰੀ ਕੈਪਟਨ ਸਾਹਿਬ ਦੀ ਸਪੋਰਟ ਕੀਤੀ ਉਹਨਾਂ ਨੂੰ ਰਗੜੇ ਵੀ ਲਾਏ ਇੱਥੇ ਟਰੂਡੋ ਸਾਹਿਬ ਦੇ ਅਗੇਂਸਟ ਵੀ ਬੋਲਦੇ ਰਹੇ ਹਾਂ ਮੁੱਦਿਆਂ ਦੇ ਉੱਤੇ ਉਹਨਾਂ ਦੇ ਹੱਕ 'ਚ ਵੀ ਬੋਲਦੇ ਰਹੇ ਹੁਣ ਵੀ ਕਰਦੇ ਹਾਂ ਕਿਸੇ ਪਾਰਟੀ ਦੇ ਵੀ ਸਭ ਦੇ ਅਤੇ ਯੁੱਧਵੀਰ ਜੀ ਫਿਰ ਵੀ ਰਿਸਪੈਕਟ ਕਰਦੇ ਨੇ ਭਾਵੇਂ ਉਹਨਾਂ ਦੇ ਮਨ 'ਚ ਕੁਛ ਹੈ ਲੇਕਿਨ ਉਹ ਉਹਨਾਂ ਨੂੰ ਪਤਾ ਕਿ ਮੁੱਦਿਆਂ ਦੇ ਉੱਤੇ ਗੱਲ ਕਰਦੇ ਨੇ ਅਤੇ ਉਹ ਵੀ ਮੁੱਦਿਆਂ ਦੇ ਉੱਤੇ ਹੀ ਸਪੋਰਟ ਕਰਦੇ ਨੇ ਇਹ ਬਹੁਤ ਵੱਡੀ ਵਿਲੱਖਣਤਾ ਹੈ ਸੱਚ ਵਾਈ ਮੀਡੀਆ ਦੀ ਔਰ ਇਹ ਇਸੇ ਵਿਲੱਖਣਤਾ ਕਰਕੇ ਹੀ ਇਹ ਮੇਨ ਮੀਡੀਆ ਦੇ ਵਿੱਚ ਰਿਸਪੈਕਟ ਹੁੰਦੀ ਹੈ ਇਹਦੀ ਔਰ ਆਉਣ ਵਾਲੇ ਸਮੇਂ 'ਚ ਹੋਰ ਰਿਸਪੈਕਟ ਵਧੇਗੀ ਵੀ ਅਤੇ ਸਾਨੂੰ ਸਾਰਿਆਂ ਨੂੰ ਹੰਭਲਾ ਵੀ ਮਾਰਨਾ ਚਾਹੀਦਾ ਕਿ ਇਸ ਵਾਈ ਮੀਡੀਆ ਦੀ ਰਿਸਪੈਕਟ ਵਧਾਉਣ 'ਚ ਯੁੱਧਵੀਰ ਜੀ ਸਾਥ ਦਿੱਤਾ ਜਾਵੇ ਵਿਰਕ ਸਾਹਿਬ ਮੈਂ ਦੂਸਰੀ ਗੱਲ ਸੰਗਾ ਸਾਹਿਬ ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ USA ਦੇ ਵਿੱਚ ਕਿਸਾਨਾਂ ਨੂੰ ਫੂਡ ਕੂਪਨਸ ਦਿੱਤੇ ਜਾਂਦੇ ਨੇ ਬਿਲਕੁਲ ਫੂਡ ਕੂਪਨ ਹਰੀ ਮੰਥ ਸਪਲਾਈ ਕਰਦੀ ਗੌਰਮੈਂਟ ਇਸ ਤੋਂ ਵੱਡੀ ਸਬਸਿਡੀ ਕੀ ਹੋਵੇ ਨਹੀਂ ਜੀ ਡੀਜ਼ਲ ਦਾ ਰੰਗ ਵੱਖਰਾ ਕੈਨੇਡਾ ਦੇ ਵਿੱਚ ਹਰ ਚੀਜ਼ ਦੇ ਉੱਤੇ ਦੇਖੋ ਫੂਡ ਕੂਪਨ ਦੇਣੇ ਕਿੱਡੀ ਵੱਡੀ ਸਬਸਿਡੀ ਹੈ ਇਹ ਕਹਿਣਾ ਮੈਂ ਇੱਥੇ ਸਬਸਿਡੀਆਂ ਨਹੀਂ ਫਿਰ WTO ਹੈ ਠੀਕ ਹੈ ਇਹ ਵੈਸਟਰਨ ਕਲਚਰ ਦੀ ਬਣਾਈ ਹੋਈ ਹੈ ਵੈਸਟਰਨ ਕਲਚਰ ਕਾਰਪੋਰੇਟ ਡੋਮੀਨੇਟਡ ਕਲਚਰ ਹੈ ਔਰ ਉਹ ਚਾਹੁੰਦੇ ਨੇ ਸਰਕਾਰਾਂ ਵੈਸਟਰਨ ਸਰਕਾਰਾਂ ਜਾਂ ਯੂਰਪੀਅਨ ਸਰਕਾਰਾਂ ਕਿ ਜਿਹੜੇ ਥਰਡ ਵਰਲਡ ਕੰਟਰੀਜ਼ ਨੇ ਜਿੱਥੇ ਪਬਲਿਕ ਸੈਕਟਰ ਚੱਲ ਰਿਹਾ ਔਰ ਡੋਮੀਨੇਟ ਕਰਦਾ ਉਸ ਨੂੰ ਵੀ ਪ੍ਰਾਈਵੇਟ ਸੈਕਟਰ 'ਚ ਲਿਆਂਦਾ ਜਾਵੇ ਕਿਸੇ ਤਰ੍ਹਾਂ ਪ੍ਰੈਸ਼ਰਾਈਜ਼ ਕਰਕੇ ਤਾਂ ਜੋ ਜਿਹੜਾ ਸਾਡਾ ਪਬਲਿਕ ਪ੍ਰਾਈਵੇਟ ਕਾਰਪੋਰੇਟ ਸੈਕਟਰ ਹੈ ਉਹਦਾ ਆਦਾਨ ਪ੍ਰਦਾਨ ਜਿਹੜਾ ਉਹਨਾਂ ਕੰਟਰੀਆਂ ਦੇ ਵਿੱਚ ਇੰਪੋਰਟ ਐਕਸਪੋਰਟ ਜਿਹੜਾ ਸੌਖਾ ਹੋਵੇ ਅਤੇ ਇਹ ਫਲੋਰਿਸ਼ ਹੋਣ ਅਤੇ ਸਾਡੀ ਇਕੋਨਮੀ ਨੂੰ ਸਪੋਰਟ ਮਿਲੇ ਮਸਲਾ ਹੈ ਸਾਰੇ ਕੰਟਰੀ ਆਪੋ ਆਪਣੀ ਇਕੋਨਮੀ ਨੂੰ ਸਟਰੋਂਗ ਕਰਨ ਦੀ ਗੱਲ ਅਤੇ ਲੜਾਈ ਲੜਦੇ ਨੇ ਕੋਈ ਡਾਇਰੈਕਟ ਲੜਦਾ ਹੈ ਅਤੇ ਕੋਈ ਇਨਡਾਇਰੈਕਟ ਲੜਦਾ ਹੈ ਅਤੇ WTO ਨੂੰ ਇਹ ਯੂਰਪੀਅਨ ਅਤੇ ਵੈਸਟਰਨ ਕੰਟਰੀਆਂ ਇਨਡਾਇਰੈਕਟ ਤਰੀਕੇ ਨਾਲ ਇਸਤੇਮਾਲ ਕਰਦੀਆਂ ਨੇ ਔਰ ਅਗਰ ਇਹ ਕੰਟਰੀਆਂ ਇੰਨੀਆਂ ਹਿੜਦ ਨੇ ਸਿਆਣੀਆਂ ਨੇ ਸੁਲਝੀਆਂ ਹੋਈਆਂ ਨੇ ਆਪਣੀਆਂ ਕੰਟਰੀਆਂ ਦੇ ਵਿੱਚ ਚੈੱਕ ਐਂਡ ਬੈਲੈਂਸਿਸ ਰੱਖੇ ਹੋਏ ਨੇ ਯੈਸ ਉਹਦੀ ਇੱਕ ਉਦਾਹਰਨ ਸਭ ਤੋਂ ਵੱਡੀ SNC ਲੈਵਲਿੰਗ ਦਾ ਕੇਸ ਹੋਇਆ ਸੀ ਕਾਰਪੋਰੇਟ ਨੇ ਗਲਤ ਕੰਮ ਕੀਤਾ ਸੀ ਅਤੇ ਉਹ ਚੈੱਕ ਐਂਡ ਬੈਲੈਂਸਿਸ ਹੋਣ ਕਰਕੇ ਹੀ ਉਹਦਾ ਰਗੜਾ ਬਣ ਦਿੱਤਾ ਗਿਆ ਇੱਕ ਸਭ ਤੋਂ ਵੱਡੀ ਉਦਾਹਰਨ ਸਾਡੇ ਸਾਹਮਣੇ ਹੈ ਔਰ ਇਸ ਮੁੱਦੇ ਦੇ ਉੱਤੇ ਸਰਕਾਰ ਵੀ ਟੁੱਟਣ ਲੱਗੀ ਸੀ ਬਿਲਕੁਲ ਜੀ ਬਿਲਕੁਲ ਸੋ ਇਹ ਕੰਟਰੀਆਂ ਆਪਣੇ ਕੰਟਰੀਆਂ 'ਚ ਸਾਰਾ ਕੁਝ ਰੱਖਦੀਆਂ ਨੇ ਲੇਕਿਨ ਜਦੋਂ ਕਹਿੰਦੀਆਂ ਨੇ ਕਿ WTO ਤੋਂ ਪ੍ਰੈਸ਼ਰਾਈਜ਼ ਕਰਦੇ ਨੇ ਕਿ ਤੁਸੀਂ ਪ੍ਰਾਈਵੇਟ ਇਹਨਾਂ ਨੂੰ ਪ੍ਰਾਈਵੇਟਾਈਜੇਸ਼ਨ ਕਰਾਓ ਥਰਡ ਵਰਲਡ ਕੰਟਰੀਆਂ 'ਚ ਉੱਥੇ ਇਹ ਨਹੀਂ ਗੱਲ ਕਰਦੀਆਂ WTO ਨੂੰ
ਵੀ ਤੁਸੀਂ ਉਹਨਾਂ ਨੂੰ ਦੱਸੋ ਵੀ ਅਸੀਂ ਜਿਹੜੀ ਚੀਜ਼ ਦੀ ਲੋੜ ਹੈ ਤੁਹਾਨੂੰ ਪ੍ਰਾਈਵੇਟਾਈਜੇਸ਼ਨ ਵਾਸਤੇ, ਜਿਹੜੇ ਮਸਲੇ ਤੁਸੀਂ ਡਿਵੈਲਪ ਕੰਟਰੀਆਂ ਵਿੱਚ ਹੋਇਆ ਪਿਆ ਸਾਰਾ ਕੁਛ, ਇਸੇ ਢੰਗ ਨਾਲ ਤੁਸੀਂ ਉੱਥੇ ਵੀ ਕਰੋ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ ਅਤੇ ਪਬਲਿਕ ਵੀ ਖੁਸ਼ ਰਹੇ, ਉਹ WTO ਉੱਥੇ ਜਾ ਕੇ ਬੈਕ ਟਰੈਕ 'ਤੇ ਹੋ ਜਾਂਦਾ। ਨਹੀਂ ਬਿਲਕੁਲ ਜੀ, ਦੇਖੋ ਯੂਰਪੀਅਨ ਯੂਨੀਅਨ ਜਿਹੜੀ ਆ ਉਹ ਵੀ ਟ੍ਰਿਲੀਅਨਸ ਆਫ ਦੇ ਵਿੱਚ ਆਪਣੇ ਪਾਊਂਡਸ ਦੇ ਵਿੱਚ ਸਬਸਿਡੀ ਦਿੰਦੀ ਆ, ਬਿਲੀਅਨਸ ਆਫ ਡਾਲਰ ਜਿਹੜੇ ਆ ਇੱਥੇ ਦੇ ਰਿਹਾ, ਚਾਈਨਾ ਸਬਸਿਡੀ ਦੇ ਰਿਹਾ, ਤਾਂ ਕੀ ਇੰਡੀਆ ਦੇ ਨਾਲ ਇਹ ਪ੍ਰੋਬਲਮ ਹੈ? ਗੱਲ ਇਹ ਨਹੀਂ ਹੈਗੀ ਬਿਲੀਅਨ ਡਾਲਰ USA ਦੀ ਸਬਸਿਡੀ, ਮੈਂ ਉਹੀ ਗੱਲ ਕਰਦਾ ਨਾ। ਦੇਖੋ ਹਰ ਜਗ੍ਹਾ ਕੈਨੇਡਾ ਦੇ ਵਿੱਚ ਸਾਡੇ ਸਬਸਿਡੀ ਆ, ਪ੍ਰੋਪਰਟੀ ਟੈਕਸ ਤੇ ਸਾਡੀ ਸਬਸਿਡੀ ਆ, ਡੀਜ਼ਲ ਤੇ ਸਾਡੀ ਸਬਸਿਡੀ ਆ, ਇਨਫਰਾਸਟ੍ਰਕਚਰ ਤੇ ਸਾਡੀ ਸਬਸਿਡੀ ਆ, ਫਸਲ ਖਰੀਦਣ ਦੇ ਉੱਤੇ ਉਹਦੇ ਉੱਤੇ ਵੀ ਇੰਸ਼ੋਰੈਂਸ ਤੱਕ ਜਿਹੜੀ ਆ ਉਹ ਸਾਰਾ ਕੁਝ ਕੀਤਾ ਹੋਇਆ। ਸੋ ਅਸੀਂ ਕਿਵੇਂ ਇਹ ਮੰਨ ਲਈਏ? ਮੈਂ ਗੱਲ ਤਾਂ ਇਹ ਕਰਦਾ ਸੀ ਵੀ ਅਸੀਂ ਬਿੱਲ ਲੈ ਕੇ ਆਉਂਦੇ ਹਾਂ ਇਹਨਾਂ ਕੰਟਰੀਆਂ ਦੀ ਤਰਜ਼ ਤੇ, ਪਰ ਉੱਥੇ ਸਾਰਾ ਕੁਝ ਇਨਫਰਾਸਟ੍ਰਕਚਰ ਕੀ ਮੌਜੂਦਾ ਸਮੇਂ ਦਾ ਹਾਨੀ ਹੈਗਾ? ਬਿਲਕੁਲ ਵੀ ਹੈ ਨਹੀਂ। ਸੋ ਹਰ ਚੀਜ਼ ਨੂੰ ਜੀ ਅਸੀਂ ਕ੍ਰਿਟੀਸਾਈਜ਼, ਜਿਹੜਾ ਜਿੱਥੇ ਵੀ ਸਰਕਾਰ ਜਿਹੜੀ ਆ, ਜਿੱਥੇ ਵੀ ਸਰਕਾਰ ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਤਾਂ ਕਿਸਾਨਾਂ ਦਾ, ਮੈਂ ਤਾਂ ਕਹਿੰਦਾ ਜੀ ਕਿਸਾਨਾਂ ਦਾ ਆਰਥਿਕ ਸ਼ੋਸ਼ਣ ਹੋ ਰਿਹਾ। ਕਿਸਾਨਾਂ ਦਾ 87 ਪੈਸੇ ਜਾਂ 1 ਰੁਪਏ ਕਿਲੋ ਗੋਭੀ ਵੇਚਣੀ, ਆ ਦਿੱਲੀ ਦੇ ਲਾਗੇ ਉਹ ਬੰਦੇ ਨੇ 2-3 ਟਰਾਲੀਆਂ ਗੋਭੀ ਦੀਆਂ ਹਾਈਵੇ ਤੇ ਹੀ ਛੱਡ ਦਿੱਤੀਆਂ, ਉੱਥੇ ਵੀ ਲੈ ਜਾਓ ਜਿੰਨੀ ਜਾਣੀ, ਠੀਕ ਹੈ ਜੀ, ਖੇਤ 'ਚ ਵੀ ਵਾਹੀ, ਹੁਣ ਉੱਥੇ ਮੰਡੀ ਗਏ ਨੂੰ 1 ਰੁਪਏ ਕਿਲੋ ਕਹਿੰਦਾ ਮੈਂ ਵੇਚਣੀ ਨਹੀਂ, ਫ੍ਰੀ ਖੜਾਓ, ਇਹ ਵੀ ਜ਼ਿਮੀਦਾਰ ਦਾ ਹੀ ਦਿਲ ਹੈ। ਅੱਜ ਮੈਂ ਕੈਨੇਡਾ ਦੇ ਵਿੱਚ ਦੇਖ ਰਿਹਾ ਸੀ ਇੱਕ ਗੋਰੇ ਨੇ, ਫਾਰਮਰ ਨੇ ਪੈਨਡੈਮਿਕ ਦੇ ਦੌਰਾਨ ਉਹਨੂੰ ਫਾਰਮ ਹੀ ਖੋਲ ਦਿੱਤਾ, ਕਹਿੰਦਾ ਜਿਹਨੂੰ ਵੀ ਲੋੜ ਹੈ ਫ੍ਰੀ ਦੇ ਵਿੱਚ ਲੈ ਜਾਓ। ਦੁਨੀਆਂ ਦੇ ਵਿੱਚ ਜੇ ਇਕਲੌਤਾ ਇਹ ਕੰਮ ਕਰ ਸਕਦਾ ਤਾਂ ਫਾਰਮ, ਕਦੇ ਕਿਸੇ ਕਾਰਪੋਰੇਟ ਨੇ, ਕਦੇ ਕਿਸੇ ਵਾਲਮਾਰਟ ਨੇ, ਕਦੇ ਕਿਸੇ ਐਮਾਜ਼ੋਨ ਨੇ, ਕਦੇ ਕਿਸੇ ਐਪਲ ਨੇ ਜਾਂ ਕਿਸੇ ਸਟੋਰ ਨੇ ਕਦੇ ਖੋਲਿਆ ਵੀ ਪੈਨਡੈਮਿਕ ਦੇ ਦੌਰਾਨ ਜਿਹਨੂੰ ਆਹ ਚੀਜ਼ ਪੈ ਗਈ ਮੇਰੇ ਕੋਲੋਂ ਫ੍ਰੀ ਲੈ ਜਾਓ। ਤੁਸੀਂ ਕੰਪੇਅਰ ਕਿਹਨਾਂ ਕਰਦੇ ਆ, ਪ੍ਰੋਟੈਕਟ ਕਿਹਨੂੰ ਕਰਦੇ ਆ? ਇਹ ਫਾਰਮਰ ਦਾ ਦਿਲ ਹੈ। ਉਹ ਕਹਿੰਦੇ ਨੀ ਜ਼ਿਮੀਦਾਰ ਗੰਨਾ ਦਿੰਦਾ ਮਰਦਾ ਪਰ ਭੇਲੀ ਦਿੰਦਾ ਨੀ, ਜਿਹੜੇ 10 ਗੰਨੇ 20 ਗੰਨੇ ਪੀੜ ਕੇ ਇੱਕ ਭੇਲੀ ਸੇ ਪੇਸੀ ਜਿਹਨੂੰ ਕਹਿੰਦੇ ਆ ਗੁੜ ਦੀ ਬਣਦੀ ਆ, ਉਹ ਦਿੰਦਾ ਨੀ ਮਰਦਾ, ਜ਼ਿਮੀਦਾਰ ਤਾਂ ਉਹ ਆ। ਫਿਰ ਵੀ ਮੈਂ ਕਹਿੰਦਾ ਧੰਨ ਦਾ ਜ਼ਿਮੀਦਾਰ ਹੈ, 3-4 ਮਹੀਨੇ ਫਸਲ ਪਾਲ ਕੇ 1 ਰੁਪਈਏ ਕਿਲੋ ਵੇਚ ਕੇ ਫਿਰ ਵੀ ਉਹ ਆਪਣੇ ਨਿਆਣਿਆਂ ਦਾ ਵੀ ਢਿੱਡ ਭਰਦਾ ਤੇ ਭਾਰਤ ਦਾ ਵੀ ਢਿੱਡ ਭਰਦਾ। ਸਭ ਨਾਲੋਂ ਵੱਡੀ ਗੱਲ ਇਹ ਹੈ ਸੰਗਤ ਸਾਹਿਬ ਕਿ ਫਸਲ ਜਿੰਨੀ ਮਰਜ਼ੀ ਵਧੀਆ ਹੋ ਜਾਏ ਜੀ, ਮੰਨ ਲਓ ਬਹੁਤ ਵਧੀਆ ਕਣਕ ਹੋ ਗਈ ਆ, ਸਿੱਟੇ ਪੱਕ ਗਏ ਆ, ਵੱਢਣ ਤੇ ਆ ਗਈ ਆ, ਮੌਸਮ ਬਦਲਿਆ, ਗੜੇ ਪੈ ਗਏ 84 ਦੇ ਵਿੱਚ, ਅਸੀਂ ਕੀ ਸਾਰਾ ਖਤਮ। ਤੁਸੀਂ ਵੀ ਉਦੋਂ ਇੰਡੀਆ ਹੀ ਹੋਣੇ ਜਦੋਂ 84 ਵਾਲੇ, ਮੈਂ ਪਈ ਪੁੰਗਰ ਗਏ ਸੀ ਅੰਦਰ ਇੱਕ ਵਾਰੀ ਖਿਲਾਰ ਕੇ ਆਈ ਸੀ, ਤਕਾਲਾਂ ਨੂੰ ਭਰੀਆਂ ਬੰਨਣੀਆਂ ਫੇਰ ਨਹੀਂ ਪੈ ਜਾਣਾ ਬਰਾਬਰ ਸਾਹਿਬ, ਕੋਈ ਛੁੱਟੀਆਂ 'ਚ ਜੰਮ ਗਈ। ਛੋਟੇ ਤੇ ਛੋਟਾ ਦੁਕਾਨਦਾਰ ਹੋਏਗਾ, ਕੋਈ ਚੀਜ਼ $50 ਦੀ ਖਰੀਦਦਾ ਹੈ ਤਾਂ 55 ਦੀ ਵੇਚੂਗਾ, ਨਹੀਂ ਤਾਂ ਖਰਾਬ ਨਹੀਂ ਹੋਏਗੀ, ਰਾਈਟ। ਲੇਕਿਨ ਕਿਸਾਨ ਦੀ ਤਾਂ ਜੇ ਤੁਸੀਂ ਚਾਹੇ ਉਹਦੇ 50 ਏਕੜ ਹੈ, ਚਾਹੇ 10 ਏਕੜ ਹੈ, ਚਾਹੇ 5 ਏਕੜ ਹੈ, ਜਿਹੜੀ ਉਹਦੀ ਫਸਲ ਹੈ ਉਹਦਾ ਤਾਂ ਲਾਸਟ ਮੂਮੈਂਟ ਤੱਕ ਉਹਦਾ ਕੋਈ ਗਰੰਟੀ ਨਹੀਂ ਹੈ। ਔਰ ਫਿਰ ਉਹਦੇ ਬਾਅਦ ਮਾਰਕੀਟ 'ਚ ਜਾਂਦੇ ਹਾਂ, ਮਾਰਕੀਟ ਜਿਹੜੇ ਫੈਕਟਰ ਡਿਸਾਈਡ ਕਰਦੇ ਉਹਦਾ ਪ੍ਰਾਈਸ ਦੇਣਾ, ਜਿਹੜਾ ਆਪਾਂ ਹੁਣ MSP ਦੀ ਅਗਰ ਗਰੰਟੀ ਨਹੀਂ ਹੈ ਤਾਂ ਮਾਰਕੀਟ ਫੈਕਟਰ ਜਿਹੜੇ ਆ ਉਹ ਡਿਸਾਈਡ ਕਰਦੇ ਆ ਕਿ ਇਹਦਾ ਪ੍ਰਾਈਸ ਕਿਆ ਦੇਣਾ ਕਿਆ ਨਹੀਂ ਦੇਣਾ। ਅਗਰ ਪਰਚੇਜ਼ ਕਰਨ ਵਾਲੇ ਜਿਹੜੇ ਲੋਕ ਆ ਉਹਦਾ ਪ੍ਰਾਈਸ ਉਹ ਦਿੰਦੇ ਨਹੀਂ ਜਿਹੜਾ ਮਾਰਕੀਟ 'ਚ ਅਵੇਲੇਬਲ ਹੈ, ਤਾਂ ਉਹ ਕਿਸਾਨ ਤਾਂ ਕਿਉਂਕਿ ਉਹਨੂੰ ਤਾਂ ਪੈਸਾ ਚਾਹੀਦਾ, ਬਿਲਕੁਲ ਜੀ, ਉਹਨੂੰ ਡੇਲੀ ਪੈਸਾ ਚਾਹੀਦਾ, ਜਿਸ ਜੋ ਰੇਟ ਉਹਨੂੰ ਦੇਊਗੇ ਉਹਦੇ 'ਤੇ ਵੇਚਣਾ ਪਊਗਾ, ਬਿਲਕੁਲ ਜੀ, ਬਿਲਕੁਲ। ਤੋ ਇਹ ਤਾਂ ਇੱਕ ਬਹੁਤ ਬੜੀ ਐਕਸਪਲੋਇਟੇਸ਼ਨ ਵਾਲੀ ਗੱਲ ਹੈਗੀ ਆ, ਔਰ ਬਹੁਤ ਰਾਈਟਲੀ ਬਹੁਤ ਸਮੇਂ ਸਿਰ ਕਿਸਾਨਾਂ ਨੇ ਇਹ ਐਜੀਟੇਸ਼ਨ ਜਿਹੜੀ ਹੈ, ਮੈਂ ਕਹੂੰਗਾ ਇਹ ਕੁਦਰਤੀ ਉਸ ਵੇਲੇ ਜਾਗ ਪਏ ਕਿਸਾਨ। ਔਰ ਸਭ ਨਾਲੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਅੱਗੇ ਲੱਗਿਆ ਔਰ ਹਰਿਆਣਾ, UP, ਬਿਹਾਰ, MP, ਰਾਜਸਥਾਨ ਔਰ ਹੁਣ ਆਲ ਓਵਰ ਇੰਡੀਆ ਅੱਜ ਦੀ ਡੇਟ 'ਚ ਇਹ ਹੈ ਕਿ ਉਹਨਾਂ ਨੇ ਸ਼ੁਰੂ ਐਜੀਟੇਸ਼ਨ ਕਰ ਰਿਹਾ ਕਿ ਸਾਈਕਲ ਮਾਰਚ ਕਰ ਰਿਹਾ ਕੰਨਿਆਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ, ਸਾਈਕਲ ਮਾਰਚ ਕਰਦੇ ਆ ਸਾਰੇ ਇੰਡੀਆ ਦੇ ਵਿੱਚ, ਇਹ ਚੀਜ਼ ਫੈਲ ਰਹੀ ਆ। ਸੋ ਇਹ ਤਾਂ ਇਹ ਅਲਟੀਮੇਟਲੀ ਇਹਦਾ ਸਲਿਊਸ਼ਨ ਇਹੀ ਆ ਕਿ ਗੌਰਮੈਂਟ ਇਹ ਬਿੱਲ ਵਿਦਡਰਾਅ ਕਰੇ, ਜਿਹੜੇ ਕਿ ਬਿਲਕੁਲ ਹਾਫ ਕੁਕਡ ਬਿੱਲ ਹੈਗੇ ਆ, ਉਹਦਾ ਕੋਈ ਮੀਨਿੰਗ ਨਹੀਂ ਹੈ, ਔਰ ਇਹ ਸਲਿਊਸ਼ਨ ਇਹਦਾ ਹੱਲ ਇਹੀ ਆ। ਅਦਰਵਾਈਜ਼ ਸੈਣੀ ਸਾਹਿਬ ਦੇਖੋ ਜਿਹੜੇ ਬਿੱਲ ਆ, ਬਿੱਲਾਂ ਦੇ ਨਾਲ ਮੈਂ ਇਸ ਗੱਲ ਦੇ ਨਾਲ ਤੁਹਾਡੀ ਨਾਲ ਬਿਲਕੁਲ ਸਹਿਮਤ ਹਾਂ ਕਿ ਉਹਨਾਂ ਦੀ ਜਿਹੜੀ ਜੋ ਕੁਛ ਵੀ ਉਹਦੀ ਮੈਂ ਅਗੇਨ ਕਹੀ ਜਾਂਦਾ, ਬਰਡਿੰਗ ਨਾਲੋਂ ਇੰਪਲੀਮੈਂਟੇਸ਼ਨ ਸਾਰੀ ਗਲਤ ਹੈ। ਕਿਸਾਨ ਕਹਿੰਦੇ ਆਹ ਬਰਡਿੰਗ ਸਹੀ ਆ ਪਰ ਇਹਦੇ ਨਾਲ ਆਹ ਲਾਈਨ ਜਿਹੜੀ ਆ, ਜਿਵੇਂ ਆਹ MSP ਦੀ ਗੱਲ ਕੀਤੀ ਆ, ਉਹ ਕਹਿੰਦੇ MSP ਦੀ ਗਰੰਟੀ ਕਰਦੇ ਹੋਵੇ ਪ੍ਰਾਈਵੇਟ ਜਿਹੜਾ ਵਪਾਰੀ ਆਊਗਾ MSP ਤੋਂ ਚੁੱਕੇ, ਉਹ ਨਾਲ ਲਾਈਨ ਐਡ ਕਰਾਉਣੀ ਮੰਗਦੇ, ਫਿਰ ਕਰੋ, ਅਗਰ ਉਹ ਨਹੀਂ ਚੁੱਕਦਾ, ਮਤਲਬ ਜੇ ਉਹ ਨਹੀਂ ਚੁੱਕਦਾ ਤਾਂ ਉਹ ਕ੍ਰਿਮੀਨਲ ਕੋਡ ਦੇ ਗਰੰਟੀ ਦੇਵੇ ਉਸ ਚੀਜ਼ ਦੀ। ਅੱਛਾ ਜਿਹੜੀ ਚੀਜ਼ ਹੁਣ ਜਿਹੜੀ ਚੀਜ਼ ਉਹਨਾਂ ਨੇ ਕੀਤੀ, ਅੱਛਾ ਜਿਹੜਾ ਸਰਕਾਰ ਦਾ ਤਰਕ ਸੀ ਉਹ ਕਹਿੰਦੇ ਜੀ SDM ਨੂੰ ਤਾਂ ਕਿਹਾ ਵੀ ਕੋਰਟ ਦੇ ਵਿੱਚ
पता नहीं किन्ने लख केस पिया किन्ने साल तो पिया किसानों का भुगतान नहीं हुंदा ते किसानों के केस का निपटारा नहीं हुंदा फिर उत्थे किसानों का तर्क यह है जिहड़ा एसडीएम है जिवें मैं पहले ही दस्सिया यह तो पोलीटिकल पार्टियां दे नाल आउंदे आ ते नाल ही बदल जांदे इहदा डायरैक्ट इंटरफेरेंस आ सैनी साहब की अकाली दल ना बनदी आ संदीप की किसी ना बनती नहीं सैनी साहब की अकाली दल की सरकार वेले इन्हों का तो एस डी एम इन्हों के कारपोरेट होए जा जिहड़ा भी किसान होया वह पक्षपात का फैसला होगा मोरओवर एक पासे कारपोरेशन है जिहड़े कि वर्ल्ड दे टॉप क्लास एडवोकेट्स अपने सेल रख सकदे किसान कोल क्या है हां जी कुछ भी नहीं एक बारी जी बिल्कुल हाँ जी ब्रेक का इशारा जी एक बारी कालां क्लीयर कर दईए और कालरस नूं बेनती है कि असीं ब्रेक तो बाद तुहाडे नाल दुबारा रूबरू होवांगे एक बारी हाँ जी कालरस नूं क्लीयर करके फिर हाँ जी ब्रेक के उत्ते सानूं जाण दा इशारा हाँ जी नैक्सट कॉल जी तुहाडा स्वागत है जी हाँ जी सत श्री अकाल साहब सत श्री अकाल जी कौन साहब बोलते जी हाँ जी प्रभजोत बोलते हैं जी हाँ जी प्रभजोत जी तुसीं एयर ते हाँ जी हाँ जी सिंह साहब मेरा क्वेश्चन यह भी देखो हूँ फार्मरस प्रोटेस्ट के उत्ते फार्मरस ना जो हो रहा इतने हम मीडिया एक सिर्फ मौका मिल गया गलना कर उसका अलावा कुछ नहीं सी हैगा कि गल करनी है जा पूछना कुछ मेरा क्वेश्चन यह आ सिर्फ भी जदों उत्थे कुछ नहीं सी चल रहा प्रोसैस नहीं चल रहे या कुछ नहीं लेकिन किसान उन्हां मुश्किलों के विचों लंघ रहे तां उदों ते इत्थे मीडिया कोई गल नहीं सी कर रहा जी तुहाडे मीडिया उत्ते कोई गल नहीं सी हो रही जी मीडिया उत्ते कोई गल नहीं सी हो रही अज जदों के उत्थे सारा कुछ हो रहा जिहड़े कि उत्थे बैठे ने उह दुख भोग रहे ने ते तुसीं सारे जाने इत्थे बैठ के हुण सिर्फ उस अपने उस चीज का मीडिया फायदा लै रहा वा ठीक है जी जिथे भी कितने किसानी की गल होगी जिथे भी कितने कोई करंट अफेयरस की कल किसानी की नहीं कल साढ़े को व्यापारी वर्ग लिहोजी मुश्किल भरी घड़ी आऊगी असं उत्थे उन्हों का भी साथ देंगे जदों आम आवाम की गल होगी क्योंकि अज जिहड़ा किसानी का मुद्दा 130 करोड़ की आबादी का मुद्दा आ एक कल किसान की फार्मर की जमीन का कोई मुद्दा नहीं मैं तो यह भी कहना चलो कॉन्ट्रैक्ट फार्मिंग भी मेरी जमीन तां जाऊगा जे मैं कॉन्ट्रैक्ट साइन करूँगा जो मर्जी गवर्नमेंट कर दे जे मैं कॉन्ट्रैक्ट साइन ही नहीं करना तो मेरी जमीन को किहड़ा हथ लाजू ठीक है पर अज मुद्दा जिहड़ा आ अज किसान नूं किसानी का मुद्दा नहीं अज किसान नूं 130 करोड़ आवाम की फिक्र है अज किसान ने अपनी फसल तो चाहे 800 वाला बेचारा बिहार वाला वह भी तो चाहे पंजाब चाह के दिहाड़ी करके रोटी खाता रोटी तो वह भी खाता ही आज बिहार के किसान ने अपना तो जिहड़ा निर्वाह करना करी जांदा पर जिहड़ा अज सारा भारत का किसान चाहे अज तमिलनाडु तो लैके 26 स्टेटा वह कहें जी 26 स्टेटा का किसान जाग उठा वह कला किसान कित अपने आप लिए नहीं है लड़ता किसान जिहड़ा वह सारे आवाम लिए लड़ता ता जो ये सस्ता अनाज जिवें दस्या 80 करोड़ तो वध दी आबादी आ जिहनूं सस्ता अनाज FCI तो जिहड़ा लैके सरकार दिंदी आ ते जे अज FCI नूं घाटा पै रहा क्योंकि सरकार जिहड़ा अनाज कढ रही आ उहदा भुगतान नहीं कर रही तुहानूं बिरक साहब ने सारियां गल्लां दस्सियां ही सी सो ये जिहड़ी ये सिस्टम है ना जिहड़ी सिस्टमैटिक करप्शन असीं एक तरह की कहने बे हाँ बे साडे मन दे विच जियो नूं जदों फ्री सिम कीती सी जियो ने फिर उहनां नूं कहिंदे वे फ्री ही रखणी आ जां कहिंदे वे 20 रुपए तो ज्यादा नहीं तुसीं इहदे ते चार्ज करने अज अज की होया तुहाडे सामने जियो दा वह सारा ही जिहड़ा तुहाडा अपना BSNL दा सी वह सारा ही कस्टमर वह लै गया क्यों लै गया क्योंकि सिम फ्री कर दित्ती सी गवर्नमेंट के चैक एंड बैलेंसिस कित्थे सी क्यों नहीं पुछया 10 साल का प्लैन दिओ 10 साल के प्लैन च जे वह कहिंदे असीं 2 साल फ्री देना मुड़ के असीं कंज्यूमर की छिल लाउणी आ तो फिर कित्थे सरकार की जवाबदेही हुंदी सो प्रॉब्लम इत्थे आ जी चैक एंड बैलेंसिस ते जे यही चीज़ चैक एंड बैलेंस ही आ बे प्राइवेट सैक्टर खरीदे पर MSP तो उत्ते खरीदे MSP तो वध के खरीदे प्राइवेट सैक्टर खरीदे जिहड़ी मंडी मौजूदा बनी हुई आ उहदे विचों आण के खरीद लवे सो ये चीज़ा है चैक एंड बैलेंसिस होने बहुत जरूरी आ हाँ जी नैक्सट कॉल जी तुहाडा स्वागत है जी
ਨੈਕਸਟ ਕਾਲ ਜੀ ਤੁਹਾਡਾ ਸਵਾਗਤ ਹੈ ਜੀ ਜਗਵੀਰ ਜੀ ਨੂੰ ਬਹੁਤ ਬਹੁਤ ਜਨਮਦਿਨ ਦੀਆਂ ਮੁਬਾਰਕਾਂ ਤੇ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਆ ਤੇ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਜਿੱਥੇ ਤਰੱਕੀ ਬਖਸ਼ੇ ਤੇ ਉੱਥੇ ਨਾਲ ਲੰਮੀ ਉਮਰ ਵੀ ਬਖਸ਼ੇ ਪਰਮਾਤਮਾ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਜ਼ਿਆਦਾ ਵੱਡੀ ਸੇਵਾ ਕਰ ਰਿਹਾ ਸੋ ਮੇਰੇ ਖਿਆਲ ਵੀ ਜੇ ਅੱਜ ਦੇ ਇਸ ਕਲ ਯੁਗੀ ਸਮੇਂ ਚ ਦੇਖੀਏ ਤਾਂ ਇੱਕ ਬਹੁਤ ਵੱਡਾ ਸਾਧਨ ਜਿਹੜਾ ਉਹਨਾਂ ਨੇ ਪ੍ਰੋਵਾਈਡ ਕੀਤਾ ਆ ਹਰ ਇੱਕ ਦੇ ਲਈ ਆਵਾਜ਼ ਬੁਲੰਦ ਕਰਨ ਦੇ ਲਈ ਠੀਕ ਹੈ ਜੀ ਉਹਦੇ ਲਈ ਵੀ ਉਹਨਾਂ ਦਾ ਧੰਨਵਾਦ ਸੋ ਜਿੱਥੇ ਆਪਣੇ ਆ ਗੱਲ ਕਰਦੇ ਹਾਂ ਆਪਾਂ ਪ੍ਰਾਈਵੇਟ ਵੀ ਇਹਨਾਂ ਨੂੰ ਕਰਨਾ ਪੈਣਾ ਜਾਂ ਜੀ ਇਹ ਕੁਛ ਕਰਨਾ ਪੈਂਦਾ ਸਰਕਾਰ ਨੂੰ ਪਰ ਜੇ ਸਰਕਾਰਾਂ ਸਹਿਰ ਦਾ ਹੁਣ ਮੇਰੇ ਖਿਆਲ ਵੀ ਇਹੋ ਜਿਹਾ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਸਰਕਾਰ ਇੱਕ ਚੁਣੀ ਤਾਂ ਜਾਂਦੀ ਹੈ ਤੇ ਸਰਕਾਰ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸਕਦੀ ਹੈ ਦਿੱਲੀ ਦੇ ਵਿੱਚ ਅੱਜ ਆਪ ਆਮ ਆਦਮੀ ਪਾਰਟੀ ਆ ਅੱਜ ਕੰਪੈਰੀਜ਼ਨ ਕਰ ਲਓ ਫੀਸਾਂ ਜਿਹੜੀਆਂ ਪ੍ਰਾਈਵੇਟ ਸਕੂਲਾਂ ਨੂੰ ਵੀ ਉਹਨਾਂ ਨੇ ਉਹਦੇ ਤੇ ਕੈਪ ਲਾ ਦੀ ਵੀ ਇਦੋਂ ਵੱਧ ਨਹੀਂ ਤੁਸੀਂ ਕਰ ਸਕਦੇ ਮੈਂ ਉਹੀ ਕਹਿੰਦਾ ਚੈੱਕ ਹਾਂਜੀ ਜੇ ਨੀਅਤ ਔਰ ਨੀਤੀ ਹੈ ਜਿਹੜੀ ਔਰ ਇਸ ਤੋਂ ਦੇਖੋ ਇਹੀ ਚੀਜ਼ ਮੈਂ ਲੋਕਾਂ ਨੂੰ ਅਪੀਲ ਕਰਦਾ ਅੱਜ ਬੇਨਤੀ ਕਰਦਾ ਕੱਲ ਨੂੰ ਲੋਕ ਫਿਰ ਬੜਾ ਸੋਹਣਾ ਸਾਡੀਆਂ ਉਂਗਲਾਂ ਚੱਕਣੀਆਂ ਸ਼ੁਰੂ ਕਰ ਦਿੰਦੇ ਜੀ ਸਾਰੀਆਂ ਸਰਕਾਰਾਂ ਇਹੋ ਜਾਂਦੇ ਆ ਜਾਂ ਜੀ ਇਹ ਤਾਂ ਫਲਾਨੇ ਬੰਦੇ ਨੂੰ ਲੈ ਆਏ ਮੂਹਰੇ ਅੱਜ ਆਪ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਹਿ ਰਹੀ ਹੈ ਵੀ ਜਿੰਨੇ ਲੋਕ ਚੰਗੇ ਪੜ੍ਹੇ ਲਿਖੇ ਐਜੂਕੇਟਡ ਆ ਤੁਹਾਡੇ ਹਲਕੇ ਦੇ ਤੁਸੀਂ ਉਹਨਾਂ ਨੂੰ ਆਪਣੇ ਲਈ ਚੁਣੋ ਉਹਨਾਂ ਨੂੰ ਕਹੋ ਵੀ ਆਓ ਟਿਕਟ ਲੜੋ ਤੇ ਆਪਦਾ ਆਪਣੇ ਮੈਂਬਰ ਬਣੋ ਐਮ ਐਲ ਏ ਜਿੱਤੋ ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਲੋਕਾਂ ਲਈ ਕੰਮ ਕਰੋ ਆਪਦੇ ਹਲਕੇ ਦੇ ਲਈ ਅੱਜ ਡਿਜ਼ਰਵ ਲੋਕਾਂ ਨੂੰ ਅਪੀਲ ਕਰ ਕਰ ਅਸੀਂ ਥੱਕੇ ਹੋਏ ਹਾਂ ਕਿਉਂਕਿ ਉਹਦਾ ਕਾਰਨ ਇਹੀ ਹੈ ਵੀ ਕੱਲ੍ਹ ਨੂੰ ਹੁਣ ਜਿੱਦਾਂ ਫਿਰ ਅਗਲਾ ਕਹਿੰਦਾ ਜੀ ਇਹ ਅਨਪੜ੍ਹ ਸਿੱਖਿਆ ਮੰਤਰੀ ਬਣਾਤਾ ਤੇ ਬਣਾਉਣੇ ਹੀ ਪੈਣੇ ਆ ਸਰਕਾਰਾਂ ਕੋਲ ਜਦੋਂ ਤੁਸੀਂ ਚੋਇਸ ਨਹੀਂ ਦਿੰਦੇ ਅੱਜ ਹੌਸਲਾ ਨਹੀਂ ਕੱਢਦੇ ਅੱਜ ਤੁਸੀਂ ਹਰ ਦੇਖੋ ਸਰਕਾਰ ਤੱਕ ਬਣਨੀ ਹੈ ਤੁਸੀਂ ਉਹਨਾਂ ਦੀ ਜਿਹੜੀ ਆਈਡੀਆਲੋਜੀ ਆ ਉਹਨੂੰ ਸਮਝੋ ਉਹਨਾਂ ਦੇ ਮੈਨੀਫੈਸਟੋ ਦੇਖੋ ਤੁਸੀਂ ਆਪਦੇ ਐਡ ਕਰਾਉਣੇ ਚਾਹੁੰਦੇ ਹੋ ਕਰਵਾਓ ਉਸ ਹਿਸਾਬ ਨਾਲ ਤੁਸੀਂ ਆਪਦਾ ਯੋਗਦਾਨ ਪਾਓ ਅੱਜ ਦਿੱਲੀ ਦੇ ਵਿੱਚ ਦੇਖੋ ਜਦੋਂ ਉਹਨਾਂ ਨੇ ਪਹਿਲਾਂ ਇੱਕ ਬਣਾਇਆ ਵੀ 1 ਕਰੋੜ ਦੀ ਰਾਸ਼ੀ ਦਿੱਤੀ ਜਾਊ ਜੇ ਕੋਈ ਨੌਜਵਾਨ ਸਾਡਾ ਸ਼ਹੀਦ ਹੋ ਜਾਂਦਾ ਦਿੱਲੀ ਦਾ ਬਾਰਡਰ ਦੇ ਉੱਤੇ ਜਾਂ ਫੌਜ ਦੇ ਵਿੱਚ ਪਰ ਉਸ ਤੋਂ ਬਾਅਦ ਉਹਨਾਂ ਨੇ ਉਹਦੇ 'ਚ ਸੋਧ ਕੀਤੀ ਜਦੋਂ ਉੱਥੇ ਗੱਲਾਂ ਗਈਆਂ ਵੀ ਨਹੀਂ ਦੇਖੋ ਕੋਈ ਬੰਦਾ ਜਿਹੜਾ ਸਰਕਾਰੀ ਡਿਊਟੀ ਕਰਦਾ ਤਾਂ ਹੋਰ ਥੱਲੜੇ ਲੈਵਲ ਦਾ ਵੀ ਹੋ ਸਕਦਾ ਫਿਰ ਉਹਨਾਂ ਨੇ 1 ਕਰੋੜ ਰੁਪਏ ਦੀ ਰਾਸ਼ੀ ਉਹਨੂੰ ਵੀ ਰੱਖੀ ਜਿਹੜਾ ਗਟਰ ਸਾਫ਼ ਕਰਦਾ ਵੀ ਇਨਸਾਨ ਮਰਿਆ ਸੀ ਜੀ ਬਿਲਕੁਲ ਮਤਲਬ ਸਭ ਦੇ ਲਈ ਬਰਾਬਰਤਾ ਲਿਆਂਦੀ ਅੱਜ ਸਿੱਖਤਾ ਦੇ ਵਿੱਚ ਵੀ ਇਸ ਤਰ੍ਹਾਂ ਅੱਜ ਉਹਨਾਂ ਨੇ ਮੈਡੀਕਲ ਦੇ ਵਿੱਚ ਵੀ ਇਸ ਤਰ੍ਹਾਂ ਕਰਿਆ ਔਰ ਉਹਨਾਂ ਨੇ ਜਿਹੜੀਆਂ ਸਾਡੇ ਜਿੱਥੇ ਹਰ ਰੋਜ਼ ਦੀ ਸਾਡੇ ਦੁਰਦਸ਼ਾ ਹੁੰਦੀ ਆ ਸਰਕਾਰੀ ਆਫਿਸਾਂ ਦੇ ਵਿੱਚ ਧੱਕੇ ਖਾਂਦੇ ਅਸੀਂ ਨਹੀਂ ਕਿੰਨੇ ਕਿੰਨੇ ਚੀਜ਼ਾਂ ਵਾਸਤੇ ਚਾਹੇ ਡਰਾਈਵਿੰਗ ਲਾਇਸੈਂਸ ਰਿਨਿਊ ਕਰਾਉਣਾ ਮਤਲਬ ਉਹ 70 ਆਈਟਮਾਂ ਉਹਨਾਂ ਨੇ ਹੋਮ ਡਿਲੀਵਰੀ ਕਰਤੀ ਸੋ ਤੁਸੀਂ ਤੁਸੀਂ ਦੱਸਣਾ ਵੀ ਇਸ ਵੇਲੇ ਸਾਡੇ ਆਜੂ ਜੀ ਘਰ ਕੋਈ ਰਿਸ਼ਵਤ ਨਹੀਂ ਕੋਈ ਕੁਛ ਨਹੀਂ ਸੋ ਅਸੀਂ ਦੇਖੋ ਅਸੀਂ ਅੱਜ ਜੇ ਉਹ ਅਸੀਂ ਮੈਂ ਅੱਜ ਇੱਥੋਂ ਅਪੀਲ ਫਿਰ ਹੱਥ ਜੋੜ ਕੇ ਕਰਦਾ ਅੱਜ ਆਪ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲਈ ਹਰ ਇੱਕ ਨੂੰ ਅਪੀਲ ਕੀਤੀ ਹੋਈ ਆ ਅੱਜ ਉਹਦੇ 'ਚ ਕੋਈ ਨਾ ਜਾਤ ਨਾ ਪਾਤ ਨਾ ਫਿਰਕਾ ਨਾ ਕੁਛ ਹੋਰ ਹਾਂ ਤੁਹਾਡੀ ਜਿਹੜਾ ਤੁਹਾਡਾ ਕਿਰਦਾਰ ਤੁਸੀਂ ਡਿਜ਼ਰਵ ਕਰਦੇ ਹੋ ਲੋਕੀ ਤੁਹਾਡੇ ਹਲਕੇ ਦੇ ਲੋਕ ਵੀ ਤੁਹਾਡੀ ਸਪੋਰਟ ਕਰਨ ਸਰਬਸੰਮਤੀ ਦੇ ਨਾਲ ਕਹਿਣਾ ਹਾਂਜੀ ਬਿਲਕੁਲ ਅਸੀਂ ਇਸ ਬੰਦੇ ਨੂੰ ਆਪਣਾ ਨੁਮਾਇੰਦਾ ਬਣਾਉਣ ਨੂੰ ਤਿਆਰ ਹਾਂ ਸੋ ਅੱਜ ਇਹ ਜੇ ਹੁਣ ਅਸੀਂ ਅਪਰਚੁਨਿਟੀ ਨਹੀਂ ਲੈਂਦੇ ਤਾਂ ਕੱਲ੍ਹ ਨੂੰ ਉੱਥੇ ਕਈ ਵਾਰੀ ਦੇਖੋ ਜਿਹੜਾ ਵਲੰਟੀਅਰ ਵਰਕ ਕਰਦਾ ਚਾਹੇ ਮੇਰੇ ਵਰਗਾ ਲਾ ਲਓ ਅੱਜ ਮੈਂ ਵਲੰਟੀਅਰ ਹਾਂ ਪਰ ਮੇਰੇ ਕੋਲ ਉਨੀ ਨੌਲੇਜ ਨਹੀਂ ਠੀਕ ਹੈ ਪਰ ਮੈਂ ਦੇਖੋ ਪਾਰਟੀ ਦਾ ਵਫਾਦਾਰ ਹੋਣਾ ਜ਼ਰੂਰੀ ਹੈ ਮੈਂ ਪਾਰਟੀ ਦੇ ਹਿਸਾਬ ਨਾਲ ਕੰਮ ਤਾਂ ਕਰੀ ਜਾਊਂਗਾ ਇਹ ਨਹੀਂ ਗੱਲ ਪਰ ਜੇ ਇੱਕ ਡਿਜ਼ਰਵ ਬੰਦਾ ਮਿਲ ਜਾਊ ਹੋਰ ਵੀ ਵਧੀਆ ਕਰ ਸਕਦਾ ਬਿਲਕੁਲ ਜੀ ਦੇਖੋ ਜਦਵੀਰ ਸਾਹਿਬ ਰਾਜੇਵਾਲ ਸਾਹਿਬ ਦੀ ਗੱਲ ਕਿਉਂ ਕਰਦੇ ਆ ਅੱਜ ਹਾਲਾਂਕਿ ਕੈਪਟਨ ਵਰਗਾ ਇੰਨੇ ਉਹਦੇ ਲਈ ਬੈਠਾ ਉੱਥੇ ਲੋਕੀ ਇਹ ਕਹਿੰਦੇ ਜੀ ਸਿੱਧੂ ਵਰਗੇ ਨੂੰ ਕੋਈ ਅਹੁਦਾ ਦਿੱਤਾ ਹੁੰਦਾ ਤਾਂ ਅੱਜ ਹੋ ਸਕਦਾ ਸੁਧਾਰ ਹੁੰਦਾ ਕਹਿਣ ਦਾ ਭਾਵ ਜੇ ਕੋਈ ਬੰਦਾ ਡਿਜ਼ਰਵ ਕਰਦਾ ਅੱਜ ਮੈਂ ਅਪੀਲ ਕਰਦਾ ਲੋਕਾਂ ਨੂੰ ਅੱਜ ਅਸੀਂ ਆਹ ਸੰਤਾਪ ਹੰਢਾ ਰਹੇ ਹਾਂ ਇਹ ਸੰਤਾਪ ਵਾਰ ਵਾਰ ਨਾ ਹੰਢਾਉਣਾ ਪਵੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਦੀ ਸਰਕਾਰ ਨੇ ਬੈਲੈਂਸ ਕਰਕੇ ਨੀਅਤ ਔਰ ਨੀਤੀ ਨੂੰ ਕਰਕੇ ਦਿਖਾਇਆ ਹੋਇਆ ਚਾਹੇ ਅੱਜ ਕਰੋਨਾ ਜੀ ਮਹਾਮਾਰੀ ਦੇ ਵਿੱਚ ਵੀ ਆ ਉੱਥੇ ਦੇਖੋ ਉਹਨਾਂ ਨੇ ਫਿਰ ਵੀ ਕਿੰਨਾ ਵਧੀਆ ਕੰਟਰੋਲ ਕੀਤਾ ਹਰ ਇੱਕ ਇਨਸਾਨ ਨੂੰ ਦਿੱਤਾ ਬਰਾਬਰ ਦਾ ਜੇ ਕੋਈ ਡਾਕਟਰ ਉੱਥੇ ਸ਼ਹੀਦੀ ਪਾ ਗਿਆ ਤਾਂ ਉਹਦੇ ਲਈ ਵੀ 1 ਕਰੋੜ ਰੁਪਇਆ ਉਹਨਾਂ ਨੇ ਘਰ ਜਾ ਕੇ ਉਹਨਾਂ ਨੂੰ ਦਿੱਤਾ ਉਹ ਰੁਪਈਆ ਦੇਣ ਦਾ ਵੀ ਕੋਈ ਮਤਲਬ ਉਹਨਾਂ ਨੇ ਰੱਖਿਆ 50,000 ਰੁਪਇਆ ਉਹ ਦਿੰਦੇ ਆ ਰਾਈਟ ਵੇ ਸੋਰੀ 50 ਲੱਖ ਔਰ 50 ਲੱਖ ਰੁਪਇਆ 18 ਸਾਲ ਤੋਂ ਬਾਅਦ ਬੱਚੇ ਨੂੰ ਦਿੰਦੇ ਆ ਉਹ ਉਹਨਾਂ ਨੇ ਇਹ ਵੀ ਰੱਖਿਆ ਵੀ ਕਿਤੇ ਇਹ ਨਾ ਹੋਵੇ ਪੈਸਾ ਅੱਜ ਉੱਜੜ ਖਤਮ ਕਰ ਦਿੰਦੇ 18 ਸਾਲ ਬਾਅਦ ਬੱਚੇ ਨੂੰ ਪਤਾ ਨਾ ਲੱਗੇ ਮੈਂ ਕਰਨਾ ਕੀ ਆ ਜਿਵੇਂ ਇੱਥੇ ਆਪਣੇ ਕਈ ਚੀਜ਼ਾਂ ਨੇ 18 ਸਾਲ ਤੋਂ ਬਾਅਦ ਆਪਾਂ ਇੰਸ਼ੋਰੈਂਸਾਂ ਮਿਲਦੀਆਂ ਨੇ ਬੱਚੇ ਨੂੰ ਪੇਰੈਂਟਸ ਨੂੰ ਕੁਛ ਹੋ ਜਾਂਦਾ ਤਾਂ 18 ਸਾਲ ਤੋਂ ਬਾਅਦ ਉਹਨੂੰ ਸਾਰਾ ਕੁਛ ਮਿਲਦਾ ਕਹਿਣ ਦਾ ਭਾਵ ਉਦੋਂ ਪਹਿਲਾਂ ਸਾਡੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਆ ਇਹ ਵੀ ਮੈਂ ਐਡ ਕਰ ਦਿੰਦਾ ਦਿੱਲੀ ਸਰਕਾਰ ਦੀ ਵੀ ਇਸੇ ਤਰ੍ਹਾਂ ਜ਼ਿੰਮੇਵਾਰੀ ਆ ਉਦੋਂ ਤੱਕ ਬੱਚਿਆਂ ਦੀ ਸਿੱਖਿਆ ਫ੍ਰੀ ਆ ਉਹਨਾਂ ਨੂੰ ਲੋਨ ਚਾਹੀਦਾ ਸਟੱਡੀ ਤਕੜੀ ਕਰਨ ਗ੍ਰੈਜੂਏਸ਼ਨ ਕਰਨ ਲਈ ਤਾਂ ਉਹ ਲੋਨ ਦਿੰਦੇ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਬਿਜ਼ਨਸ ਲੋਨ ਵੀ ਦਿੰਦਾ ਦਿੱਤਾ ਜਾਂਦਾ ਫ੍ਰੀ
ਸੋ ਅਸੀਂ ਫਾਲੋ ਅਪ ਕਰਨ ਦੀ ਕੋਸ਼ਿਸ਼ ਕਰੀਏ। ਹਾਂ ਇੱਕ ਵਾਰ ਮੌਕਾ ਦੇਈਏ, ਦਿੱਲੀ ਦੇ ਵਿੱਚ ਤੀਜੀ ਵਾਰੀ ਮੌਕਾ ਕਿਉਂ ਦਿੱਤਾ ਲੋਕਾਂ ਨੇ, ਅਸੀਂ ਪੰਜਾਬ ਦੇ ਵਿੱਚ ਇੱਕ ਮੌਕਾ ਦੇਈਏ, ਹੋ ਸਕਦਾ ਸਾਡੀ ਇਤਰਾਜ਼ ਦੀ ਮੁੱਕ ਜੇ। ਜੇ ਅੱਜ ਬੁੱਧੀਜੀਵੀ 1805 ਦੀ ਗੱਲ ਕਰਦੇ ਵੀ ਸਾਡਾ ਭਾਰਤ ਪੜ੍ਹਿਆ ਲਿਖਿਆ ਸੀ ਤੇ ਉਹਨਾਂ ਕੋਲੇ ਕੁਦਰਤੀ ਹਥਿਆਰ ਜਿਹੜੇ ਖੇਤੀਬਾੜੀ ਲਈ ਅਸੀਂ ਯੂਜ ਕਰਦੇ ਸੀ, ਪੂਰਾ ਵਰਲਡ ਗੋਰੇ ਉਹਦੇ ਤੋਂ ਡਰਦੇ ਸੀ ਵੀ ਇਹ ਤਾਂ ਹਥਿਆਰਬੰਦ ਵੀ ਆ, ਪੜ੍ਹੇ ਲਿਖੇ ਵੀ ਆ, ਸਾਨੂੰ ਖਤਮ ਕਰਿਆ। ਪਰ ਅੱਜ 1805 ਤੋਂ ਬਾਅਦ ਅਰਵਿੰਦ ਕੇਜਰੀਵਾਲ ਸਾਹਿਬ ਨੇ ਦੁਬਾਰਾ ਇਹ ਪਿੱਤ ਪਾਈ ਆ, ਬੱਚਾ ਹਰ ਇੱਕ ਪੜ੍ਹਿਆ ਲਿਖਿਆ ਨੌਲੇਜ ਹੋਵੇ ਤਾਂ ਆਪਾਂ ਇੱਥੇ ਅੱਜ ਆ ਕੇ ਇਹ ਸੰਤਾਪ ਹੰਢਾਇਆ, ਜਿਹੜੇ ਘੱਟ ਪੜ੍ਹੇ ਹੋਏ ਸੀ ਆਪਾਂ ਬੋਲੀ ਕਰਨੀ ਹੋ ਜਾਂ ਮਾਰ ਖਾਧੀ ਆ, ਫਿਰ ਇਹਨਾਂ ਦਾ ਕਲਚਰ ਵੀ ਅਡੋਪਟ ਕਰਨਾ ਪਿਆ ਸ਼ੁਰੂ ਸ਼ੁਰੂ 'ਚ, ਹੁਣ ਤਾਂ ਚਲੋ ਆਪਾਂ ਨੂੰ ਖੁੱਲੀਆਂ ਛੁੱਟੀਆਂ ਨੇ, ਹੁਣ ਤਾਂ ਕੋਈ ਏਡਾ ਔਖਾ ਨਹੀਂ ਲੱਗਦਾ। ਸੋ ਮੇਰੀਆਂ ਇਹ ਬੇਨਤੀਆਂ, ਮੈਂ ਹੱਥ ਜੋੜ ਕੇ ਅਪੀਲ ਕਰਦਾ, ਜਿਹੜਾ ਵੀ ਵੀਰ ਸਾਡਾ ਆਪਦੇ ਹਲਕੇ ਦੇ ਵਿੱਚੋਂ ਇੱਕ ਚੰਗਾ ਨੁਮਾਇੰਦਾ ਚੁਣ ਕੇ ਦਊ, ਅਸੀਂ ਉਹਨੂੰ ਐਪਰੀਸ਼ੀਏਟ ਕਰਾਂਗੇ ਔਰ ਅਸੀਂ ਬਿਲਕੁਲ ਉਹਦੀ ਹਮਦੀ ਕਰਾਂਗੇ ਵੀ ਹਾਂ ਬਿਲਕੁਲ ਇਹਨੂੰ ਟਿਕਟ ਮਿਲਣੀ ਚਾਹੀਦੀ ਔਰ ਪਾਰਟੀ ਹੋਊਗੀ। ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਹਾਂ, ਤੁਸੀਂ ਦੇਖਦੇ ਰਹਿਣਾ ਚੈਨਲ ਵਾਈ।